डॉक्टर दिलीप कौर टिवाणा का नॉवल है पैर चाल। एक तरह नाल पहले नॉवल हस्ताक्षर का ही अगला भाग है। हस्ताक्षर अपने आप च भी पूरा है, पैर चाल अपने आप च भी पूरा, पर इसका अगला भाग है। ये नॉवल हर शकुंतला दे नाम, इस जन्म विच भावें उहदा कोई भी नाम है। अंग पहला। खूह दियां टिंडां वांग वक्त गिरदा जा रहा सी, दिन महीने ते साल लंघदे जा रहे सन, पर बेजी नूं कदे कदे वक्त खलो गया प्रतीत हुंदा, खासकर उदों जदों सिमरन अपनी माँ सीमा वर्गी कोई गल कर दिंदी। अज ओह बेजी नूं आख रही सी, जे पटियाले पंजाबी यूनिवर्सिटी विच मैं रिसर्च स्कॉलर सिलेक्ट हो गई तां आपां फिर पटियाले ही रिहा करांगे। सिमरन दे मामा जी नहीं सी चाहुंदे सिमरन इंटरव्यू देन जावे, शायद वह सोचते ने यह अजे छोटी है, नादान है, तो सब कुछ इनू दसिया भी तो नहीं जा सकता। पर वो ये क्यों नहीं समझते कि जे सौरत कोलों उन्हें बुत प्राण रूह मन इतों तक कि नैन नक्श भी लै लए, उहदी समझ उहदा सलीका ते उहदे दुखां की पहचान नहीं लई होएगी। बड़ी दुबधा है उहदे मामा जी दे मन विच। वो चाहते ने सिमरन उन्हां दी भैन सीमा वर्गी तो होवे, पर उहदी किस्मत उहदे वर्गी ना होवे। रिसर्च करके की करनी है, आपां इत्थे दिल्ली ओ चंगे आ, नाले उत्थे तैनू ते बेजी नूं इकल्लिया रहना पऊगा, मामा जी ने आख्या। नौकरी जे आखोगे नहीं करांगी, पर रिसर्च ज्वाइन करन च की हर्ज है, उत्थे अपनी कोठी है, माली मालण ते उहनां दे बच्चे ने, नाले बेजी नाल होणगे, सिमरन ने आख्या। मामा जी उहदियां सब दलीलां दे बावजूद उहनूं उत्थों जाणों रोकणा चाहुंदे ने, पर फिर शायद ये सोच के वह ये ना सोचे कि जे उन्हां दी थां उहदा पापा हुंदा, वह कुछ नहीं आखदे। बेजी जे मैं सिलेक्ट हो गई फिर आपां पटियाले चल के रहांगे। जदों उसने फिर आख्या बेजी किधरे खो जे गए, इन्ने वरे वह इक्को वेले पटियाले जाना भी ते ना जाना भी चाहुंदे सी। शायद इसे लिए उन्हां तों सोच नहीं होया कि वह खुश होण वाली गल है कि उदास होण वाली। चल छड की करना उत्थे जाके, बेजी ने उखड़े जे मन नाल आख्या। नहीं बेजी, मैं तो पक्का फैसला कर लिया, आपां चलांगे। सिमरन ने जदों आख्या उस संवार के उस वल झाके, तो बस इन्ना ही आख्या। सीमा भी जिस गल का फैसला कर लैंदी सी पुगा के हटदी सी। उसे यूनिवर्सिटी च सीमा पढ़ाउंदी हुंदी सी, उन्हां ने सिमरन नूं इउं दस्सिया जिवें इस गल दा उहनूं पता ना होवे। इस कत्ते तों 21 साल लग गया, ऊं जाने जिवें कल दी गल है। तेरे वर्गी ओह सी, ओह तेरे वांगू ही सीधा चीर कढ के इक गुत करदी हुंदी सी, कमीज़ सलवार पा के पढ़ाउण चली जांदी। बेजी जिवें अपने आप नाल गल्लां कर रहे सन। सिमरन ने किधरे पढ़िया सी कि रूह कदे मरदी नहीं, सिर्फ जिसम बदलदी है। इहदा मतलब है मेरी मम्मी सीमा भी किधर है, उहने सोचिया। वह जिथे किधरे भी है मेरा आखण नूं मन करदा, मम्मी बेजी तैनूं बहुत याद करदे ने, ते मामा जी भी, ते मैं तैनू सिर्फ एक बार वेखना चाहुंदी हाँ कि तू किहो जिही सी, तेरी शकल किहो जिही सी, तू हसदी किवें हुंदी सी। उंज तां आखदे ने तेरी शकल मेरे वर्गी सी, जे सच्ची रूह कदी मरदी नहीं सिर्फ जिसम बदलदी है, फिर तां कदे ना कदे किते ना किते मेरी मम्मी मिल भी सकदी है, है ना? सिमरन ने सोचिया। ते पापा कित्थे चले गए? पापा की उहनां दा कदे मैनू वेखण नूं जी नहीं करदा? उह अपने आप कोलों पुछ रही सी। अंग दूसरा। कल पटियाले सिमरन दी इंटरव्यू सी, उहनूं कोई तौखला नहीं महसूस हो रहा, जिवें पहला ही उह सब कुछ जिथे उह जा रही सी किवें ना किवें उहदी जिंदगी दा हिस्सा सी। उहने उसे सब कुछ नूं जिउण लई उत्थे जाणा ही सी, जिवें कोई अपणियां ही पैड़ां लभदा तुरिया जा रहा होवे। उस शहर नाल, उस यूनिवर्सिटी नाल, उत्थों दे लोकां नाल, जिवें उह पिछले जन्मां दे लैण देण दे हिसाब कारण ही उत्थे जा रही सी। तुसीं सोचोगे फिलोसफी दी एम ए करन करके उह इह सब ऊट पटांग सोचण लग पई सी, पर नहीं, उन्होंने दिल्ली तो सीधी पटियाले की बस लै ली। 5 घंटियां च इसने उन्होंने पटियाले पहुँचा देना सी। सिमरन बहुत छोटी सी जदों उहदे मामा जी उन्हूं ते बेजी नूं अपने कोल दिल्ली लै गए सन। बेजी कुलदीप नाल जाना तो नहीं सी चाहते, पर सिमरन की मम्मी के मरण मगरों काफ़ी बीमार रहन लग पे सन, तो दूर बैठे
ਉਹਨਾਂ ਦੇ ਪੁੱਤਰ ਨੂੰ ਫਿਕਰ ਹੀ ਰਹਿੰਦਾ ਸੀ, ਨਾਲੇ ਹੁਣ ਉਹਨਾਂ ਦਾ ਪਟਿਆਲੇ 'ਚ ਹੈ ਵੀ ਕੀ ਸੀ, ਬਸ ਕੋਠੀ ਸੀ। ਬੱਸ ਵਿੱਚ ਬੈਠ ਕੇ ਬੇਜੀ ਮੂੰਹ 'ਚ ਹੌਲੀ ਹੌਲੀ ਪਾਠ ਕਰਨ ਲੱਗ ਪਏ। ਪਾਠ ਵਿੱਚ ਅੱਜ ਸ਼ਾਇਦ ਉਹਨਾਂ ਦਾ ਮਨ ਨਹੀਂ ਸੀ ਲੱਗ ਰਿਹਾ, ਇਸ ਲਈ ਵਿੱਚੋਂ ਹੀ ਕੋਈ ਹੋਰ ਗੱਲ ਛੋ ਲੈਂਦੇ। ਸਿਮਰਨ, ਤੂੰ ਕੁਲਦੀਪ ਆਪਣੇ ਮਾਮਾ ਜੀ ਨੂੰ ਆਖੀਂ ਇੰਨੀ ਸ਼ਰਾਬ ਨਾ ਪੀਆ ਕਰੇ, ਦੇਖਣਾ 2 ਵਾਰੀ ਕਾਰ ਦੀ ਟੱਕਰ ਹੋ ਚੁੱਕੀ ਹੈ, ਉਹ ਤਾਂ ਰੱਬ ਆਪ ਹੱਥ ਦੇ ਕੇ ਰੱਖ ਗਿਆ, ਨਹੀਂ ਕੋਈ ਟਿਕਾਣਾ ਸੀ। ਬੇਜੀ ਆਖਦੇ ਨੇ ਪਰ ਉਹ ਅੱਗੋਂ ਚੁੱਪ ਕਰ ਰਹਿੰਦੀ। ਸੀਮਾ ਦੀ ਉਹ ਕਦੇ ਗੱਲ ਨਹੀਂ ਸੀ ਮੋੜਦਾ ਹੁੰਦਾ, ਉਹ ਹੁੰਦੀ ਉਹ ਤਾਂ ਤੇਰਾ ਨਾਂ ਹੀ ਸੀਮਾ ਹੀ ਰੱਖਣ ਲੱਗਾ ਸੀ, ਪਰ ਮੈਂ ਡਰ ਗਈ ਸੀਮਾ ਨਾਂ ਨਾਲ ਜੁੜੀਆਂ ਹੋਈਆਂ ਹੋਣੀਆਂ ਤੋਂ। ਬੇਜੀ ਦੀਆਂ ਗੱਲਾਂ ਵੱਲ ਧਿਆਨ ਨਾ ਦੇ ਕੇ ਸਿਮਰਨ ਆਪਣੇ ਹੱਥਾਂ 'ਚ ਫੜੇ ਰਸਾਲੇ ਦੇ ਵਰਕੇ ਫਰੋਲਣ ਲੱਗ ਪਈ, ਤਾਂ ਜੋ ਬੇਜੀ ਇਹ ਗੱਲਾਂ ਕਰਨੀਆਂ ਬੰਦ ਕਰ ਦੇਣ। ਇਹੋ ਜਿਹੀਆਂ ਗੱਲਾਂ ਕਰਦੇ ਬੇਜੀ ਬਹੁਤ ਉਦਾਸ ਹੋ ਜਾਂਦੇ ਸੀ। ਕਈ ਵਾਰੀ ਸਿਮਰਨ ਦਾ ਬੇਜੀ ਨੂੰ ਆਖਣ ਨੂੰ ਮਨ ਕਰਦਾ, ਬੇਜੀ ਮੇਰੀ ਮੰਮੀ ਵਕਤ ਨਾਲੋਂ ਪਹਿਲਾਂ ਹੋ ਸਕਦਾ ਇਸ ਲਈ ਚਲੀ ਗਈ ਕਿ ਉਹਦੀ ਰੂਹ ਨੂੰ ਇਹ ਸਾਰਾ ਕੁਝ ਰਾਸ ਨਹੀਂ ਆਇਆ, ਅਤੇ ਹੋ ਸਕਦਾ ਜਿੱਥੇ ਹੁਣ ਉਹਦੀ ਰੂਹ ਗਈ ਹੋਵੇ ਉੱਥੇ ਉਹ ਇੱਥੇ ਨਾਲੋਂ ਸੌਖੀ ਹੋਵੇ ਅਤੇ ਸੁਖੀ ਹੋਵੇ। ਪਰ ਇਹ ਗੱਲਾਂ ਉਹ ਬੇਜੀ ਨੂੰ ਆਖਦੀ ਨਹੀਂ ਸੀ। ਸਿਮਰਨ ਦੀ ਮੰਮੀ ਉਸ ਯੂਨੀਵਰਸਿਟੀ 'ਚ ਅੰਗਰੇਜ਼ੀ ਪੜ੍ਹਾਉਂਦੀ ਸੀ, ਪਰ ਉਸਨੂੰ ਉਹਦੇ ਮਾਮਾ ਜੀ ਨੇ ਅੰਗਰੇਜ਼ੀ ਦੀ ਥਾਂ ਕੋਈ ਹੋਰ MA ਕਰਨ ਲਈ ਆਖਿਆ ਸੀ। ਸ਼ਾਇਦ ਉਹ ਉਹਨੂੰ ਸਭ ਕਾਸੇ ਤੋਂ ਦੂਰ ਰੱਖਣਾ ਚਾਹੁੰਦੇ ਸੀ ਜੋ ਉਹਦੀ ਮੰਮੀ ਦੇ ਆਲੇ ਦੁਆਲੇ ਸੀ। ਉਂਝ ਤਾਂ ਉਹਦੇ ਮਾਮਾ ਜੀ ਦੇ ਆਪਣੀਆਂ ਵੀ 2 ਧੀਆਂ ਸਨ, ਪਿੰਕੀ ਅਤੇ ਰਿਸ਼ਮ, ਪਰ ਸਿਮਰਨ ਮਾਮਾ ਜੀ ਦੀ ਜਿਵੇਂ ਸਪੈਸ਼ਲ ਧੀ ਸੀ, ਸ਼ਾਇਦ ਇਸ ਲਈ ਕਿ ਉਹਦੇ ਵਿੱਚ ਉਹਨਾਂ ਦੀ ਭੈਣ ਵੀ ਰਲੀ ਹੋਈ ਸੀ, ਉਹ ਭੈਣ ਜਿਹੜੀ ਵਕਤ ਨਾਲੋਂ ਪਹਿਲਾਂ ਹੀ ਤੁਰ ਗਈ ਸੀ। ਉਹਦੇ ਮਾਮਾ ਜੀ ਨੂੰ ਬਸ ਇੱਕੋ ਹਿਰਖ ਸੀ, ਸੀਮਾ ਭੈਣ ਨੇ ਕਦੇ ਕੁਝ ਨਾ ਦੱਸਿਆ। ਆਮ ਕਰਕੇ ਘਰ ਵਿੱਚ ਹੁਣ ਸਿਮਰਨ ਦੀ ਮੰਮੀ ਦੀ ਕੋਈ ਗੱਲ ਨਹੀਂ ਸੀ ਛੋਈ ਜਾਂਦੀ, ਪਰ ਮਨ 'ਚ ਜਿਵੇਂ ਸਾਰੀ ਵੇਲੇ ਕਵੇਲੇ ਉਹਦੇ ਬਾਰੇ ਅਤੇ ਉਹਦੇ ਨਾਲ ਗੱਲਾਂ ਕਰਦੇ ਰਹਿੰਦੇ। ਉਹਦੇ ਮਾਮਾ ਜੀ ਬਹੁਤ ਪੀ ਕੇ ਕਦੇ ਕਦੇ ਬਸ ਇੰਨਾ ਹੀ ਆਖਦੇ, ਸੀਮਾ ਭੈਣ ਜੇ ਬਾਪੂ ਜੀ ਮਰ ਗਏ ਸਨ ਮੈਂ ਤਾਂ ਅਜੇ ਜਿਉਂਦਾ ਸੀ। ਜਦੋਂ ਸਿਮਰਨ ਛੋਟੀ ਸੀ ਤਾਂ ਦੇਖਦੀ ਸੀ ਉਹਦੇ ਮਾਮਾ ਜੀ ਆਪਣਾ ਰਿਵੋਲਵਰ ਹਮੇਸ਼ਾ ਆਪਣੇ ਨਾਲ ਰੱਖਦੇ ਸਨ। ਉਹਨਾਂ ਦੀ ਬੱਸ ਹੌਲੀ ਹੋ ਕੇ ਪਾਸਾ ਜਿਹਾ ਵੱਟ ਕੇ ਇੱਕ ਥਾਂ ਤੋਂ ਲੰਘੀ। ਲੋਕਾਂ ਨੇ ਉਤਸੁਕਤਾ ਨਾਲ ਬਾਰੀਆਂ ਤੋਂ ਬਾਹਰ ਦੇਖਿਆ, ਇੱਕ ਟਰੱਕ ਉਲਟਿਆ ਪਿਆ ਸੀ, ਡਰਾਈਵਰ ਮਰ ਗਿਆ ਹੁਣੇ, ਸਿਮਰਨ ਕੋਲੋਂ ਆਖਿਆ ਗਿਆ। ਜਿਹਦੀ ਜਿਵੇਂ ਲਿਖੀ ਹੁੰਦੀ ਉਵੇਂ ਹੋਣਾ ਹੁੰਦਾ, ਬੇਜੀ ਨੇ ਰੱਬ ਦੀ ਰਜ਼ਾ ਦਾ ਜਿਵੇਂ ਸਹਾਰਾ ਲੈਂਦਿਆਂ ਕਿਹਾ। ਸਿਮਰਨ ਆਖਣਾ ਚਾਹੁੰਦੀ ਸੀ ਬੇਜੀ ਬਾਹਰ ਜੋ ਕੁਝ ਵੀ ਕਿਸੇ ਨਾਲ ਵਾਪਰਦਾ ਉਹ ਉਹਦੇ ਅੰਦਰਲੇ ਦਾ ਹੀ ਪ੍ਰਗਟਾ ਹੁੰਦਾ, ਪਰ ਇਹ ਗੱਲ ਉਹਨੇ ਉਹਨਾਂ ਨੂੰ ਸਮਝਾ ਨਹੀਂ ਸੀ ਸਕਣੀ, ਇਸ ਲਈ ਕੁਝ ਨਾ ਆਖਿਆ। ਬੇਜੀ ਨੇ ਫਿਰ ਆਪਣਾ ਧਿਆਨ ਪਾਠ ਵਿੱਚ ਲਾਉਣ ਦੀ ਕੋਸ਼ਿਸ਼ ਕੀਤੀ। ਮਨ ਹੀ ਮਨ ਬੱਸ ਨਾਲੋਂ ਵੀ ਤੇਜ਼ ਤੁਰ ਕੇ ਸਿਮਰਨ ਜਿਵੇਂ ਪਟਿਆਲੇ ਪਹੁੰਚ ਗਈ। ਯੂਨੀਵਰਸਿਟੀ ਵੀ ਉਸ ਯੂਨੀਵਰਸਿਟੀ ਜਿੱਥੇ ਕਦੇ ਉਹਦੀ ਮੰਮੀ ਪੜ੍ਹਾਉਂਦੀ ਹੁੰਦੀ ਸੀ, ਉਹਦਾ ਪਾਪਾ ਪ੍ਰੋਫੈਸਰ ਸੀ। ਬੱਸ ਪਾਣੀਪਤ ਆ ਕੇ ਰੁਕੀ। ਸਕੂਲ ਵਿੱਚ ਹਿਸਟਰੀ ਦੇ ਪੀਰੀਅਡ ਵਿੱਚ ਪੜ੍ਹੀ ਪਾਣੀਪਤ ਦੀ ਲੜਾਈ ਸਿਮਰਨ ਨੂੰ ਯਾਦ ਆਈ। ਬੰਦਿਆਂ ਨੂੰ ਬੰਦੇ ਮਾਰ ਰਹੇ ਨੇ, ਕੱਟੀਆਂ ਹੋਈਆਂ ਟੰਗਾਂ ਬਾਹਾਂ, ਫਿੱਸੇ ਹੋਏ ਧੜ, ਟੁੱਟੇ ਹੋਏ ਸਿਰ, ਕਰਾਉਂਦੀਆਂ ਜਾਨਾਂ ਅਤੇ ਲੁੜਕਦੀਆਂ ਦੇਹਾਂ। ਉਫ, ਪਰ ਇਹ ਤਾਂ ਬਹੁਤ ਪੁਰਾਣੀ ਗੱਲ ਹੈ। ਬੇਜੀ ਚਾਹ ਪੀਣੀ ਹੈ? ਸਿਮਰਨ ਨੇ ਪੁੱਛਿਆ। ਇੱਕ ਮੁੰਡਾ ਦਰਸ਼ਨ ਹੁੰਦਾ ਸੀ, ਬੇਜੀ ਨੇ ਸਿਮਰਨ ਦੀ ਮੰਮੀ ਦੇ ਵੇਲੇ ਦੀ ਜਿਵੇਂ ਕੋਈ ਗੱਲ ਯਾਦ ਕਰਦਿਆਂ ਆਖਿਆ। ਬੱਸ ਨੇ ਕੁਝ ਮਿੰਟ ਰੁਕਣਾ ਸੀ, ਹੇਠਾਂ ਉਤਰ ਕੇ ਸਿਮਰਨ ਕਿਤਾਬਾਂ ਦੀ ਸਟਾਲ ਕੋਲ ਖੜੋ ਗਈ। ਬਹੁਤੀਆਂ ਕਿਤਾਬਾਂ ਫਿਲਮੀ ਅਤੇ ਜਾਸੂਸੀ ਕਿਸਮ ਦੀਆਂ ਸਨ। ਔਰਤ ਦੀ ਅੱਧ ਨੰਗੀ ਤਸਵੀਰ ਵਾਲੀ ਕਿਤਾਬ ਦੀਆਂ ਕਾਪੀਆਂ ਥਾਂ ਪਰ ਥਾਂ ਲਾਈਆਂ ਹੋਈਆਂ ਸਨ। ਉਹਨੇ ਤਿਲ ਮਿਲਾ ਕੇ ਨਜ਼ਰਾਂ ਪਰਾਂ ਕਰ ਕੀਤੀਆਂ ਅਤੇ ਦੇਖਿਆ ਪਰਾਂ ਖੜ੍ਹਾ ਇੱਕ ਅੱਧ ਖੜ੍ਹ ਆਦਮੀ ਉਸ ਵੱਲ ਝਾਕ ਰਿਹਾ ਸੀ। ਜ਼ਰਾ ਕੋਲ ਆ ਕੇ ਬੋਲਿਆ, ਲੋਕਾਂ ਦੇ ਟੇਸਟ ਹੀ ਗਿਰ ਗਏ ਨੇ। ਸਿਮਰਨ ਨੇ ਕੋਈ ਉੱਤਰ ਨਾ ਦਿੱਤਾ। ਬੱਸ ਨੇ ਹੌਰਨ ਦਿੱਤਾ, ਉਹ ਕਾਹਲੀ ਕਾਹਲੀ ਤੁਰਦੀ ਅੰਦਰ ਆਪਣੀ ਸੀਟ 'ਤੇ ਜਾ ਬੈਠੀ ਬੱਸ ਤੁਰ ਪਈ। ਉਂਝ ਹੀ ਉਹ ਬਾਹਰ ਝਾਕੀ, ਉਹ ਅੱਧ ਖੜ੍ਹ ਆਦਮੀ ਉਸੇ ਕਿਤਾਬ ਨੂੰ ਖਰੀਦ ਰਿਹਾ ਸੀ। ਉਹਨੇ ਆਪਣੇ ਪਰਸ ਵਿੱਚੋਂ ਇੱਕ ਕਿਤਾਬ ਕੱਢੀ, ਜਿੱਥੋਂ ਕਿਤਾਬ ਖੋਲ੍ਹੀ ਲਿਖਿਆ ਸੀ, ਹਰ ਇੱਕ ਵੱਡੀ ਕਿਤਾਬ ਲਿਖਣ ਲਈ ਹੈਮਿੰਗਵੇ ਨੂੰ ਕਿਸੇ ਨਵੀਂ ਔਰਤ ਨਾਲ ਵਿਆਹ ਕਰਨ ਦੀ ਲੋੜ ਪੈਂਦੀ ਸੀ। ਪੜ੍ਹ ਕੇ ਸਿਮਰਨ ਦੀ ਸੁਰਤ ਜਿਵੇਂ ਬਹੁਤ ਦਿਸ਼ਾਵਾਂ ਵੱਲ ਭਟਕਣ ਲੱਗੀ। ਅਤੇ ਮੇਰੇ ਪਾਪਾ ਨੇ ਜਿਹੜਾ ਰਾਹ ਚੁਣਿਆ ਸੀ ਉੱਥੇ ਨਹੀਂ, ਮੈਂ ਸੁਣੀਆਂ ਸੁਣਾਈਆਂ ਗੱਲਾਂ 'ਤੇ ਯਕੀਨ ਨਹੀਂ ਕਰਨਾ ਚਾਹੁੰਦੀ। ਜਦੋਂ ਮਿਲੇ, ਪਰ ਕੀ ਉਹ ਕਦੇ ਮਿਲਣਗੇ? ਮਾਮਾ ਜੀ ਨੂੰ ਸ਼ਾਇਦ ਯਾਦ ਹੀ ਨਹੀਂ ਸੀ ਰਿਹਾ ਕਿ ਮੇਰੇ ਪਾਪਾ ਫਿਲੋਸਫੀ ਦੇ ਪ੍ਰੋਫੈਸਰ ਸਨ। ਪਾਪਾ ਬਾਰੇ ਮਾਮਾ ਜੀ ਸਭ ਕੁਝ ਹੀ ਕਿਉਂ ਭੁੱਲ ਜਾਣਾ ਚਾਹੁੰਦੇ ਨੇ? ਸਿਮਰਨ ਸੋਚ ਰਹੀ ਸੀ। ਸਿਮਰਨ, ਤੂੰ ਚਾਬੀਆਂ ਪਾ ਲਈਆਂ ਸੀ ਬੈਗ 'ਚ? ਬੇਜੀ ਨੇ ਪੁੱਛਿਆ। ਸ਼ਾਇਦ ਮਨ ਹੀ ਮਨ ਉਹ ਪਟਿਆਲੇ ਆਪਣੀ ਕੋਠੀ ਪਹੁੰਚ ਗਏ ਸਨ।
ਤੇ ਜੰਦਰਾ ਖੋਲਣ ਲਈ ਚਾਬੀਆਂ ਲੱਭ ਰਹੇ ਸਨ, ਪਾ ਲਈਆਂ ਸਨ। ਪਰ ਬੇਜੀ ਆਖਦੇ ਨੇ ਸੁੰਨੇ ਘਰਾਂ 'ਚ ਭੂਤਾਂ ਰਹਿਣ ਲੱਗ ਜਾਂਦੀਆਂ ਨੇ। ਆਪਾਂ ਜਦੋਂ ਦਰਵਾਜ਼ਾ ਖੋਲ੍ਹੀਏ ਜੇ ਅੱਗੋਂ ਭੂਤਾਂ ਬੈਠੀਆਂ ਹੋਣ? ਸਿਮਰਨ ਨੇ ਹੱਸ ਕੇ ਪੁੱਛਿਆ। ਜਦੋਂ ਤੂੰ ਛੋਟੀ ਸੀ ਇੱਕ ਰਾਤ ਤੜਕੇ ਜੇ ਮੈਨੂੰ ਸੁਪਨਾ ਆਇਆ, ਜਾਣੀ ਤੇਰੇ ਨਾਨਾ ਜੀ ਆਖਦੇ ਨੇ ਛੋਟੇ ਉਹ ਬਾਰ ਬੰਦ ਕਰ ਲਓ, ਹੁਣ ਮੈਂ ਚੱਲਿਆ। ਸਾਰੀ ਰਾਤ ਮੈਂ ਇੱਥੇ ਬੈਠਾ ਰਿਹਾ, ਬਾਰ ਖੁੱਲ੍ਹਾ ਸੀ ਨਾ, ਅਤੇ ਜਦੋਂ ਤਰਬਕ ਕੇ ਮੇਰੀ ਅੱਖ ਖੁੱਲ੍ਹੀ ਉੱਠ ਕੇ ਦੇਖਿਆ ਤਾਂ ਸੱਚੀ ਵਿਹੜੇ ਦਾ ਬਾਹਰਲਾ ਦਰਵਾਜ਼ਾ ਖੁੱਲ੍ਹਾ ਪਿਆ ਸੀ। ਇਹਦਾ ਮਤਲਬ ਹੈ ਨਾਨਾ ਜੀ ਮਗਰੋਂ ਵੀ ਕੋਠੀ ਦਾ ਖਿਆਲ ਰੱਖਦੇ ਰਹੇ ਹੋਣਗੇ, ਸਿਮਰਨ ਨੇ ਮਜ਼ਾਕ ਨਾਲ ਆਖਿਆ। ਜਿਹੜੇ ਲੋਕ ਅਣਿਆਈ ਮਰਦੇ ਨੇ ਉਹ ਫਿਰ ਬਚਦੀ ਉਮਰ ਬਿਨਾਂ ਦੇਹ ਤੋਂ ਇਉਂ ਹੀ ਭਟਕਦੇ ਗੁਜ਼ਾਰਦੇ ਨੇ, ਬੇਜੀ ਨੇ ਡੂੰਘਾ ਸਾਹ ਭਰ ਕੇ ਦੱਸਿਆ। ਪਰ ਨਾਨਾ ਜੀ ਤਾਂ ਹਾਰਟ ਫੇਲ ਹੋਇਆ ਸੀ, ਨਹੀਂ ਉਹਨਾਂ ਨੂੰ ਸ਼ਰਾਬ 'ਚ ਕਿਸੇ ਨੇ ਕੁਛ ਦੇ ਦਿੱਤਾ ਸੀ। ਮੈਂ ਸੋਚਿਆ ਜਾਣ ਵਾਲੇ ਤਾਂ ਚਲੇ ਗਏ ਨੇ, ਹੁਣ ਪੈਰਵਾਈ ਕਰਾਂਗੇ ਤਾਂ ਵੀ ਕੁਛ ਹੱਥ ਨਹੀਂ ਆਉਣਾ, ਉਲਟਾ ਕੁਲਦੀਪ ਦੇ ਮਨ 'ਚ ਸਾਰੀ ਉਮਰ ਲਈ ਥੋਰ ਬੀਜਿਆ ਜਾਊ, ਬੇਜੀ ਬੋਲੀ। ਸਿਮਰਨ ਬੇਜੀ ਵੱਲ ਸਵਾਰ ਕੇ ਝਾਕੀ, ਇਹ ਸਧਾਰਨ ਔਰਤ ਕਿੰਨਾ ਕੁਝ ਹਜ਼ਮ ਕਰ ਸਕਦੀ ਹੈ ਅਤੇ ਕਿੰਨੀ ਦੂਰ ਦੀ ਸੋਚ ਸਕਦੀ ਹੈ। ਬੱਸ ਖੁੱਲ੍ਹੀ ਸੜਕ 'ਤੇ ਦੌੜੀ ਜਾ ਰਹੀ ਸੀ, ਆਲੇ ਦੁਆਲੇ ਦੂਰ ਦੂਰ ਤੱਕ ਖੇਤ ਸਨ, ਦਰਖਤ ਸਨ ਅਤੇ ਟਾਵੇਂ ਟਾਵੇਂ ਲੋਕ ਸਨ। ਦਿੱਲੀ ਦੀ ਭੀੜ ਹੁਣ ਪਿਛਾਂ ਰਹਿ ਗਈ ਸੀ, ਇੱਥੇ ਤੱਕ ਆਉਂਦਿਆਂ ਜਿਵੇਂ ਮੌਸਮ ਹੀ ਬਦਲ ਗਿਆ ਸੀ ਅਤੇ ਸਮਾਂ ਵੀ ਅਤੇ ਸ਼ਾਇਦ ਸਦੀ ਵੀ। ਅੰਬਾਲਾ ਲੰਘ ਆਉਣ ਮਗਰੋਂ ਡੇਢ ਕੁ ਘੰਟਾ ਹੋਰ ਲੱਗਣਾ ਸੀ ਪਟਿਆਲੇ ਪਹੁੰਚਣ ਨੂੰ, ਅਤੇ ਫਿਰ ਉਹ ਡੇਢ ਘੰਟਾ ਵੀ ਲੰਘ ਗਿਆ। ਇੱਕ ਨਿੱਕੇ ਜਿਹੇ ਬੱਸ ਸਟੈਂਡ 'ਤੇ ਬੱਸ ਪਲ ਕੁ ਰੁਕੀ, ਸੱਜੇ ਹੱਥ ਯੂਨੀਵਰਸਿਟੀ ਸੀ। ਸਿਮਰਨ ਦੀਆਂ ਨਜ਼ਰਾਂ ਗੇਟ ਲੰਘ ਕੇ ਉਹਨਾਂ ਬਿਲਡਿੰਗਾਂ ਨੂੰ ਲੱਭਣ ਲੱਗੀਆਂ ਜਿੱਥੇ ਉਸਦੀ ਮੰਮੀ ਅਤੇ ਪਾਪਾ ਕਦੇ ਪੜ੍ਹਾਉਂਦੇ ਸਨ, ਪਰ ਬੱਸ ਤੇਜ਼ੀ ਨਾਲ ਯੂਨੀਵਰਸਿਟੀ ਦੀ ਹੱਦ ਵੀ ਲੰਘ ਗਈ। ਬੱਸ ਸਟੈਂਡ ਆ ਗਿਆ, ਕੁਲੀ ਨੇ ਉੱਪਰੋਂ ਅਟੈਚੀ ਉਤਾਰ ਦਿੱਤਾ, ਭੁਪਿੰਦਰਾ ਨਗਰ ਚੱਲਣਾ। ਬੇਜੀ ਨੇ ਕੁਲੀ ਤੋਂ ਅਟੈਚੀ ਫੜ ਰਹੇ ਰਿਕਸ਼ੇ ਵਾਲੇ ਨੂੰ ਦੱਸਿਆ। ਉਹਨਾਂ ਨੇ ਰਿਕਸ਼ੇ ਵਾਲੇ ਤੋਂ ਪੈਸੇ ਨਹੀਂ ਪੁੱਛੇ, ਸ਼ਾਇਦ ਉਹਨਾਂ ਨੂੰ ਲੱਗਿਆ ਸਰਦਾਰਨੀ ਰਿਕਸ਼ਾ ਵਾਲੇ ਨਾਲ ਪੈਸਿਆਂ ਦਾ ਭਾਅ ਕਰੇ। ਕਚਹਿਰੀਆਂ, ਗਾਂਧੀ ਦਾ ਬੁੱਤ, ਬਾਰਾਂਦਰੀ, ਲੀਲਾ ਭਵਨ ਲੰਘ ਕੇ ਰਿਕਸ਼ਾ ਭੁਪਿੰਦਰਾ ਨਗਰ 'ਚ ਉਹਨਾਂ ਦੀ ਕੋਠੀ 'ਤੇ ਆ ਗਿਆ। ਸਿਮਰਨ ਨੇ ਵੱਡੇ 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 ਲੋਹੇ ਦੇ ਗੇਟ ਦਾ ਕੁੰਡਾ ਖੜਕਾਇਆ ਅਤੇ ਉੱਚੀਆਂ ਕੰਧਾਂ ਦੇ ਉੱਪਰ ਦੀ ਅੰਦਰਲੇ ਬਾਗ 'ਤੇ ਕੋਠੀ ਨੂੰ ਦੇਖਣ ਦੀ ਕੋਸ਼ਿਸ਼ ਕੀਤੀ। ਅਰੇ ਕੌਣ ਹੈ? ਮਾਲੀ ਨੇ ਹੱਥ 'ਚ ਹੁੱਕਾ ਫੜੀ ਫਾਟਕ ਦਾ ਕੁੰਡਾ ਖੋਲਦਿਆਂ ਪੁੱਛਿਆ। ਫਾਟਕ ਖੋਲ ਬੇਜੀ ਨੂੰ ਦੇਖ ਪਹਿਲਾਂ ਹੈਰਾਨ ਹੋ ਗਿਆ, ਫਿਰ ਹੁੱਕਾ ਪਰਾਂ ਰੱਖ ਕੇ ਉਹਨੇ ਬੇਜੀ ਨੂੰ ਮੱਥਾ ਟੇਕਿਆ ਅਤੇ ਅਟੈਚੀ ਚੁੱਕਦੇ ਨੇ ਸਿਮਰਨ ਵੱਲ ਝਾਕ ਕੇ ਪੁੱਛਿਆ, ਸੀਮਾ ਬੇਟੀ ਕਾ ਬੇਟੀ ਇਤਨਾ ਬੜਾ ਹੋ ਗਿਆ? ਤੂੰ ਪਛਾਣ ਲਈ ਸਿਮਰਨ? ਬੇਜੀ ਨੇ ਉਹਦੇ ਅੱਗੇ ਅੱਗੇ ਜਾਂਦਿਆਂ ਪੁੱਛਿਆ। ਇਹ ਤੋ ਬਿਲਕੁਲ ਉਸੀ ਕਾ ਮਾਫਿਕ ਠਹਿਰਾ, ਉਹਨੇ ਜਿਵੇਂ ਖੁਸ਼ ਹੋ ਕੇ ਆਖਿਆ। ਅਟੈਚੀ ਖੋਲ੍ਹ ਕੇ ਸਿਮਰਨ ਨੇ ਬੇਜੀ ਨੂੰ ਚਾਬੀਆਂ ਦਾ ਗੁੱਛਾ ਦਿੱਤਾ। ਉਹਨਾਂ ਨੇ ਜ਼ੋਰ ਲਾ ਕੇ ਵੱਡਾ ਭਾਰਾ ਜੰਦਰਾ ਖੋਲ੍ਹਿਆ। ਵਰਾਂਡੇ ਦੇ ਨਾਲ ਡਰਾਇੰਗ ਰੂਮ ਸੀ, ਪੁਰਾਣੇ ਮਹਿੰਗੇ ਭਾਰੇ ਫਰਨੀਚਰ ਵਾਲਾ, ਰੇਸ਼ਮੀ ਪਰਦਿਆਂ ਵਾਲਾ, ਸੁਨਹਿਰੀ ਫਰੇਮਾਂ ਵਿੱਚ ਵੱਡੀਆਂ ਵੱਡੀਆਂ ਤਸਵੀਰਾਂ ਉੱਪਰ, ਗਰਦ ਦੀਆਂ ਤਹਿਆਂ ਵਾਲਾ, ਪੈਰਾਂ ਵਿੱਚ ਈਰਾਨੀ ਕਾਰਪੈਟ ਵਾਲਾ। ਇਹ ਡਰਾਇੰਗ ਰੂਮ ਇਸ ਘਰ ਦੇ ਅਤੇ ਇਸ ਘਰ ਦੇ ਇਤਿਹਾਸ ਦਾ ਇੱਕ ਜ਼ਰੂਰੀ ਹਿੱਸਾ ਬਣਿਆ ਖੜੋਤਾ ਸੀ। ਮਾਲੀ ਦੁੱਧ ਲੈਣ ਅਤੇ ਮਾਲਣ ਨੂੰ ਸੱਦਣ ਚਲਾ ਗਿਆ ਸੀ ਕਿ ਉਹ ਆ ਕੇ ਚਾਹ ਬਣਾ ਲਵੇ। ਬੇਜੀ ਬਾਕੀ ਕਮਰਿਆਂ ਦੇ ਦਰਵਾਜ਼ੇ ਖੋਲ੍ਹ ਰਹੇ ਸਨ। ਡਰਾਇੰਗ ਰੂਮ 'ਚ ਲੱਗੀਆਂ ਪੇਂਟਿੰਗਸ ਹੇਠਾਂ ਸਿਮਰਨ ਦੀ ਮੰਮੀ ਦਾ ਨਾਮ ਲਿਖਿਆ ਸੀ, ਜ਼ਾਹਿਰ ਸੀ ਉਸੇ ਦੀਆਂ ਬਣਾਈਆਂ ਸਨ। ਇੱਕ ਉਹਨੇ ਆਪਣੀ ਵੀ ਤਸਵੀਰ ਬਣਾਈ ਸੀ, ਹਲਕੇ ਧੀਮੇ ਮੱਧਮ ਸੁਰਾਂ ਵਾਲੇ ਘੁਲਮੇ ਰੰਗ। ਉਹਦੇ ਸੁਭਾਅ, ਉਹਦੀ ਸੋਚ, ਉਹਦੀ ਸਮਝ ਅਤੇ ਉਹਦੇ ਸਲੀਕੇ ਬਾਰੇ ਬਹੁਤ ਕੁਝ ਧੀਮੀਆਂ ਅਤੇ ਮੱਧਮ ਸੁਰਾਂ 'ਚ ਹੀ ਦੱਸ ਰਹੇ ਸਨ। ਇਹ ਤਸਵੀਰਾਂ ਸਿਮਰਨ ਨੇ ਕਈ ਸਾਲ ਪਹਿਲਾਂ ਹੀ ਦੇਖੀਆਂ ਸਨ, ਪਰ ਉਦੋਂ ਉਹ ਇਹਨਾਂ ਨੂੰ ਇਉਂ ਜਾਣਨ ਜੋਗੀ ਨਹੀਂ ਸੀ। ਮਾਲਣ ਆ ਕੇ ਬੇਜੀ ਨੂੰ ਮੱਥਾ ਟੇਕ ਕੇ ਚਾਹ ਬਣਾਉਣ ਲੱਗ ਪਈ। ਮਾਲੀ ਨੇ ਕੁਰਸੀਆਂ ਵਿਹੜੇ 'ਚ ਰੱਖ ਦਿੱਤੀਆਂ। ਉਹਨਾਂ ਨੂੰ ਚਾਹ ਦੇ ਕੇ ਮਾਲੀ ਚੀਜ਼ਾਂ ਝਾੜਨ ਪੂੰਝਣ ਲੱਗ ਪਿਆ ਅਤੇ ਮਾਲਣ ਕਮਰੇ ਸਾਫ਼ ਕਰਨ ਲੱਗ ਪਈ। ਵਿਹੜੇ ਦੇ ਅੰਦਰ ਸਭ ਵੇਲਾਂ ਬੂਟੇ ਮੁਰਝਾਏ ਪਏ ਸਨ, ਸਿਰਫ ਵਰਾਂਡੇ 'ਚ ਰੱਖੇ ਵੱਡੇ ਵੱਡੇ ਪਿੱਤਲ ਦੇ ਗਮਲਿਆਂ 'ਚ ਹਰੇ ਪੱਤਿਆਂ ਵਾਲੀਆਂ ਟਹਿਣੀਆਂ ਦੇ ਨਵੇਂ ਪੱਤੇ ਨਿਕਲ ਰਹੇ ਸਨ। ਕੋਲ ਜਾ ਕੇ ਦੇਖਿਆ ਗਮਲਿਆਂ 'ਚ ਮਿੱਟੀ ਨਹੀਂ ਸੀ, ਸਿਰਫ ਪਾਣੀ ਸੀ ਜੋ ਕਈ ਮਹੀਨੇ ਹੋਏ ਜਦੋਂ ਬੇਜੀ ਆਏ ਸਨ ਪਾ ਗਏ ਸਨ। ਪਾਣੀ ਵਿੱਚ ਹੀ ਉਹਨਾਂ ਟਾਹਣੀਆਂ ਦੀਆਂ ਜੜ੍ਹਾਂ ਫੈਲੀਆਂ ਸਨ। ਕਮਾਲ ਹੈ, ਨਿਰੇ ਪਾਣੀ 'ਚ ਹੀ ਇਸ ਬੂਟੇ ਦੇ ਪੱਤੇ ਫੁੱਟ ਆਏ ਨੇ ਅਤੇ ਨਾਲੇ ਜੜ੍ਹਾਂ, ਸਿਮਰਨ ਨੇ ਬੇਜੀ ਨੂੰ ਆਖਿਆ। ਹਾਂ, ਹੁੰਦੇ ਨੇ ਕੁਛ ਬੂਟੇ ਇਹੋ ਜਿਹੇ ਵੀ, ਬੇਜੀ ਨੇ ਜਦੋਂ ਆਖਿਆ। ਪਤਾ ਨਹੀਂ ਕਿਉਂ ਅਚਾਨਕ ਉਹ ਬੂਟੇ ਸਿਮਰਨ ਨੂੰ ਆਪਣੇ ਵਰਗੇ ਲੱਗੇ। ਅੰਗ ਤੀਸਰਾ। ਇੰਟਰਵਿਊ ਲਈ ਸਿਮਰਨ ਯੂਨੀਵਰਸਿਟੀ ਗਈ। ਬਿਲਡਿੰਗਾਂ, ਲੋਨ, ਫੁੱਲ, ਲੋਕ, ਕੁਝ ਵੀ ਓਪਰਾ ਨਹੀਂ ਸੀ।
ਜਿਵੇਂ ਕਿਸੇ ਹੋਰ ਜਨਮ, ਕਿਸੇ ਹੋਰ ਸਮੇਂ, ਕਿਸੇ ਹੋਰ ਧਰਤੀ 'ਤੇ ਉਹ ਇਹਨਾਂ ਸਭਨਾਂ ਨਾਲ ਪਰਿਚਿਤ ਸੀ। ਸਿਮਰਨ ਨੂੰ ਇਹ ਵੀ ਪਤਾ ਸੀ ਕਿ ਉਹ ਸਿਲੈਕਟ ਹੋ ਜਾਏਗੀ, ਇਸ ਕਰਕੇ ਨਹੀਂ ਕਿ ਉਹਨੇ ਹਰ ਜਮਾਤ ਅੱਵਲ ਰਹਿ ਕੇ ਪਾਸ ਕੀਤੀ ਸੀ, ਸਗੋਂ ਇਸ ਕਰਕੇ ਕਿ ਜਦੋਂ ਕਦੇ ਉਹਨੇ ਜੋ ਕੁਝ ਜਿਵੇਂ ਵੀ ਚਾਹਿਆ ਉਹ ਉਸੇ ਤਰ੍ਹਾਂ ਹੋ ਗਿਆ। ਇਹ ਗੱਲ ਕੋਈ ਸਮਝ ਨਹੀਂ ਸਕਦਾ ਅਤੇ ਨਾ ਹੀ ਸਮਝਾਈ ਜਾ ਸਕਦੀ ਹੈ ਕਿ ਤੁਸੀਂ ਚਾਹੇ ਤਾਂ ਧੁੱਪ ਚੜ੍ਹਾ ਸਕਦੇ ਹੋ, ਚਾਹੇ ਤਾਂ ਬੱਦਲ ਭਰਾ ਸਕਦੇ ਹੋ, ਬਸ ਤੁਹਾਡੇ ਚਾਹੁਣ ਵਿੱਚ ਸਮਰੱਥਾ ਚਾਹੀਦੀ ਹੈ। ਇਹ ਵੀ ਸਿਮਰਨ ਨੇ ਚਾਹਿਆ ਸੀ ਪਟਿਆਲੇ ਫਿਲਾਸਫੀ ਡਿਪਾਰਟਮੈਂਟ ਵਿੱਚ ਰਿਸਰਚ ਸਕਾਲਰ ਦੀ ਐਡਵਰਟਾਈਜ਼ਮੈਂਟ ਅਖਬਾਰ 'ਚ ਆ ਜਾਵੇ। ਉਹਦੇ ਮਾਮਾ ਜੀ ਜਦੋਂ ਵਲੈਤ ਗਏ ਸਨ ਤਾਂ ਉਸਨੇ ਉਹਨਾਂ ਨੂੰ ਆਖਿਆ ਨਹੀਂ ਸੀ, ਸਿਰਫ ਚਾਹਿਆ ਸੀ। ਉਹਦੇ ਲਈ ਪਾਰਕਰ ਦਾ ਪੈੱਨ ਅਤੇ ਉਹਦੇ ਕਮਰੇ ਲਈ ਸਫੈਦ ਨਾਇਲਨ ਦੇ ਪਰਦੇ ਲੈ ਆਉਣ, ਅਤੇ ਉਹ ਸੱਚੀ ਪਾਰਕਰ ਦਾ ਪੈੱਨ ਅਤੇ ਸਫੈਦ ਨਾਇਲਨ ਦੇ ਪਰਦੇ ਲੈ ਆਏ ਸਨ। ਕੀ ਇਹ ਮਹਿਜ਼ ਇਤਫਾਕ ਹੈ? ਇੰਟਰਵਿਊ ਵੇਲੇ ਸਿਮਰਨ ਦੇ ਫਾਰਮ ਉੱਪਰ ਸਪੁੱਤਰੀ ਡਾਕਟਰ ਅਮਰ ਪੜ੍ਹ ਕੇ ਪ੍ਰੋਫੈਸਰ ਹੈੱਡ ਐਨਕ ਦੇ ਸ਼ੀਸ਼ਿਆਂ ਵਿੱਚ ਹੀ ਧਿਆਨ ਨਾਲ ਉਸ ਵੱਲ ਝਾਕਿਆ। ਉਹ ਜਾਣ ਕੇ ਪਰਾਂ ਦੇਖਣ ਲੱਗ ਪਈ, ਉਹ ਨਹੀਂ ਸੀ ਚਾਹੁੰਦੀ ਉਹਦੇ ਨਕਸ਼ਾਂ ਤੋਂ ਕੁਝ ਪੜ੍ਹ ਸਕੇ। ਇੰਟਰਵਿਊ ਤੋਂ ਮਗਰੋਂ ਬੇਮਤਲਬ ਹੀ ਉਹ ਟੀਚਰਾਂ ਦੇ ਕਮਰਿਆਂ ਅੱਗੇ ਉਹਨਾਂ ਦੇ ਨਾਵਾਂ ਦੀਆਂ ਤਖਤੀਆਂ ਪੜ੍ਹਦੀ ਇੱਧਰ ਉੱਧਰ ਗਈ। ਸ਼ਾਇਦ ਮਨ ਨੇ ਸੋਚਿਆ ਹੋਣਾ ਕਿ ਕਦੇ ਇਹਨਾਂ ਵਿੱਚੋਂ ਕੋਈ ਕਮਰਾ ਮੇਰੇ ਪਾਪਾ ਦਾ ਹੋਏਗਾ। ਸਿਲੈਕਟ ਤਾਂ ਉਹਨੇ ਹੋ ਹੀ ਜਾਣਾ ਸੀ, ਪਰ ਕਈ ਦਿਨ ਫੈਸਲਾ ਨਾ ਹੋ ਸਕਿਆ। ਮਗਰੋਂ ਪਤਾ ਲੱਗਿਆ ਕਿਸੇ ਘੱਟ ਨੰਬਰਾਂ ਵਾਲੇ ਲੜਕੇ ਲਈ ਕਿਸੇ ਤਕੜੇ ਮਿਨਿਸਟਰ ਦੀ ਸਿਫਾਰਿਸ਼ ਆਈ ਹੋਈ ਸੀ। VC ਨੇ ਹੈੱਡ ਨੂੰ ਅਤੇ ਹੈੱਡ ਨੇ ਚੋਣ ਕਮੇਟੀ ਨੂੰ ਆਪਣੀ ਮਜਬੂਰੀ ਦੱਸ ਦਿੱਤੀ ਸੀ। ਗੱਲ ਬੜੇ ਆਰਾਮ ਨਾਲ ਨਿਬੜ ਜਾਣੀ ਸੀ, ਪਰ ਜਦੋਂ ਦੋ ਸਟੂਡੈਂਟਸ ਯੂਨੀਅਨ ਦਾ ਪ੍ਰੈਜ਼ੀਡੈਂਟ ਅਤੇ ਟੀਚਰ ਯੂਨੀਅਨ ਦਾ ਪ੍ਰੈਜ਼ੀਡੈਂਟ ਸਾਰੀਆਂ ਚੋਣ ਕਮੇਟੀਆਂ ਦੇ ਮੈਂਬਰ ਬਣ ਗਏ ਸਨ, ਮਾਮਲਾ ਬੜਾ ਉਲਝ ਗਿਆ ਸੀ, ਕਿਉਂਕਿ ਉਹਨਾਂ ਲਈ ਵੱਡੇ ਬਜਟ ਦੀ ਸਿਫਾਰਿਸ਼ ਕੋਈ ਮਜਬੂਰੀ ਨਹੀਂ ਸੀ। ਅਖੀਰ ਫੈਸਲਾ ਇਹ ਹੋਇਆ ਕਿ ਰਿਸਰਚ ਸਕਾਲਰ ਹੀ ਇੱਕ ਦੀ ਥਾਂ ਦੋ ਰੱਖ ਲਏ ਜਾਣ। ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ ਸੀ? ਪਰ ਉਸ ਲੜਕੇ ਬਲਦੇਵ ਨੂੰ ਇਤਰਾਜ਼ ਸੀ ਕਿ ਨਾਲ ਉਹ ਕਿਉਂ ਰੱਖੀ ਗਈ ਹੈ। ਉਹ ਤਾਂ ਇਹ ਵੀ ਪੁੱਛਦਾ ਸੀ ਕਿ ਇਸ ਲੜਕੀ ਨੇ ਕਿਹਦੀ ਸਿਫਾਰਿਸ਼ ਕਰਵਾਈ ਸੀ। ਸਿਮਰਨ ਨੇ ਰਿਸਰਚ ਲਈ ਵਿਸ਼ਾ ਪੰਜਾਬੀ ਲੇਖਕ ਔਰਤਾਂ ਦੀ ਨਾਰੀ ਚੇਤਨਤਾ ਦਾ ਦਾਰਸ਼ਨਿਕ ਆਧਾਰ ਚੁਣਿਆ ਸੀ ਅਤੇ ਮਿਸ ਸੌਂਧੀ ਨੂੰ ਆਪਣੀ ਗਾਈਡ ਮੰਗਿਆ ਸੀ। ਮਿਸ ਸੌਂਧੀ ਕਵਿਤਾ ਲਿਖਦੀ ਅਤੇ ਫਿਲੋਸਫੀ ਪੜ੍ਹਾਉਂਦੀ ਸੀ। ਪਿੱਛੋਂ ਇਹ ਵੀ ਪਤਾ ਲੱਗਿਆ ਕਿ ਮਿਸ ਸੌਂਧੀ ਕਵਿਤਾ ਅਤੇ ਫਿਲੋਸਫੀ ਨੂੰ ਜੋੜ ਕੇ ਜਿਉਣ ਦੀ ਕੋਸ਼ਿਸ਼ ਵੀ ਕਰਦੀ ਸੀ। ਤੁਸੀਂ ਇਹ ਵਿਸ਼ਾ ਅਤੇ ਮਿਸ ਸੌਂਧੀ ਨੂੰ ਗਾਈਡ ਕਿਉਂ ਚੁਣਿਆ? ਰਿਸਰਚ ਕਮੇਟੀ ਦੇ ਪ੍ਰਧਾਨ ਨੇ ਪੁੱਛਿਆ। ਰਿਸਰਚ ਤਾਂ ਇੱਕ ਸਾਧਨ ਹੈ ਆਪਣੇ ਆਪ ਨੂੰ ਸੰਭਾਲਣ ਦਾ, ਅਤੇ ਮਿਸ ਸੌਂਧੀ ਔਰਤ ਨੇ, ਲੇਖਕਾਂ ਨੇ, ਫਿਲੋਸਫੀ ਦੇ ਟੀਚਰ ਨੇ, ਇਸ ਲਈ ਜਦੋਂ ਉਸਨੇ ਆਖਿਆ ਉਹ ਹੈਰਾਨ ਜਿਹਾ ਹੋ ਕੇ ਸਿਮਰਨ ਵੱਲ ਝਾਕਿਆ। ਯੂਨੀਵਰਸਿਟੀਆਂ 'ਚ ਰਿਸਰਚ ਲੋਕ ਡਿਗਰੀਆਂ ਲਈ ਕਰਦੇ ਨੇ, ਆਪਣੇ ਆਪ ਨੂੰ ਭਾਲਣ ਵਾਲੀ ਰਿਸਰਚ ਲਈ ਯੂਨੀਵਰਸਿਟੀਆਂ 'ਚ ਆਉਣ ਦੀ ਤਾਂ ਲੋੜ ਨਹੀਂ ਹੁੰਦੀ, ਫਿਲੋਸਫੀ ਦੀ ਹੈੱਡ ਨੇ ਜ਼ਰਾ ਕੁ ਹੱਸ ਕੇ ਕਿਹਾ। ਸਿਮਰਨ ਚੁੱਪ ਕਰ ਰਹੀ, ਉਹ ਇਸ ਪੱਧਰ ਦੀ ਬਹਿਸ ਨਹੀਂ ਸੀ ਕਰਨਾ ਚਾਹੁੰਦੀ। ਤੁਹਾਡੇ ਫਾਦਰ ਕੀ ਕੰਮ ਕਰਦੇ ਨੇ? ਇੱਕ ਮੈਂਬਰ ਨੇ ਪੁੱਛਿਆ। ਕੁਝ ਨਹੀਂ ਕਰਦੇ, ਉਹਨੇ ਰੁੱਖਾ ਜਿਹਾ ਉੱਤਰ ਦਿੱਤਾ। ਨਾਰੀ, ਲੇਖਕਾ, ਚੇਤਨਤਾ, ਦਾਰਸ਼ਨਿਕ ਆਧਾਰ, ਇਹ ਸਭ ਗੱਲਾਂ ਨੂੰ ਠੀਕ ਤਰ੍ਹਾਂ ਸੋਚ ਕੇ ਵਿਸ਼ਾ ਚੁਣਿਆ ਨਾ? ਇੱਕ ਹੋਰ ਮੈਂਬਰ ਨੇ ਪੁੱਛਿਆ। ਸਿਮਰਨ ਦਾ ਆਖਣ ਨੂੰ ਮਨ ਕੀਤਾ, ਪਤਾ ਨਹੀਂ ਕਿੱਥੇ ਕਿੱਥੇ ਕਿਸ ਕਿਸ ਜਨਮ ਵਿੱਚ ਕੀ ਮੈਂ ਪੜ੍ਹਿਆ ਜਾਣਿਆ ਅਤੇ ਜਿਵਿਆ ਹੈ। ਫਿਲੋਸਫੀ ਦੇ ਪ੍ਰੋਫੈਸਰ ਡਾਕਟਰ ਅਮਰ ਅਤੇ ਅੰਗਰੇਜ਼ੀ ਦੀ ਪ੍ਰੋਫੈਸਰ ਸੀਮਾ ਦੇ ਘਰ ਜੰਮਣਾ ਮਹਿਜ਼ ਇੱਕ ਇਤਫਾਕ ਜਾਂ ਹਾਦਸਾ ਨਹੀਂ, ਅਤੇ ਨਾਰੀ, ਲੇਖਕਾ, ਚੇਤਨਤਾ, ਦਾਰਸ਼ਨਿਕ ਆਧਾਰ ਵੀ ਮੇਰੇ ਲਈ ਮਹਿਜ਼ ਲਫ਼ਜ਼ ਨਹੀਂ। ਉਹ ਸਿਰਫ ਉਸ ਮੈਂਬਰ ਵੱਲ ਝਾਕੀ ਬੋਲੀ, ਕੁਝ ਨਹੀਂ, ਰਿਸਰਚ ਲਈ ਉਹਦਾ ਇਹ ਵਿਸ਼ਾ ਮਨਜ਼ੂਰ ਹੋ ਗਿਆ। ਜੇ ਤੂੰ ਹੈੱਡ ਨੂੰ ਗਾਈਡ ਬਣਾ ਲਵੇਂ ਬਹੁਤ ਗੱਲਾਂ ਵਿੱਚ ਆਸਾਨੀ ਰਹੂਗੀ ਅਤੇ ਡਿਗਰੀ ਛੇਤੀ ਮਿਲ ਜਾਊਗੀ। ਮਿਸ ਸੌਂਧੀ ਨੇ ਪਿੱਛੋਂ ਸਮਝ ਆਉਣ ਵਾਲੀ ਗੱਲ ਇਹ ਦੱਸ ਕੇ ਸਮਝਾਉਣੀ ਚਾਹੀ ਸੀ, ਪਰ ਸਿਮਰਨ ਨੇ ਹੱਸ ਕੇ ਆਖ ਦਿੱਤਾ ਸੀ ਕਿ ਡਿਗਰੀ ਲੈਣ ਦੀ ਮੈਨੂੰ ਏਡੀ ਕਾਹਲੀ ਨਹੀਂ। ਤੇਰੇ ਖਿਆਲ 'ਚ ਜਦੋਂ ਕੋਈ ਔਰਤ ਲਿਖਦੀ ਹੈ ਤਾਂ ਕਿਉਂ ਲਿਖਦੀ ਹੈ? ਮਿਸ ਸੌਂਧੀ ਨੇ ਸ਼ਾਇਦ ਸਿਮਰਨ ਦੇ ਮਾਨਸਿਕ ਪੱਧਰ ਦਾ ਜਾਇਜ਼ਾ ਲੈਣ ਲਈ ਪੁੱਛਿਆ। ਕੋਈ ਔਰਤ ਲਿਖਤ ਰਾਹੀਂ ਆਪਣੇ ਆਪ ਤੱਕ ਪਹੁੰਚਣ ਦਾ ਯਤਨ ਕਰਦੀ ਹੈ ਅਤੇ ਕੋਈ ਆਪਣੇ ਆਪ ਤੋਂ ਪਾਰ ਲੰਘ ਜਾਣ ਦੀ। ਸਿਮਰਨ ਨੇ ਜਦੋਂ ਆਖਿਆ ਤਾਂ ਪਤਾ ਨਹੀਂ ਕਿਉਂ ਮਿਸ ਸੌਂਧੀ ਨੇ ਪੁੱਛਿਆ, ਤੇਰੀ ਮਦਰ ਕੌਣ ਹੈ? ਮੇਰੀ ਮਦਰ ਨਹੀਂ ਹੈ, ਸਿਮਰਨ ਨੇ ਸ਼ਾਇਦ ਉਦਾਸ ਜਿਹਾ ਉੱਤਰ ਦਿੱਤਾ ਸੀ, ਪਰ ਨਾਲ ਉਹ ਸੋਚਦੀ ਰਹੀ, ਲੋਕ ਫਾਦਰ ਬਾਰੇ ਪੁੱਛਦੇ ਹੁੰਦੇ ਨੇ, ਮਿਸ ਸੌਂਧੀ ਨੇ ਮਦਰ ਬਾਰੇ ਕਿਉਂ ਪੁੱਛਿਆ? ਸਿਮਰਨ ਨੇ ਪੰਜਾਬੀ ਲੇਖਕ ਔਰਤਾਂ ਦੀਆਂ ਕਿਤਾਬਾਂ ਮੁੜ ਇੱਕ ਸਿਰੇ ਤੋਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਉਹ ਦੇਖਣਾ ਚਾਹੁੰਦੀ ਸੀ ਇਹਨਾਂ ਔਰਤਾਂ ਦੀ ਸੋਚ ਦਾ ਪੱਧਰ ਕੀ ਹੈ, ਕਿਹੜੇ ਧਰਾਤਲ 'ਤੇ ਖੜ੍ਹੇ ਹੋ ਕੇ ਸਿਰਜਣਾ ਕਰਦੀਆਂ ਨੇ।
ਇਹਨਾਂ ਦੀ ਸਿਰਜਣਾ ਤੇ ਜ਼ਿੰਦਗੀ ਦਾ ਸੰਬੰਧ ਕੀ ਹੈ ਤੇ ਸਭ ਕਾਸੇ ਦੇ ਪਿੱਛੇ ਸਵੈ ਦੀ ਜਸਟੀਫਿਕੇਸ਼ਨ ਹੀ ਹੈ ਜਾਂ ਇਹ ਸਭ ਕਾਸੇ ਦਾ ਕੋਈ ਦਾਰਸ਼ਨਿਕ ਆਧਾਰ ਵੀ ਹੈ ਔਰਤ ਦੀ ਚੇਤਨਾ ਤੇ ਸਵੈ ਚੇਤਨਾ ਦੀ ਮੂਲ ਪਹਿਚਾਣ ਵੀ ਦਿੰਦੀਆਂ ਹਨ ਜਾਂ ਔਰਤ ਹੋਣ ਤੋਂ ਹੀ ਇਹ ਇਨਕਾਰੀ ਹਨ ਤੁਸੀਂ ਮੇਰੇ ਨਾਲ ਨਾਰਾਜ਼ ਹੋ ਲਾਇਬ੍ਰੇਰੀ ਵਿੱਚ ਉਹਦੇ ਕੋਲ ਦੀ ਸੀਟ ਤੇ ਬੈਠਦਿਆਂ ਦੂਜੇ ਰਿਸਰਚ ਸਕਾਲਰ ਬਲਦੇਵ ਨੇ ਇੱਕ ਦਿਨ ਪੁੱਛਿਆ ਨਹੀਂ ਮੈਂ ਤੁਹਾਡੇ ਨਾਲ ਨਾਰਾਜ਼ ਕਿਸ ਲਈ ਹੋਣਾ ਸਿਮਰਨ ਬੋਲੀ ਫਿਰ ਤੁਸੀਂ ਚੰਗੀ ਤਰ੍ਹਾਂ ਬੋਲਦੇ ਨਹੀਂ ਮੇਰੇ ਨਾਲ ਚੰਗੀ ਤਰ੍ਹਾਂ ਕਿਸ ਤਰ੍ਹਾਂ ਸਿਮਰਨ ਨੇ ਪੁੱਛਿਆ ਦੂਜੇ ਡਿਪਾਰਟਮੈਂਟਸ ਦੇ ਰਿਸਰਚ ਸਕਾਲਰ ਸਭ ਰਲ ਕੇ ਕੌਫੀ ਹਾਊਸ ਕੌਫੀ ਪੀਣ ਜਾਂਦੇ ਨੇ ਚਾਹ ਇਕੱਠੇ ਪੀਂਦੇ ਨੇ ਪਾਰਟੀ ਪਿਕਨਿਕ ਕਿਤੇ ਵੀ ਜਾਣਾ ਹੋਵੇ ਇਕੱਠੇ ਜਾਂਦੇ ਨੇ ਅਤੇ ਜਿਸ ਦਿਨ ਚੰਗੀ ਫਿਲਮ ਲੱਗੀ ਹੋਵੇ ਫਿਲਮ ਵੇਖਣ ਵੀ ਚਲੇ ਜਾਂਦੇ ਨੇ ਮੈਨੂੰ ਸਗੋਂ ਸਾਰੇ ਪੁੱਛਦੇ ਨੇ ਤੁਹਾਡੇ ਰਿਸਰਚ ਸਕਾਲਰ ਤੁਹਾਡੇ ਨਾਲ ਕਦੇ ਕੌਫੀ ਹਾਊਸ ਵੀ ਨਹੀਂ ਆਉਂਦੀ ਜੇ ਤੁਹਾਡੀ ਕੋਈ ਨਾਰਾਜ਼ਗੀ ਹੈ ਤਾਂ ਮਾਫ਼ੀ ਮੰਗ ਲੈਣਾ ਇੱਕੋ ਸਾਹ ਉਹ ਕਿੰਨਾ ਕੁਝ ਆਖਿਆ ਸਿਮਰਨ ਨੂੰ ਉਹਦੀ ਇਸ ਗੱਲ ਦਾ ਕੋਈ ਜਵਾਬ ਨਾ ਸੁਝਿਆ ਜਦੋਂ ਮੈਨੂੰ ਪਤਾ ਲੱਗਿਆ ਤੁਸੀਂ ਦਿੱਲੀ ਤੋਂ ਆਏ ਹੋ ਮੈਂ ਬਹੁਤ ਖੁਸ਼ ਹੋਇਆ ਸੀ ਕਿਉਂਕਿ ਮੈਨੂੰ ਪਤਾ ਸੀ ਦਿੱਲੀ ਦੀਆਂ ਕੁੜੀਆਂ ਬੈਕਵਰਡ ਨਹੀਂ ਹੁੰਦੀਆਂ ਬੜੀ ਜੁਰਅਤ ਨਾਲ ਜਿਉਂਦੀਆਂ ਨੇ ਬਲਦੇਵ ਨੇ ਅੱਗੋਂ ਆਖਿਆ ਉਸ ਘੜੀ ਸਿਮਰਨ ਉਹਨੂੰ ਆਖਣਾ ਚਾਹੁੰਦੀ ਸੀ ਕਾਕਾ ਮੈਂ ਸਭ ਸਮਝਦੀ ਹਾਂ ਪਰ ਉਹਨੇ ਕੁਝ ਵੀ ਨਾ ਆਖਿਆ ਕੌਫੀ ਪੀਣ ਚੱਲੀਏ ਬਲਦੇਵ ਨੇ ਪੁੱਛਿਆ ਠੀਕ ਹੈ ਉਹਨੇ ਉਂਝ ਹੀ ਆਖ ਦਿੱਤਾ ਕਿਤਾਬਾਂ ਉੱਥੇ ਛੱਡ ਸਿਮਰਨ ਉਹਦੇ ਨਾਲ ਕੌਫੀ ਹਾਊਸ ਕੌਫੀ ਪੀਣ ਆ ਗਈ ਇੱਕ ਪਾਸੇ ਜੇ ਉਹ ਬੈਠ ਗਏ ਡੈਡੀ ਤਾਂ ਆਖਦੇ ਸੀ IAS ਕਰ ਲੈ ਪਰ ਮੈਂ ਸੋਚਿਆ IAS ਤਾਂ ਡਿਗਨੀਫਾਈਡ ਕਲਰਕ ਹੀ ਹੁੰਦਾ ਰਿਸਰਚ ਜੁਆਇਨ ਕਰ ਲੈਂਦੇ ਹਾਂ ਇੱਥੇ ਵਧੀਆ ਲੋਕਾਂ 'ਚ ਤਾਂ ਰਹਾਂਗੇ ਬਲਦੇਵ ਨੇ ਆਪ ਹੀ ਦੱਸਿਆ ਸਿਮਰਨ ਚੁੱਪ ਕਰਕੇ ਸੁਣਦੀ ਰਹੀ ਤੁਹਾਡੇ ਡੈਡੀ ਕੀ ਕਰਦੇ ਨੇ ਮੇਰੇ ਤਾਂ ਇਨਕਮ ਟੈਕਸ ਦੇ ਮਹਿਕਮੇ 'ਚ ਅਸਿਸਟੈਂਟ ਕਮਿਸ਼ਨਰ ਨੇ ਬਲਦੇਵ ਨੇ ਆਪਣੇ ਬਾਪ ਬਾਰੇ ਦੱਸ ਕੇ ਸਿਮਰਨ ਤੋਂ ਉਹਦੇ ਬਾਪ ਬਾਰੇ ਪੁੱਛਿਆ ਉਹ ਕਹਿਣਾ ਚਾਹੁੰਦੀ ਸੀ ਮੈਨੂੰ ਨਹੀਂ ਪਤਾ ਮੇਰੇ ਡੈਡੀ ਕੀ ਕਰਦੇ ਨੇ ਪਰ ਉਹਨੇ ਇੰਨਾ ਹੀ ਆਖਿਆ ਉਹ ਕੁਝ ਨਹੀਂ ਕਰਦੇ ਜ਼ਮੀਨਾਂ ਹੋਣੀਆਂ ਨੇ ਫਿਰ ਤੁਹਾਡੀਆਂ ਬਲਦੇਵ ਨੇ ਆਪ ਹੀ ਸਵਾਲ ਕਰਕੇ ਆਪ ਹੀ ਜਵਾਬ ਦਿੱਤਾ ਬਹਿਰਾ ਕੌਫੀ ਰੱਖ ਗਿਆ ਕਿੰਨੀ ਚੀਨੀ ਸਿਮਰਨ ਨੇ ਪੁੱਛਿਆ ਜਿੰਨੀ ਮਰਜ਼ੀ ਪਾ ਦਿਓ ਬਲਦੇਵ ਨੇ ਹੱਸ ਕੇ ਕਿਹਾ ਤੁਸੀਂ ਲੇਖਕ ਔਰਤਾਂ ਬਾਰੇ ਟੌਪਿਕ ਲਿਆ ਤੁਹਾਨੂੰ ਆਦਮੀ ਲੇਖਕ ਚੰਗੇ ਨਹੀਂ ਲੱਗਦੇ ਉਹਨੇ ਕੌਫੀ ਦੀ ਘੁੱਟ ਭਰਦਿਆਂ ਸਿਮਰਨ ਤੋਂ ਪੁੱਛਿਆ ਨਹੀਂ ਐਸੀ ਕੋਈ ਗੱਲ ਨਹੀਂ ਜੇ ਕੋਈ ਚੰਗਾ ਲੇਖਕ ਪੜ੍ਹਨਾ ਹੋਵੇ ਮੈਨੂੰ ਦੱਸਣਾ ਸਾਡੇ ਘਰ ਨੋਬਲ ਪ੍ਰਾਈਜ਼ ਵਿਨਰਸ ਦਾ ਪੂਰਾ ਸੈੱਟ ਹੈ 2000 ਰੁਪਏ ਦਾ ਆਇਆ ਸੀ ਤੁਹਾਡੇ ਘਰ ਨੋਬਲ ਪ੍ਰਾਈਜ਼ ਵਿਨਰਸ ਦੀਆਂ ਲਿਖਤਾਂ ਕੌਣ ਪੜ੍ਹਦਾ ਹੁੰਦਾ ਸਿਮਰਨ ਨੇ ਪੁੱਛਿਆ ਪੜ੍ਹੀਆਂ ਤਾਂ ਜੇ ਕਿਸੇ ਨੇ ਨਹੀਂ ਮੇਰੇ ਡੈਡੀ ਨੇ ਕਿਸੇ ਦੇ ਘਰ ਉਹ ਸੈੱਟ ਵੇਖਿਆ ਸੀ ਬੜੀਆਂ ਹੀ ਸੋਹਣੀਆਂ ਜਿਲਦਾਂ ਉੱਪਰ ਗੋਲਡਨ ਅੱਖਰਾਂ ਨਾਲ ਲਿਖਿਆ ਹੋਇਆ ਸੀ ਉਹਨਾਂ ਨੂੰ ਇੰਨਾ ਚੰਗਾ ਲੱਗਿਆ ਕਿ ਅਗਲੇ ਦਿਨ ਹੀ 17 ਸੈਕਟਰ 'ਤੇ ਜਾ ਕੇ ਖਰੀਦ ਲਿਆਏ ਬਲਦੇਵ ਨੇ ਦੱਸਿਆ ਅਤੇ ਇੰਨੇ ਨੂੰ ਬਹਿਰਾ ਬਿੱਲ ਲੈ ਕੇ ਆਇਆ 100 ਦਾ ਨੋਟ ਕੱਢ ਕੇ ਬਲਦੇਵ ਨੇ ਪਲੇਟ ਵਿੱਚ ਰੱਖ ਦਿੱਤਾ ਬਹਿਰਾ ਕਾਊਂਟਰ 'ਤੇ ਜਾ ਕੇ ਮੁੜ ਆਇਆ ਭਾਨ ਨਹੀਂ ਸੀ ਸਿਮਰਨ ਨੇ ਕੌਫੀ ਦੇ ਪੈਸੇ ਦੇ ਦਿੱਤੇ ਚਲੀਏ ਸਿਮਰਨ ਨੇ ਖੜੀ ਹੁੰਦੀ ਨੇ ਆਖਿਆ ਕੌਫੀ ਪੀਣ ਤਾਂ ਆਇਆ ਕਰੋਗੇ ਨਾ ਬਲਦੇਵ ਨੇ ਅੱਗੋਂ ਲਈ ਵੀ ਪੁੱਛਿਆ ਉਹ ਜ਼ਰਾ ਕੁ ਹੱਸ ਕੇ ਚੁੱਪ ਕਰ ਲਈ ਬਲਦੇਵ ਨੇ ਉਸ ਦਿਨ ਆਪਣੇ ਹੋਸਟਲ ਵਿੱਚ ਆਪਣੇ ਦੋਸਤਾਂ ਨੂੰ ਸ਼ਰਾਬ ਪਿਲਾਈ ਕਿਉਂਕਿ ਸਿਮਰਨ ਉਸ ਦਿਨ ਉਸ ਨਾਲ ਕੌਫੀ ਹਾਊਸ ਗਈ ਸੀ ਅੰਗ ਚੌਥਾ ਸਿਮਰਨ ਨੂੰ ਰਜਿਸਟ੍ਰੇਸ਼ਨ ਦੀ ਕਈ ਮਹੀਨਿਆਂ ਮਗਰੋਂ ਚਿੱਠੀ ਮਿਲੀ ਗਾਈਡ ਮਿਸ ਸੌਂਦੀ ਨਹੀਂ ਸੀ ਬਣਾਈ ਗਈ ਸਰ ਇਹ ਕਿਵੇਂ ਹੋ ਗਿਆ ਉਹਨੇ ਹੈੱਡ ਦੇ ਕਮਰੇ 'ਚ ਜਾ ਕੇ ਹੈਰਾਨੀ ਨਾਲ ਪੁੱਛਿਆ ਜਾ ਕੇ ਅਕੈਡਮਿਕ ਕਾਊਂਸਲ ਤੋਂ ਪੁੱਛੋ ਮੈਂ ਕੀ ਦੱਸ ਸਕਦਾ ਉਹਨੇ ਰੁੱਖਾ ਜਿਹਾ ਜਵਾਬ ਦਿੱਤਾ ਇਹ ਇਤਰਾਜ਼ ਕਰਦੇ ਨੇ ਕਿ ਮਿਸ ਸੌਂਦੀ ਨੂੰ ਇਹਨਾਂ ਦੇ ਗਾਈਡ ਕਿਉਂ ਨਹੀਂ ਬਣਾਇਆ ਹੈੱਡ ਨੇ ਸਿਮਰਨ ਵੱਲ ਹੱਥ ਕਰਕੇ ਹੁਣੇ ਅੰਦਰ ਆਏ ਡਾਕਟਰ ਖੇੜੇ ਨੂੰ ਦੱਸਿਆ ਕੀ ਗੱਲ ਅਸੀਂ ਤੁਹਾਨੂੰ ਪਸੰਦ ਨਹੀਂ ਡਾਕਟਰ ਖੇੜੇ ਨੇ ਹੱਸ ਕੇ ਆਖਿਆ ਸਿਮਰਨ ਨੇ ਕੋਈ ਉੱਤਰ ਨਾ ਦਿੱਤਾ ਦੇਖੋ ਗਾਈਡੈਂਸ ਤੁਸੀਂ ਬੇਸ਼ੱਕ ਜੀ ਤੋਂ ਮਰਜ਼ੀ ਲੈ ਜਾਓ ਸਾਨੂੰ ਕੋਈ ਇਤਰਾਜ਼ ਨਹੀਂ ਹਾਂ ਆਫੀਸ਼ੀਅਲ ਗਾਈਡ ਤੁਹਾਡੇ ਖੇੜਾ ਸਾਹਿਬ ਹੀ ਹੋਣਗੇ ਅਤੇ ਥੀਸਿਸ ਸਬਮਿਟ ਕਰਨ ਵੇਲੇ ਸਰਟੀਫਿਕੇਟ ਤੁਹਾਨੂੰ ਇਹਨਾਂ ਕੋਲੋਂ ਹੀ ਲੈਣਾ ਪਏਗਾ ਹੈੱਡ ਨੇ ਸਿਮਰਨ ਨੂੰ ਦੱਸਿਆ ਤੁਸੀਂ ਘਬਰਾਉਂਦੇ ਕਿਉਂ ਕੱਲ੍ਹ ਆ ਜਾਣਾ ਆਪਣੇ ਕੰਮ ਦਾ ਪਲੈਨ ਅਤੇ ਹੁਣ ਤੱਕ ਕੀਤਾ ਕੰਮ ਮੈਨੂੰ ਵਿਖਾ ਦੇਣਾ ਬਾਕੀ ਜੋ ਕੁਝ ਕਰਨਾ ਹੈ ਮੈਂ ਅਤੇ ਜਿਵੇਂ ਕਰਨਾ ਮੈਂ ਤੁਹਾਨੂੰ ਸਮਝਾ ਦੇਵਾਂਗਾ ਡਾਕਟਰ ਖੇੜਾ ਬੋਲਿਆ ਚੁੱਪ ਚਾਪ ਸਿਮਰਨ ਕਮਰੇ ਤੋਂ ਬਾਹਰ ਆ ਗਈ 2 ਦਿਨ ਉਹ ਯੂਨੀਵਰਸਿਟੀ ਨਹੀਂ ਗਈ ਤੀਸਰੇ ਦਿਨ ਸ਼ਾਮ ਨੂੰ ਮਿਸ ਸੌਂਦੀ ਦਾ ਸੁਨੇਹਾ ਪਹੁੰਚਿਆ ਕਿ ਉਹ ਕੱਲ੍ਹ ਯੂਨੀਵਰਸਿਟੀ ਜ਼ਰੂਰ ਆਵੇ ਸੋ ਚਲੀ ਗਈ ਲੇਖਕ ਔਰਤਾਂ ਦੀਆਂ ਲਿਖਤਾਂ ਦਾ ਦਾਰਸ਼ਨਿਕ ਆਧਾਰ ਦੇਖਣ ਵਾਲੀ ਲੜਕੀ ਦੇ ਆਪਣੇ ਜਿਉਣ ਦਾ ਦਾਰਸ਼ਨਿਕ ਆਧਾਰ ਐਡੀ ਛੇਤੀ ਡਾਵਾਂਡੋਲ ਹੋ ਜਾਂਦਾ ਮਿਸ ਸੌਂਦੀ ਨੇ ਹੱਸ ਕੇ ਪੁੱਛਿਆ ਸਿਮਰਨ ਨੇ ਕੋਈ ਉੱਤਰ ਨਾ ਦਿੱਤਾ
ਮਨੁੱਖੀ ਹੋਂਦ ਦੇ ਬਹੁਤ ਸਾਰੇ ਧਰਾਤਲ ਨੇ ਸਿਮਰਨ, ਤੁਸੀਂ ਹਾਥੀ ਨੂੰ ਉੱਡਣ ਨਹੀਂ ਲਾ ਸਕਦੇ ਅਤੇ ਨਾ ਮੱਛੀ ਨੂੰ ਤੁਰਨ ਲਾ ਸਕਦੇ ਹੋ ਅਤੇ ਨਾ ਕਾਂ ਨੂੰ ਤੈਰਨ। ਮਨੁੱਖੀ ਜਾਮੇ 'ਚ ਪਤਾ ਨਹੀਂ ਕਿਹੜਾ ਕਿਹੜਾ ਜੂਨ ਹੰਢਾ ਰਿਹਾ, ਇਸ ਲਈ ਜੋ ਉਹ ਹੈ ਉਸੇ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਗਲਤ ਉਮੀਦਾਂ ਰੱਖ ਕੇ ਆਪਣੀ ਮੂਰਖਤਾ ਦਾ ਸਬੂਤ ਨਾ ਦਿਓ। ਇਹ ਗੱਲਾਂ ਮੈਂ ਤੇਰੇ ਨਾਲ ਸਿਰਫ ਇਸ ਲਈ ਕਰ ਰਹੀ ਹਾਂ ਕਿ ਤੂੰ ਇਹਨਾਂ ਨੂੰ ਸਮਝ ਸਕਦੀ ਹੈ। ਮਿਸ ਸੌਂਦੀ ਨੇ ਸਿਮਰਨ ਨੂੰ ਸਮਝਾਇਆ। ਸਰਲ ਅਤੇ ਸਧਾਰਨ ਦਿਸਣ ਵਾਲੀ ਮਿਸ ਸੌਂਦੀ ਐਡੀ ਅਰਥਾਂ ਵਾਲੀ ਹੋ ਸਕਦੀ ਹੈ, ਸਿਮਰਨ ਨੂੰ ਨਹੀਂ ਸੀ ਪਤਾ। ਤੁਸੀਂ ਉੱਚੇ ਨੀਵੇਂ ਧਰਾਤਲਾਂ 'ਤੇ ਜਿਉਣ ਵਾਲੇ ਲੋਕਾਂ 'ਚ ਰਹਿ ਕੇ ਵਰ੍ਹੇ ਬਰਬਾਦ ਕਰਨ ਦੀ ਥਾਂ ਕਿਸੇ ਬਰਾਬਰ ਦੇ ਧਰਾਤਲ ਵਾਲੇ ਬੰਦੇ ਨਾਲ ਰਲ ਕੇ ਜਿਉਣ ਕਿਉਂ ਨਹੀਂ ਪ੍ਰਵਾਨ ਕੀਤਾ? ਉਸ ਘੜੀ ਜਿਵੇਂ ਉਹਦੇ ਜਿੱਡੀ ਹੋ ਕੇ ਸਿਮਰਨ ਨੇ ਮਿਸ ਸੌਂਦੀ ਨੂੰ ਸਿੱਧਾ ਸਵਾਲ ਕੀਤਾ। ਉਹ ਘੜੀ ਉਹਨੇ ਵੀ ਜਿਵੇਂ ਸਿਮਰਨ ਨੂੰ ਆਪਣੇ ਜਿੱਡੀ ਪ੍ਰਵਾਨ ਕਰਕੇ ਸਿੱਧੇ ਸਵਾਲ ਦਾ ਸਿੱਧਾ ਹੀ ਉੱਤਰ ਦਿੱਤਾ। ਆਖਣ ਲੱਗੀ, ਲੋਕ ਮੇਰੀ ਨੌਕਰੀ ਕਰਕੇ ਮੇਰੇ ਨਾਲ ਵਿਆਹ ਕਰਨਾ ਚਾਹੁੰਦੇ ਸਨ, ਪਰ ਮੈਂ ਫੈਸਲਾ ਕੀਤਾ ਹੋਇਆ ਸੀ ਕਿ ਅਗਰ ਵਿਆਹ ਕਰਾਂਗੀ ਤਾਂ ਨੌਕਰੀ ਨਹੀਂ ਕਰਾਂਗੀ, ਨੌਕਰੀ ਕਰਾਂਗੀ ਤਾਂ ਵਿਆਹ ਨਹੀਂ ਕਰਾਂਗੀ। ਤੁਸੀਂ ਸਮਝਦੇ ਹੋ ਤੁਸੀਂ ਇਹ ਫੈਸਲਾ ਠੀਕ ਕੀਤਾ ਸੀ? ਹਾਂ, ਮੇਰੀ ਮਾਂ ਟੀਚਰ ਸੀ ਅਤੇ ਮੈਂ ਸਮਝਦੀ ਹਾਂ ਜੇ ਉਹ ਟੀਚਰ ਨਾ ਹੁੰਦੀ ਮੇਰੇ ਬਾਪ ਨੇ ਨਹੀਂ ਸੀ ਮਰਨਾ। ਉਹਨੇ ਮਰਨਾ ਅਫੋਰਡ ਹੀ ਨਹੀਂ ਸੀ ਕਰ ਸਕਣਾ। ਉਹਨੂੰ ਆਪਣੇ ਬੱਚਿਆਂ ਦੇ ਅਤੇ ਆਪਣੇ ਘਰ ਵਾਲੀ ਦੇ ਗੁਜ਼ਾਰੇ ਦੇ ਫਿਕਰ ਨੇ ਮਰਨ ਹੀ ਨਹੀਂ ਸੀ ਦੇਣਾ, ਮਿਸ ਸੌਂਦੀ ਨੇ ਦੱਸਿਆ। ਮਰਨਾ ਕੋਈ ਆਪਣੇ ਵਾਸਤਾ ਨਹੀਂ ਹੁੰਦਾ, ਕਹਿੰਦੇ ਨੇ ਇਹ ਤਾਂ ਭਗਵਾਨ ਦੀ ਇੱਛਾ ਨਾਲ ਹੁੰਦਾ। ਸਿਮਰਨ ਨੇ ਰਵਾਇਤੀ ਜੀ ਗੱਲ ਕੀਤੀ, ਕੀ ਪਤਾ ਉਹ ਬੰਦੇ ਦੀ ਆਪਣੀ ਇੱਛਾ ਹੀ ਹੋਵੇ ਜਿਹਨੂੰ ਉਹ ਭਗਵਾਨ ਦੀ ਇੱਛਾ ਸਮਝ ਰਿਹਾ ਹੁੰਦਾ। ਜੇ ਸਭ ਕੁਝ ਬੰਦੇ ਦੀ ਇੱਛਾ ਨਾਲ ਹੀ ਹੁੰਦਾ ਫਿਰ ਤਾਂ ਕੁਝ ਵੀ ਸੰਸਾਰ 'ਚ ਗਲਤ ਨਾ ਹੋਵੇ, ਸਿਮਰਨ ਨੇ ਪੁੱਛਿਆ। ਗਲਤ ਬੰਦਿਆਂ ਦੀਆਂ ਗਲਤ ਇੱਛਾਵਾਂ ਜਦੋਂ ਠੀਕ ਬੰਦਿਆਂ ਦੀਆਂ ਠੀਕ ਇੱਛਾਵਾਂ ਨਾਲੋਂ ਵੱਧ ਬਲਵਾਨ ਹੋ ਜਾਣ ਤਾਂ ਬੜਾ ਕੁਝ ਗਲਤ ਵੀ ਹੋਣ ਲੱਗ ਪੈਂਦਾ। ਪਰ ਗਲਤ ਬੰਦਿਆਂ ਦੀਆਂ ਗਲਤ ਇੱਛਾਵਾਂ ਠੀਕ ਬੰਦਿਆਂ ਦੀਆਂ ਠੀਕ ਇੱਛਾਵਾਂ ਨਾਲੋਂ ਬਲਵਾਨ ਕਦੋਂ ਹੋ ਜਾਂਦੀਆਂ ਨੇ ਮੈਡਮ? ਉਦੋਂ ਜਦੋਂ ਠੀਕ ਬੰਦੇ ਠੀਕ ਇੱਛਾਵਾਂ ਨੂੰ ਠੀਕ ਵਕਤ 'ਤੇ ਪਹਿਚਾਣ ਕੇ ਉਹਨਾਂ ਦਾ ਮੁੱਲ ਤਾਰਨੋਂ ਖੁੰਝ ਜਾਂਦੇ ਨੇ। ਗੱਲ ਲਾਂਭੇ ਚਲੀ ਗਈ। ਤੁਸੀਂ ਇੱਕ ਨਿੱਜੀ ਤਜਰਬੇ ਦੇ ਆਧਾਰ 'ਤੇ ਜਿਹੜਾ ਤੁਹਾਡਾ ਵਹਿਮ ਵੀ ਹੋ ਸਕਦਾ ਹੈ ਸੋਚੋ। ਔਰਤ ਦੀ ਜ਼ਿੰਦਗੀ ਵਿੱਚ ਘਰ ਨੂੰ ਅਤੇ ਨੌਕਰੀ ਨੂੰ ਦੋ ਵਿਰੋਧੀ ਦਿਸ਼ਾਵਾਂ 'ਚ ਕਿਉਂ ਖੜਾ ਕਰਦੇ ਹੋ? ਨੌਕਰੀ ਕਰਨ ਵਾਲੀ ਔਰਤ ਆਪਣੇ ਪਰਿਵਾਰ ਲਈ ਬਹੁਤ ਸਾਰੇ ਸੁੱਖਾਂ ਦੇ ਸਾਧਨ ਵੀ ਤਾਂ ਪੈਦਾ ਕਰਦੀ ਹੈ, ਸਿਮਰਨ ਬੋਲੀ। ਘਰ ਅਤੇ ਨੌਕਰੀ ਦੋ ਵੱਖਰੇ ਸੰਸਾਰ ਨੇ ਅਤੇ ਇੱਕੋ ਵੇਲੇ ਦੋਵਾਂ ਸੰਸਾਰਾਂ 'ਚ ਜਿਉਣ ਵਾਲੀਆਂ ਔਰਤਾਂ ਦੂਰੀ ਜ਼ਿੰਦਗੀ ਜਿਉਂਦੀਆਂ, ਜ਼ਿੰਦਗੀ ਦੇ ਅਰਥ ਹੀ ਗੁਆ ਬੈਠਦੀਆਂ ਨੇ। ਮਾਂ ਬਾਪ ਦੀ ਨਾ ਖੁਸ਼ ਜ਼ਿੰਦਗੀ ਬੱਚਿਆਂ ਨੂੰ ਕਈ ਵਾਰ ਬਹੁਤ ਵਹਿਮੀ ਨਹੀਂ ਬਣਾ ਦਿੰਦੀ, ਸਿਮਰਨ ਨੇ ਕਿਹਾ। ਨਹੀਂ, ਸਗੋਂ ਉਹਨਾਂ ਨੂੰ ਇੱਕ ਸੱਚ ਦੇ ਰੂਬਰੂ ਲਿਆ ਖੜਾ ਕਰਦੀ ਹੈ। ਉਦੋਂ ਇਹ ਗੱਲਾਂ ਨਹੀਂ ਸੀ ਸਮਝ ਲੱਗਦੀਆਂ, ਹੁਣ ਲੱਗਦੀਆਂ ਨੇ। ਪਿਤਾ ਜੀ ਬਿਮਾਰ ਹੋ ਗਏ, ਟਾਈਫਾਇਡ ਹੋ ਗਿਆ। ਮਾਂ ਨੇ ਬਹੁਤ ਸੇਵਾ ਕੀਤੀ, ਬਹੁਤ ਇਲਾਜ ਕਰਵਾਇਆ, ਪਰ ਉਹ ਠੀਕ ਨਾ ਹੋਈ। ਠੀਕ ਹੋਣ 'ਤੇ ਜਿਵੇਂ ਉਹਨਾਂ ਦਾ ਚੇਤੇ ਹੀ ਨਹੀਂ ਸੀ। ਮਹੀਨੇ ਦੀ ਛੁੱਟੀ ਲੈ ਕੇ ਮਾਂ ਦਾ ਇਉਂ ਸੇਵਾ ਕਰਨਾ ਉਹਨਾਂ ਨੂੰ ਬਹੁਤ ਚੰਗਾ ਲੱਗਿਆ ਸੀ, ਪਰ ਉਹਨਾਂ ਨੂੰ ਰਾਜ਼ੀ ਹੋਣਾ ਚੰਗਾ ਨਹੀਂ ਸੀ ਲੱਗਿਆ। ਉਹ ਮੁੜ ਕੇ ਜ਼ਿੰਦਗੀ ਦੇ ਪਹਿਲੇ ਪੈਟਰਨ ਵਿੱਚ ਸ਼ਾਇਦ ਨਹੀਂ ਸੀ ਜਾਣਾ ਚਾਹੁੰਦੇ, ਜਦੋਂ ਉਹਦੇ ਨਾਲੋਂ ਉਹਦੀ ਔਰਤ ਨੂੰ ਨੌਕਰੀ ਵਧੇਰੇ ਜ਼ਰੂਰੀ ਲੱਗਦੀ ਸੀ। ਮਿਸ ਸੌਂਦੀ ਸਿਮਰਨ ਨਾਲ ਨਹੀਂ, ਜਿਵੇਂ ਆਪਣੇ ਆਪ ਨਾਲ ਗੱਲਾਂ ਕਰ ਰਹੀ ਸੀ। ਤੁਸੀਂ ਮੈਨੂੰ ਬੁਲਾਇਆ ਸੀ, ਸਿਮਰਨ ਨੇ ਜਿਵੇਂ ਉਹਨੂੰ ਯਾਦ ਕਰਵਾਇਆ। ਹਾਂ, ਇਸ ਲਈ ਕਿ ਤੂੰ ਆਪਣੇ ਕੰਮ ਨੂੰ ਨਾ ਛੱਡ ਦੇਈਂ। ਰਿਸ਼ਤੇ ਸਿਰਫ ਆਫੀਸ਼ੀਅਲੀ ਤਾਂ ਹੁੰਦੇ ਨਹੀਂ ਹੁੰਦੇ, ਆਪਾਂ ਕੰਮ ਤੇਰਾ ਡਿਸਕਸ ਕਰ ਲਿਆ ਕਰਾਂਗੇ, ਬਾਕੀ ਡਾਕਟਰ ਖੇੜੇ ਨੂੰ ਵੀ ਵਿਖਾ ਵਿਖੂ ਲਿਆ ਕਰੀ। ਪਰ ਮੈਡਮ, ਰਿਸਰਚ ਕਰਨੀ ਕਿਉਂ ਜ਼ਰੂਰੀ ਹੈ ਜੇ ਤੁਹਾਡਾ ਮਨ ਹਟ ਜਾਏ? ਸਿਮਰਨ ਨੇ ਪੁੱਛਿਆ। ਆਪਣੇ ਫੈਸਲਿਆਂ ਦਾ ਆਧਾਰ ਦੂਜਿਆਂ ਨੂੰ ਨਹੀਂ ਬਣਾਈਦਾ, ਇਹ ਗੱਲ ਮੇਰੇ ਵੱਲੋਂ ਪੱਲੇ ਬੰਨ ਲੈ, ਚੱਲ ਹੁਣ ਆਪਾਂ ਚਾਹ ਪੀਣ ਚੱਲਦੇ ਹਾਂ, ਉਹਨੇ ਉੱਠ ਕੇ ਖੜੀ ਹੁੰਦੀ ਨੇ ਆਖਿਆ। ਗੱਲਾਂ ਕਰਦੀ ਸ਼ਾਇਦ ਉਹ ਬਹੁਤ ਥੱਕ ਗਈ ਸੀ। ਉਹ ਵਰਾਂਡੇ 'ਚ ਜਾ ਰਹੀਆਂ ਸਨ ਜਦੋਂ ਚਪੜਾਸੀ ਨੇ ਪਿੱਛੋਂ ਆ ਕੇ ਸਿਮਰਨ ਨੂੰ ਦੱਸਿਆ ਕਿ ਡਾਕਟਰ ਖੇੜਾ ਉਹਨੂੰ ਬੁਲਾ ਰਹੇ ਨੇ। ਉਹ ਮਿਸ ਸੌਂਦੀ ਵੱਲ ਝਾਕੀ। ਕੋਈ ਗੱਲ ਨਹੀਂ, ਜਾ, ਮੈਂ ਲਾਇਬ੍ਰੇਰੀ ਚੱਲਦੀ ਹਾਂ, ਕੁਝ ਕਿਤਾਬਾਂ ਦੇਖਣੀਆਂ ਨੇ, ਉੱਥੋਂ ਆ ਜਾਈਂ, ਫਿਰ ਚਾਹ ਪੀ ਲਾਂਗੇ, ਉਹਨੇ ਹੱਸ ਕੇ ਆਖਿਆ। ਗੁੱਡ ਮਾਰਨਿੰਗ ਸਰ, ਸਿਮਰਨ ਨੇ ਖੇੜੇ ਦੇ ਕਮਰੇ ਜਾ ਕੇ ਆਖਿਆ। ਬੈਠੋ, ਉਸਨੇ ਉਸੇ ਤਰ੍ਹਾਂ ਕਾਗਜ਼ ਉੱਪਰ ਕੁਝ ਲਿਖਦਿਆਂ ਆਖਿਆ। ਉਹ ਸਾਹਮਣੇ ਵਾਲੀ ਕੁਰਸੀ 'ਤੇ ਬੈਠ ਗਈ। ਡਾਕਟਰ ਖੇੜਾ ਉਸੇ ਤਰ੍ਹਾਂ ਕਾਗਜ਼ ਉੱਪਰ ਕੁਝ ਲਿਖਦੇ ਰਹੇ। 2-3 ਮਿੰਟ ਗੁਜ਼ਰ ਗਏ। ਸਿਮਰਨ ਕਮਰੇ ਦੀਆਂ ਖਾਲੀ ਕੰਧਾਂ ਵੱਲ ਝਾਕੀ ਅਤੇ ਫਿਰ ਡਾਕਟਰ ਖੇੜੇ ਵੱਲ। ਨਾ ਹਾਥੀ ਉੱਡ ਸਕਦਾ ਹੈ, ਨਾ ਮੱਛੀ ਤਰ ਸਕਦੀ ਹੈ ਅਤੇ ਨਾ ਕਾਂ ਤੈਰ ਸਕਦੀ ਹੈ। ਉਹਨੂੰ ਮਿਸ ਸੌਂਦੀ ਦੀ ਆਖੀ ਗੱਲ ਯਾਦ ਆ ਗਈ। ਕੁਝ ਚਿਰ ਮਗਰੋਂ ਹਥਲਾ ਕਾਗਜ਼ ਪਰਾਂ ਰੱਖ ਡਾਕਟਰ ਖੇੜਾ ਸਿਮਰਨ ਵੱਲ ਝਾਕਿਆ। ਤੁਸੀਂ ਆਪਣਾ ਕੰਮ ਲਿਆਂਦਾ,
ਉਹਨੇ ਗੰਭੀਰ ਆਵਾਜ਼ 'ਚ ਪੁੱਛਿਆ। ਨਹੀਂ ਸਰ, ਇਸ ਤਰ੍ਹਾਂ ਕੰਮ ਨਹੀਂ ਚੱਲਣਾ, ਡਾਕਟਰ ਖੇੜੇ ਨੇ ਜ਼ਰਾ ਸਖਤ ਹੋ ਕੇ ਆਖਿਆ। ਸਿਮਰਨ ਨੇ ਕੋਈ ਉੱਤਰ ਨਾ ਦਿੱਤਾ। ਐਂ ਕਰਨਾ ਨਹੀਂ ਤਾਂ ਸ਼ਾਮ ਨੂੰ ਘਰ ਆ ਜਾਣਾ, ਉਹ ਬੋਲਿਆ। ਨਹੀਂ ਸਰ, ਕੱਲ੍ਹ ਨੂੰ ਮੈਂ ਇੱਥੇ ਹੀ ਲੈ ਆਵਾਂਗੀ, ਉਹਨੇ ਜਾਨ ਛੁਡਾਉਣ ਵਾਂਗ ਆਖਿਆ। ਠੀਕ ਹੈ, ਕੱਲ੍ਹ ਨੂੰ ਇੱਥੇ ਹੀ ਲੈ ਆਉਣਾ, 12 ਤੋਂ 1 ਵਜੇ ਤੱਕ ਮੈਂ ਇੱਥੇ ਹੀ ਹੋਵਾਂਗਾ, ਡਾਕਟਰ ਖੇੜੇ ਨੇ ਜ਼ਰਾ ਤਿੱਖੀ ਆਵਾਜ਼ 'ਚ ਦੱਸਿਆ। ਅਗਲੇ ਦਿਨ 12 ਤੋਂ 1 ਵਜੇ ਤੱਕ ਡਾਕਟਰ ਖੇੜਾ ਆਪਣੇ ਕਮਰੇ 'ਚ ਨਹੀਂ ਸੀ। ਤੀਸਰੇ ਦਿਨ ਸਟਾਫ ਮੀਟਿੰਗ ਸੀ, ਚੌਥੇ ਦਿਨ ਐਤਵਾਰ, ਸੋਮਵਾਰ ਨੂੰ ਸਿਮਰਨ ਨੇ ਉਹਨੂੰ ਆਪਣਾ ਸਿਨੋਪਸਿਸ ਅਤੇ ਬਿਪਲੋਗ੍ਰਾਫੀ ਦੇ ਨਾਲ ਪਹਿਲੇ ਚੈਪਟਰ ਲਈ ਲਏ ਨੋਟਸ ਵਿਖਾਏ। ਇਹ ਸਭ ਕੁਝ ਮੈਨੂੰ ਬਹੁਤ ਠੀਕ ਨਹੀਂ ਲੱਗਿਆ, ਡਾਕਟਰ ਖੇੜੇ ਨੇ ਕਈ ਥਾਂ ਲਾਲ ਪੈਨਸਲ ਨਾਲ ਲਾਈਨਾਂ ਲਗਾਉਂਦਿਆਂ ਆਖਿਆ। ਤੁਸੀਂ ਦੱਸ ਦਿਓ ਫਿਰ ਕਿਵੇਂ ਕਰਨਾ, ਸਿਮਰਨ ਨੇ ਪੁੱਛਿਆ। ਸੋਚ ਲਵਾਂਗੇ, ਉਹਨੇ ਆਖਿਆ ਅਤੇ ਫਿਰ ਉਸ ਵੱਲ ਝਾਕ ਕੇ ਪੁੱਛਿਆ, ਐਮਏ ਕਿੱਥੋਂ ਕੀਤੀ ਸੀ? ਦਿੱਲੀ ਤੋਂ। ਤੁਹਾਡੀ ਦਿੱਲੀ ਤੋਂ ਆ ਕੇ ਤਾਂ ਪਟਿਆਲਾ ਬਿਲਕੁਲ ਇੱਕ ਪਿੰਡ ਲੱਗਦਾ ਹੋਣਾ, ਸਿਮਰਨ ਨੇ ਕੋਈ ਉੱਤਰ ਨਾ ਦਿੱਤਾ। ਉੱਥੇ ਤਾਂ ਨਹਿਰੂ ਯੂਨੀਵਰਸਿਟੀ 'ਚ ਸੁਣਿਆ ਹੈ ਲੜਕੀਆਂ ਬਿਲਕੁਲ ਵੈਸਟਰਨ ਤਰੀਕੇ ਨਾਲ ਜਿਉਂਦੀਆਂ ਨੇ, ਕੁੜੀਆਂ ਵੀ ਉਸੇ ਤਰ੍ਹਾਂ ਮੁੰਡਿਆਂ ਵਾਂਗ ਸ਼ਰਾਬਾਂ ਪੀਂਦੀਆਂ ਨੇ, ਸਿਗਰਟਾਂ ਪੀਂਦੀਆਂ ਨੇ, ਰਾਤਾਂ ਨੂੰ ਸੜਕਾਂ 'ਤੇ ਘੁੰਮਦੀਆਂ ਨੇ। ਤੁਸੀਂ ਰਿਸਰਚ ਉੱਥੇ ਕਿਉਂ ਨਾ ਕੀਤੀ? ਡਾਕਟਰ ਖੇੜੇ ਨੇ ਸਿਮਰਨ ਵੱਲ ਧਿਆਨ ਨਾਲ ਦੇਖਦਿਆਂ ਪੁੱਛਿਆ। ਸਰ, ਹਰ ਤਰ੍ਹਾਂ ਦੇ ਲੋਕ ਹਰ ਥਾਂ ਹੀ ਹੁੰਦੇ ਨੇ, ਕਿਤੇ ਵੱਧ ਕਿਤੇ ਘੱਟ, ਸਿਮਰਨ ਨੇ ਆਖਿਆ। ਡਾਕਟਰ ਖੇੜੇ ਨੇ ਉਹਦੀ ਗੱਲ ਸ਼ਾਇਦ ਧਿਆਨ ਨਾਲ ਸੁਣੀ ਨਹੀਂ, ਆਖਣ ਲੱਗਾ, ਇੱਥੇ ਵੀ ਕੁਝ ਲੋਕ ਹਨ ਜੋ ਕੁਝ ਐਡਵਾਂਸ ਨੇ, ਉਹ 10-15 ਦਿਨ ਹੀ ਚੰਡੀਗੜ੍ਹ ਚਲੇ ਜਾਂਦੇ ਨੇ, ਘੰਟੇ ਦਾ ਧਦਰਾ ਹੈ ਸਾਰਾ। ਅਸਲ 'ਚ ਤਾਂ ਸਰ ਅਸੀਂ ਪਟਿਆਲੇ ਨੂੰ ਹੀ ਬਿਲੋਂਗ ਕਰਦੇ ਹਾਂ, ਦਿੱਲੀ ਤਾਂ ਕੁਝ ਚਿਰ ਤੋਂ ਹੀ ਗਏ ਸੀ, ਸਿਮਰਨ ਨੇ ਕਿਹਾ। ਤੁਹਾਡੇ ਫਾਦਰ ਕੀ ਕੰਮ ਕਰਦੇ ਨੇ? ਪਤਾ ਨਹੀਂ ਕਿਉਂ ਡਾਕਟਰ ਖੇੜੇ ਨੇ ਵੀ ਸਿਮਰਨ ਕੋਲੋਂ ਪੁੱਛਿਆ। ਕੁਝ ਨਹੀਂ ਕਰਦੇ, ਉਹਨੇ ਦੱਸਿਆ। ਗੁਜ਼ਾਰਾ ਕਿਵੇਂ ਹੁੰਦਾ ਫਿਰ? ਮੈਂ ਤਾਂ ਆਪਣੇ ਮਾਮਾ ਜੀ ਕੋਲ ਰਹਿੰਦੀ ਹਾਂ, ਉਹਨੇ ਪਾਪਾ ਵੱਲੋਂ ਵਾਲੇ ਪਾਸਿਓਂ ਗੱਲ ਮੋੜਨ ਲਈ ਆਖਿਆ। ਮਾਮਾ ਜੀ ਕੀ ਕਰਦੇ ਨੇ? ਡਾਕਟਰ ਖੇੜੇ ਨੇ ਪੁੱਛਿਆ। ਕਰਨਲ ਨੇ, ਬੰਗਲਾਦੇਸ਼ ਦੀ ਲੜਾਈ 'ਚ ਉਹਨਾਂ ਦੀ ਲੱਤ 'ਚ ਗੋਲੀ ਲੱਗੀ ਸੀ, ਜਿਸ ਕਰਕੇ ਉਦੋਂ ਦੇ ਉਹ ਆਰਮੀ ਹੈੱਡਕੁਆਰਟਰ ਦਿੱਲੀ ਵਿੱਚ ਹੀ ਪੋਸਟਡ ਨੇ। ਫਿਰ ਤਾਂ ਉਹ ਕੰਟੀਨ ਤੋਂ ਸਸਤੀ ਰਮ ਲੈ ਸਕਦੇ ਹੋਣਗੇ, ਦੱਸਣਾ ਜਦੋਂ ਆਏ, ਸਿਮਰਨ ਨੇ ਕੋਈ ਹੁੰਗਾਰਾ ਨਾ ਭਰਿਆ। ਤੁਹਾਡਾ ਨਾਮ ਬੜਾ ਖੂਬਸੂਰਤ ਹੈ, ਉਂਝ ਤਾਂ ਤੁਸੀਂ ਆਪ ਵੀ ਬਹੁਤ ਖੂਬਸੂਰਤ ਹੋ। ਬਹੁਤ ਘੱਟ ਲੜਕੀਆਂ ਹੁੰਦੀਆਂ ਨੇ ਜੋ ਖੂਬਸੂਰਤ ਵੀ ਹੋਣ ਅਤੇ ਇੰਟੈਲੀਜੈਂਟ ਵੀ। ਦੇਖਾਂ ਤੁਹਾਡਾ ਹੱਥ, ਤੁਹਾਡੀ ਕਿਸਮਤ 'ਤੇ ਕੀ? ਉਹਨੇ ਆਪਣੀ ਕੁਰਸੀ ਚੁੱਕ ਕੇ ਸਿਮਰਨ ਦੇ ਕੋਲ ਕਰਦਿਆਂ ਆਖਿਆ। ਸਰ, ਮੈਂ ਪਾਮਿਸਟਰੀ 'ਚ ਯਕੀਨ ਨਹੀਂ ਰੱਖਦੀ, ਨਾਲੇ ਲਾਇਬ੍ਰੇਰੀ 'ਚ ਮੈਡਮ ਸੌਂਦੀ ਮੈਨੂੰ ਉਡੀਕਦੇ ਹੋਣਗੇ, ਸਿਮਰਨ ਨੇ ਖੜੀ ਹੁੰਦੀ ਨੇ ਆਖਿਆ। ਦੇਖੋ ਮੈਡਮ ਸੌਂਦੀ ਦੇ ਚੱਕਰਾਂ 'ਚ ਤੁਸੀਂ ਬਹੁਤਾ ਨਾ ਪਾਓ, ਉਹ ਸਟੂਡੈਂਟਸ ਨੂੰ ਗਾਈਡ ਕਰਨ ਦੀ ਥਾਂ ਮਿਸ ਗਾਈਡ ਕਰਦੇ ਨੇ। ਨਾ ਵਿਆਹ ਕੀਤਾ, ਨਾ ਬੱਚੇ, ਨਾ ਕੋਈ ਪ੍ਰਮੋਸ਼ਨ ਲਈ ਹੈ, ਨਾ ਕੋਈ ਅਫੇਅਰ ਕੀਤਾ, ਉਹਨੇ ਜ਼ਿੰਦਗੀ 'ਚ ਅਚੀਵ ਵੀ ਕੀ ਕੀਤਾ? ਤੁਸੀਂ ਕੰਮ ਸੀਰੀਅਸਲੀ ਕਰਨਾ ਅਤੇ ਹਰ 15 ਦਿਨਾਂ ਮਗਰੋਂ ਮੈਨੂੰ ਆਪਣਾ ਕੰਮ ਵਿਖਾਉਣਾ, ਹਰ 3 ਮਹੀਨੇ ਮਗਰੋਂ ਯੂਨੀਵਰਸਿਟੀ ਨੂੰ ਤੁਹਾਡੀ ਪ੍ਰੋਗਰੈਸ ਰਿਪੋਰਟ ਭੇਜਣੀ ਹੁੰਦੀ ਹੈ। ਠੀਕ, ਰਿਪੋਰਟ ਨਾ ਜਾਣ ਉੱਤੇ ਤੁਹਾਡਾ ਸਕਾਲਰਸ਼ਿਪ ਬੰਦ ਹੋ ਸਕਦਾ। ਖੇੜੇ ਨੇ ਇੱਕੋ ਸਾਹ ਕਿੰਨਾ ਹੀ ਕੁਝ ਆਖ ਦਿੱਤਾ, ਬਿਨਾਂ ਕੋਈ ਉੱਤਰ ਦਿੱਤਿਆਂ ਸਿਮਰਨ ਕਮਰੇ ਤੋਂ ਬਾਹਰ ਆ ਗਈ। ਉਸ ਦਿਨ ਕੁਝ ਅਜੀਬ ਜਿਹੀ ਬੇਚੈਨੀ ਨਾਲ ਉਹ ਘਰ ਪਰਤੀ। ਉਸ ਦਿਨ ਉਹਨੂੰ ਆਪਣੀ ਮੰਮੀ ਵੀ ਬਹੁਤ ਯਾਦ ਆਈ ਅਤੇ ਪਾਪਾ ਵੀ। ਉਹਦੀ ਇਹ ਬੇਚੈਨੀ ਉਹਦੇ ਮਾਮਾ ਜੀ ਤੱਕ ਪਤਾ ਨਹੀਂ ਕਿਵੇਂ ਪਹੁੰਚ ਗਈ। ਰਾਤ ਨੂੰ ਅਖੀਰੀ ਬੱਸ ਜਿਹੜੀ ਦਿੱਲੀ ਤੋਂ 5:30 ਵਜੇ ਚੱਲਦੀ ਸੀ ਅਤੇ ਪਟਿਆਲੇ 11:30 ਵਜੇ ਪਹੁੰਚਦੀ ਸੀ, ਉਸ ਉੱਪਰੋਂ ਆ ਗਏ। ਛੱਡ ਪਰੇ ਰਿਸਰਚ ਨੂੰ, 400 ਰੁਪਈਆ ਮਹੀਨਾ ਮੇਰੇ ਕੋਲ ਹੀ ਲੈ ਲਿਆ ਕਰ। ਉਹਨਾਂ ਹੱਥ ਮੂੰਹ ਧੋ ਕੇ ਰੋਟੀ ਖਾਣ ਲੱਗਿਆ ਸਿਮਰਨ ਨੂੰ ਆਖਿਆ। ਸਿਮਰਨ ਨੇ ਕੋਈ ਉੱਤਰ ਨਾ ਦਿੱਤਾ। ਮਾਂ ਵਰਗੀ ਜਿੱਦਣ ਹੈ, ਭਾਵੇਂ ਜਾਨ ਚਲੀ ਜਾਵੇ, ਜਿਹੜੀ ਗੱਲ ਠੀਕ ਮੰਨੂ ਕਰਕੇ ਹਟੂ, ਬੇਜੀ ਨੇ ਸਹਿਤ ਸੁਭਾਈ ਆਖਿਆ। ਉਸ ਤੋਂ ਪਿੱਛੋਂ ਕਿੰਨਾ ਹੀ ਚਿਰ ਆਪਣੇ ਵਰਗੀ ਆਖੀ ਜਾਣ ਵਾਲੀ ਉਹ ਆਪਣੀ ਮਾਂ ਬਾਰੇ ਸੋਚਦੀ ਰਹੀ। ਅੰਗ 5 ਸਵੇਰੇ ਸਿਮਰਨ ਦੇ ਮਾਮਾ ਜੀ ਨੇ ਆਖਿਆ, ਮੈਂ ਸਿਰਫ ਅੱਜ ਦੀ ਛੁੱਟੀ ਲੈ ਕੇ ਤੁਹਾਨੂੰ ਲੈਣ ਆਇਆ। ਚੱਲਦੇ ਹਾਂ ਬੇਜੀ, ਸਿਮਰਨ ਨੇ ਜਦੋਂ ਆਖਿਆ ਮਾਮਾ ਜੀ ਖੁਸ਼ ਹੋ ਗਏ। ਨਾਲੇ ਤੇਰੀ ਮਾਮੀ ਜੀ ਆਖਦੀ ਸੀ ਸਿਮਰਨ ਨਾਲ ਸਲਾਹ ਵੀ ਕਰਨੀ ਹੈ, ਕਿਸੇ ਨੇ ਇੱਕ ਲੜਕਾ ਵੀ ਦੱਸਿਆ, ਏਅਰ ਇੰਡੀਆ 'ਚ ਪਾਇਲਟ ਹੈ, ਉਹਦੇ ਮਾਮਾ ਜੀ ਨੇ ਇਹ ਵੀ ਦੱਸਿਆ। ਪਾਇਲਟ ਕੀ ਹੁੰਦਾ? ਬੇਜੀ ਨੇ ਉਤਸੁਕਤਾ ਨਾਲ ਪੁੱਛਿਆ। ਪਾਇਲਟ ਹੁੰਦਾ ਬੇਜੀ ਜਹਾਜ਼ਾਂ ਦਾ ਡਰਾਈਵਰ, ਸਿਮਰਨ ਨੇ ਹੱਸ ਕੇ ਜਦੋਂ ਆਖਿਆ ਬੇਜੀ ਸੀਰੀਅਸ ਹੋ ਗਏ, ਬੋਲੇ, ਲੈ ਹੈ ਕੋਈ ਚੰਗਾ ਟਿਕਾਣਾ ਦੇਖਾਂਗੇ, ਏਡੇ ਘਰ ਦੀ ਧੀ
ਤੇ ਫਿਰ ਵਿੱਚ ਹੀ ਰੁਕ ਗਏ। ਸ਼ਾਇਦ ਉਹਨਾਂ ਨੂੰ ਯਾਦ ਆ ਗਿਆ ਸੀ, ਧੀ ਤਾਂ ਉਹ ਕਿਸੇ ਘਰ ਦੀ ਵੀ ਨਹੀਂ ਸੀ, ਇਸ ਘਰ ਦੀ ਤਾਂ ਉਹ ਦੋਹਤੀ ਸੀ। ਪਾਇਲਟ ਦੀ ਬੇਜੀ 4,000 ਰੁਪਇਆ ਤਨਖਾਹ ਹੁੰਦੀ ਹੈ, ਬਾਹਰਲੇ ਮੁਲਕਾਂ ਦੀ ਸੈਰ ਵੱਖਰੀ, ਉਹਦੇ ਮਾਮਾ ਜੀ ਨੇ ਦਲੀਲ ਦਿੱਤੀ। ਪਰ ਮੁੰਡਾ ਹੈ ਕਿਸ ਖਾਨਦਾਨ ਦਾ, ਬੇਜੀ ਪੁੱਛ ਰਹੇ ਸਨ। ਕਿਸੇ ਦਾ ਵੀ ਹੋਵੇ, ਖਾਨਦਾਨ ਤੋਂ ਆਪਾਂ ਕੀ ਲੈਣਾ। ਅੰਬ ਅੰਬ ਦੇ ਰੁੱਖਾਂ ਨੂੰ ਲੱਗਦੇ ਨੇ, ਅੱਕ ਦੇ ਬੂਟੇ ਨੂੰ ਨਹੀਂ, ਬੇਜੀ ਨੇ ਦਲੀਲ ਦਿੱਤੀ। ਮੁੰਡਾ ਜੱਚ ਗਿਆ ਤਾਂ ਖਾਨਦਾਨ ਦਾ ਵੀ ਪਤਾ ਕਰ ਲਾਂਗੇ, ਸਿਮਰਨ ਦੇ ਮਾਮਾ ਜੀ ਬੋਲੇ। ਗਲਤ ਗੱਲ ਹੈ, ਪਹਿਲਾਂ ਖਾਨਦਾਨ ਪਤਾ ਕਰੋ, ਖਾਨਦਾਨ ਜੇ ਖਰਾ ਹੋਇਆ ਫਿਰ ਮੁੰਡੇ ਨੂੰ ਦੇਖਿਓ। ਮੁੰਡੇ ਨੂੰ ਦੇਖ ਕੇ ਤਾਂ ਬਸ ਇਹੀ ਪਤਾ ਲੱਗੂ ਨਾ ਵੀ ਮੁੰਡਾ ਗੋਰਾ ਹੈ ਕਿ ਕਾਲਾ ਹੈ, ਬਾਕੀ ਉਹ ਕੀ ਹੈ ਇਹ ਤਾਂ ਉਹਦੇ ਅੱਗੇ ਪਿੱਛੇ ਨੂੰ ਜਾਣ ਕੇ ਪਤਾ ਲੱਗੂਗਾ, ਬੇਜੀ ਨੇ ਦਲੀਲ ਦਿੱਤੀ। ਇਉਂ ਕੀ ਪਤਾ ਲੱਗਦਾ ਬੇਜੀ, ਚੰਗੇ ਖਾਨਦਾਨਾਂ ਦੇ ਬਥੇਰੇ ਮੁੰਡੇ ਨਲਾਇਕ ਨਿਕਲ ਜਾਂਦੇ ਨੇ ਅਤੇ ਮਾੜਿਆਂ ਦੇ ਚੰਗੇ ਜੰਮ ਪੈਂਦੇ ਨੇ, ਸਿਮਰਨ ਦੇ ਮਾਮਾ ਜੀ ਬੇਜੀ ਦੀ ਦਲੀਲ ਨੂੰ ਕੱਟਦਿਆਂ ਆਖਿਆ। ਹਾਂ, ਚੰਗੇ ਖਾਨਦਾਨਾਂ ਦੇ ਨਲਾਇਕ ਨਿਕਲ ਜਾਂਦੇ ਨੇ, ਜਦੋਂ ਉਹਨਾਂ ਦੇ ਕੋਈ ਮਾੜੇ ਖਾਨਦਾਨ ਦੀ ਆ ਜਾਂਦੀ ਹੈ, ਐਵੇਂ ਮਾੜਿਆਂ ਦੇ ਚੰਗੇ ਹੋ ਜਾਂਦੇ ਨੇ, ਜਦੋਂ ਭੁੱਲ ਭੁਲੇਖੇ ਕਿਸੇ ਚੰਗੇ ਖਾਨਦਾਨ ਦੀ ਧੀ ਉਹਨਾਂ ਦੀ ਵਿਆਹੀ ਜਾਂਦੀ ਹੈ। ਇਸੇ ਕਰਕੇ ਤਾਂ ਪੁਰਾਣੇ ਲੋਕ 4 ਪੀੜ੍ਹੀਆਂ ਦੇਖਦੇ ਹੁੰਦੇ ਸੀ, ਬੇਜੀ ਨੇ ਸਮਝਾਇਆ। ਤੁਸੀਂ ਸਿਮਰਨ ਤੋਂ ਤਾਂ ਪੁੱਛ ਲਓ, ਕੀ ਪਤਾ ਇਹਨੂੰ ਆਪ ਹੀ ਕੋਈ ਪਸੰਦ ਹੋਵੇ, ਉਹਦੇ ਮਾਮਾ ਜੀ ਨੇ ਮਜ਼ਾਕ ਨਾਲ ਆਖਿਆ। ਆਪ ਪਸੰਦ ਕਰੂ, ਮਾਂ ਵਾਂਗੂ ਭੁਗਤੂ, ਨਾਲੇ ਪਸੰਦ ਕਰਨ ਨੂੰ ਉੱਥੇ ਯੂਨੀਵਰਸਿਟੀ 'ਚ ਜਾਂ ਪੜ੍ਹਨ ਵਾਲੇ ਹੁੰਦੇ ਆ ਜਾਂ ਪੜ੍ਹਾਉਣ ਵਾਲੇ, ਦੋਵੇਂ ਕਿਸੇ ਕੰਮ ਦੇ ਨਾ। ਬੇਜੀ ਨੇ ਪਤਾ ਨਹੀਂ ਕੀ ਯਾਦ ਕਰਕੇ ਅਤੇ ਕੀ ਸੋਚ ਕੇ ਇਹ ਗੱਲ ਆਖੀ। ਕਿਉਂ ਵੀ ਸਿਮਰਨ, ਬੇਜੀ ਠੀਕ ਆਖਦੇ ਨੇ, ਉਹਦੇ ਮਾਮਾ ਜੀ ਨੇ ਸਿੱਧਾ ਸਿਮਰਨ ਕੋਲੋਂ ਪੁੱਛਿਆ। ਅਜੇ ਮਾਮਾ ਜੀ 2 ਕੁ ਸਾਲ ਮੇਰੇ ਵਿਆਹ ਬਾਰੇ ਨਾ ਸੋਚੋ, ਇੱਕ ਤਾਂ ਮੈਂ ਰਿਸਰਚ ਪੂਰੀ ਕਰ ਲਾਂਗੀ, ਦੂਜਾ ਕੁਝ ਹੋਰ ਪੜ੍ਹ ਲਿਖ ਕੇ ਸਿਆਣੀ ਵੀ ਹੋ ਜਾਂਗੀ। ਉਹ ਬੋਲੀ, ਸਿਆਣੀ ਤਾਂ ਤੂੰ ਪਹਿਲਾਂ ਹੀ ਬਹੁਤ ਹੈ, ਮੈਨੂੰ ਤਾਂ ਸਗੋਂ ਇਹੀ ਫਿਕਰ ਰਹਿੰਦਾ। ਨਹੀਂ ਕਾਕਾ, ਚੰਗਾ ਥਾਂ ਮਿਲੇ ਤਾਂ ਹਾਂ ਕਰਨ ਦੀ ਕਰੋ, ਬਹੁਤਾ ਪੜ੍ਹ ਕੇ ਕੁੜੀਆਂ ਸਗੋਂ ਆਪ ਖੁਦਰੀਆਂ ਹੋ ਜਾਂਦੀਆਂ ਨੇ, ਕਿਸੇ ਦੇ ਕਹਿਣੇ 'ਚ ਰਹਿਣਾ ਔਖਾ ਲੱਗਦਾ। ਫਿਰ ਅਜੇ ਤਾਈਂ ਤਾਂ ਸਿਮਰਨ ਨੂੰ ਬਾਹਰਲੀ ਹਵਾ ਨਹੀਂ ਲੱਗੀ, ਨਹੀਂ ਮਾਰ ਇਹੋ ਜਿਹੀਆਂ ਤਾਂ ਬਤਾਈਆਂ ਨਹੀਂ ਜਾਂਦੀਆਂ। ਬੇਜੀ ਆਪ ਹੀ ਸਭ ਕੁਝ ਆਖੇ ਜਾ ਰਹੇ ਸੀ, ਰਿਸਰਚ ਪੂਰੀ ਕਰਕੇ ਕੀ ਕਰਨੀ ਹੈ। ਉਹਦੇ ਮਾਮਾ ਜੀ ਨੇ ਉਹਦੇ ਮਨ ਦੀ ਗੱਲ ਜਾਣਨ ਲਈ ਆਖਿਆ। ਮੈਨੂੰ ਲੱਗਦਾ ਇਹਨਾਂ 2 ਸਾਲਾਂ 'ਚ ਮੇਰੇ ਪਾਪਾ ਕਿੱਧਰੋਂ ਆ ਜਾਣਗੇ, ਸਿਮਰਨ ਨੇ ਜਦੋਂ ਆਖਿਆ ਉਹਦੇ ਮਾਮਾ ਜੀ ਜਿਵੇਂ ਸੁੰਨ ਨਹੀਂ ਹੋ ਗਏ। ਸ਼ਾਇਦ ਉਹ ਸੋਚਦੇ ਸੀ ਜਿਸ ਆਦਮੀ ਦਾ ਇਸ ਘਰ 'ਚ ਕਦੇ ਜ਼ਿਕਰ ਨਹੀਂ ਕੀਤਾ ਜਾਂਦਾ, ਸਿਮਰਨ ਦੇ ਮਨ ਵਿੱਚ ਵੀ ਉਹਦਾ ਕੋਈ ਜ਼ਿਕਰ ਨਹੀਂ ਹੋਣਾ। ਉਹਦੇ ਸੀਨੇ 'ਚ ਦਿਲ ਹੁੰਦਾ ਤਾਂ ਇੰਨਿਆਂ ਵਰ੍ਹਿਆਂ 'ਚ ਆ ਕੇ ਕਦੇ ਤੇਰੀ ਸਾਰ ਨਾ ਲੈਂਦਾ, ਬੇਜੀ ਨੇ ਅੱਖਾਂ ਭਰ ਕੇ ਆਖਿਆ। ਠੀਕ ਹੈ ਸਿਮਰਨ, ਤੂੰ ਆਪਣੀ ਰਿਸਰਚ ਵੀ ਪੂਰੀ ਕਰ ਲੈ ਅਤੇ ਆਪਣੇ ਪਾਪਾ ਨੂੰ ਵੀ ਉਡੀਕ ਲੈ। ਉਹਦੇ ਮਾਮਾ ਜੀ ਨੇ ਸਿਰਫ ਮਾਮੇ ਵਾਲੀ ਸੀਮਾ ਅੰਦਰ ਸਿਮਟਦਿਆਂ ਜਿਸ ਰੌਂ 'ਚ ਆਖਿਆ, ਸਿਮਰਨ ਨੂੰ ਲੱਗਿਆ ਉਹਨੂੰ ਪਾਪਾ ਦਾ ਜ਼ਿਕਰ ਨਹੀਂ ਸੀ ਕਰਨਾ ਚਾਹੀਦਾ। ਉਸ ਸ਼ਖਸ ਨੇ ਸ਼ਾਇਦ ਇਹਨਾਂ ਨੂੰ ਜਾਣੇ ਅਣਜਾਣੇ ਬਹੁਤ ਦੁੱਖ ਦਿੱਤਾ ਹੈ ਅਤੇ ਹੁਣ ਉਹਦੇ ਜ਼ਿਕਰ ਨਾਲ ਹੀ ਘਾਹ ਉੱਛੜ ਜਾਂਦੇ ਨੇ। ਨਹੀਂ ਮਾਮਾ ਜੀ, ਉਂਝ ਜੋ ਤੁਸੀਂ ਠੀਕ ਸਮਝੋਗੇ ਮੈਂ ਉਹ ਵੀ ਕਰਨ ਨੂੰ ਤਿਆਰ ਹਾਂ, ਸਿਮਰਨ ਬੋਲੀ। ਨਹੀਂ ਸਿਮਰਨ, ਤੇਰਾ ਪਹਿਲਾ ਜਵਾਬ ਡਾਕਟਰ ਅਮਰ ਦੀ ਧੀ ਦਾ ਜਵਾਬ ਸੀ ਅਤੇ ਦੂਜਾ ਜਵਾਬ ਸੀਮਾ ਦੀ ਧੀ ਦਾ ਜਵਾਬ ਹੈ। ਮੈਂ ਚਾਹੁੰਦਾ ਤੂੰ ਆਪਣੇ ਜਵਾਬ ਤਲਾਸ਼ ਕਰ। ਉਹਦੇ ਮਾਮਾ ਜੀ ਨੇ ਜਦੋਂ ਆਖਿਆ ਉਹ ਹੈਰਾਨ ਹੀ ਹੋ ਗਈ। ਉਸ ਦਿਨ ਦਿੱਲੀ ਆ ਗਏ। ਆਉਣ ਵੇਲੇ ਸਿਮਰਨ 4 ਕੁ ਦਿਨ ਦੀ ਛੁੱਟੀ ਲਿਖ ਕੇ ਯੂਨੀਵਰਸਿਟੀ ਭੇਜ ਆਈ ਸੀ। ਪਤਾ ਨਹੀਂ ਕਿਉਂ ਇਸ ਵਾਰੀ ਦਿੱਲੀ ਦੀ ਭੀੜ ਵਿੱਚ ਗੁਆਚ ਜਾਣਾ ਉਹਨੂੰ ਚੰਗਾ ਲੱਗਿਆ। ਉਹਦੀ ਮਾਮੀ ਜੀ ਨੇ ਉਸ ਪਾਇਲਟ ਲੜਕੇ ਬਾਰੇ ਕੋਈ ਗੱਲ ਨਾ ਕੀਤੀ, ਸ਼ਾਇਦ ਮਾਮਾ ਜੀ ਨੇ ਮਨ੍ਹਾ ਕਰਤਾ ਸੀ। ਮਾਮਾ ਜੀ ਦੀਆਂ ਧੀਆਂ ਪਿੰਕੀ ਅਤੇ ਰਿਸ਼ਮ ਨੇ ਕਾਲਜ ਦੀਆਂ ਫਿਲਮਾਂ ਦੀਆਂ, ਸੰਗੀਤ ਸੰਮੇਲਨ ਦੀਆਂ, ਡਿਨਰ ਪਾਰਟੀ ਦੀਆਂ, ਪਿੰਡੋਂ ਆਉਣ ਵਾਲੇ ਰਿਸ਼ਤੇਦਾਰ ਮਹਿਮਾਨਾਂ ਦੀਆਂ ਕਿੰਨੀਆਂ ਹੀ ਜਮ੍ਹਾਂ ਕੀਤੀਆਂ ਹੋਈਆਂ ਗੱਲਾਂ, ਮਸਾਲੇ ਲਾ ਲਾ ਸੁਣਾਈਆਂ। ਉਹਨਾਂ ਦੇ ਕਾਲਜ ਦੀ ਇੱਕ ਕੁੜੀ ਬੰਬਈ ਐਕਟ੍ਰੈਸ ਬਣਨ ਚਲੀ ਗਈ, ਪਿੱਛੋਂ ਉਹਨਾਂ ਸੱਤਿਆਜੀਤ ਰੇ ਦੀਆਂ 2 ਫਿਲਮਾਂ ਦੇਖ ਲਈਆਂ ਸਨ। ਸੰਗੀਤ ਸੰਮੇਲਨ ਉੱਪਰ ਪਾਕਿਸਤਾਨ ਤੋਂ ਮਹਿੰਦੀ ਹਸਨ ਆਇਆ ਸੀ। ਡੈਡੀ ਦੇ ਦੋਸਤ ਦਾ ਇੱਕ ਲੜਕਾ ਜਰਮਨੀ ਕੋਰਸ ਕਰਨ ਗਿਆ, ਜਰਮਨ ਕੁੜੀ ਵਿਆਹ ਲਿਆਇਆ ਸੀ ਜਿਹੜੀ ਹਿੰਦੀ ਪੰਜਾਬੀ ਤਾਂ ਕੀ ਅੰਗਰੇਜ਼ੀ ਵੀ ਨਹੀਂ ਸੀ ਜਾਣਦੀ। ਅਤੇ ਬੇਜੀ ਦੇ ਪੇਕਿਆਂ ਤੋਂ ਜਿਹੜਾ ਬੁੜਾ ਆਪਣੇ ਮੁੰਡੇ ਨੂੰ ਨੌਕਰ ਕਰਵਾਉਣ ਆਇਆ ਸੀ, ਸਵੇਰੇ ਉਹਦੇ ਬਿਸਤਰੇ ਉੱਪਰ ਜੂੰ ਤੁਰੀ ਜਾ ਰਹੀ ਸੀ, ਆਦਿ ਸਭ ਗੱਲਾਂ ਉਹਨਾਂ ਸਿਮਰਨ ਨੂੰ ਦੱਸੀਆਂ। ਮਾਮੀ ਜੀ ਨੇ ਸਿਮਰਨ ਲਈ ਨਵਾਂ ਸੂਟ ਲੈ ਕੇ ਰੱਖਿਆ ਸੀ ਅਤੇ ਆਖਦੇ ਸੀ ਮੇਰੀ ਧੀ ਤਾਂ ਸਿਮਰਨ ਹੀ ਹੈ, ਪਿੰਕੀ ਅਤੇ ਰਿਸ਼ਮ ਤਾਂ ਆਪਣੇ ਡੈਡੀ ਦੀਆਂ ਧੀਆਂ ਨੇ। ਇਸ ਗੱਲ ਦੀ ਪਿੰਕੀ ਅਤੇ ਰਿਸ਼ਮ ਪਹਿਲੇ ਵੀ ਸ਼ਿਕਾਇਤ ਕਰਦੀਆਂ ਹੁੰਦੀਆਂ ਸਨ ਕਿ ਮੰਮੀ
दीदी नू बहुत प्यार करती है, इसीलिए हर वधिया चीज़ उसे लिए रख लेंदी है। सिमरन सोचती कि सब पिछले जन्मां दे संस्कार ने, नहीं तो इस जन्म मैं मामी जी दी कौन आ, ते भी तो पिछले जन्मां दे संस्कार ही होने ने कि मेरी मम्मी बहुत छेती सब नाल अपना हिसाब किताब पूरा करके चली गई, पर उसनू इउं नहीं सी जाना करना चाहिए। इन्हीं दिनी अचानक उहदे वलैत वाले कुकू मासी जी आ गए, नाल उहनां दा वड्डा लड़का। वो अपने लड़के का किसी हिंदुस्तानी लड़की नाल विआह करना चाहते सन, इसीलिए उन्होंने हिंदुस्तानी कुड़ियां विखाउण आए सन। सिमरन ने उन्होंने पहली बार देखा सी। सिमरन बिल्कुल सीमा वर्गी है। उन्होंने अखां भर के आख्या, तू मैनू कदे खत क्यों नहीं लिखिया, तू मैनू अपनियां तस्वीरां भेजणियां सन, मैनू तां लगदा ही नहीं सी तू एड्डी वड्डी हो गई होएंगी। उहदे सिर उत्ते हथ फेरदिआं मासी जी बार बार आख रहे सन। लड़का उन्हां दा इंजीनियर सी, सोहणा सुनखा सी, चंगा ही होणा जिहड़ा माँ दे आखे हिंदुस्तानी कुड़ी नाल विआह कराउण आ गया सी। कोई विलैती कुड़ी नहीं पसंद आई, सिमरन ने सुरिंदर भाव शहरी तो पुछया। मैं टैंपरेरी विआह नहीं ना करना चाहुंदा, उत्थों दीआं कुड़ियां नाल सब विआह टैंपरेरी हुंदे ने, शहरी ने जवाब दित्ता। चंगा सगों मेच ना आया तां लाह के परां रख देण च औख नहीं हुंदी, सिमरन ने हस के कहा। फिर सारी उम्र मेच बेमेच दे चक्करां च पए रहिंदे हो, शहरी ने दलील दित्ती। इत्थे नालों तां चंगा है, इत्थे तां कदे सिर वढ के ते कदे पैर वढ के बंदे नूं रिश्ते दे मेच दा रख्या जांदा है, सिमरन ने जदों आख्या। शहरी बहुत ध्यान नाल उस वल तां झाकिया ते बोलिया, तैनूं इह सब कुछ किवें पता है, पिछले जन्मां तों? उन्हें हस के कहा, इह इक गैर विज्ञानिक गल है, इस लई कि विज्ञान अजे इस सच दा समर्थन करन जोगा नहीं। तू किवें कह सकदी है कि सच है, इसलिए कि मैनू पता है, किवें पता है, पिछले जन्मां तों? उन्हें फिर हस के कहा। माँ सिमरन दी अखां च अजीब किस्म दी चमक है, जिवें रेडियम लग्या होवे। उस वल झाक के शहरी ने अपनी माँ नूं आख्या, इहदी माँ दी अखां विच वी इसे किस्म दी चमक सी। साडा कुल पुरोहित रामचंद आखदा हुंदा सी, इहदी अंदरली रूह दी रोशनी है, इहदे दिमाग दा चानण है। असीं हसदे हुंदे सी बई हाँ, इहदे दिमाग अंदर बिजली दा वड्डा लाटू लग्या होया, लगदा है माँ इहदी अपनी रूह दी रोशनी ते दिमाग दा चानण इहनूं दे गई है। शक्ल वी इन बिन उसे वर्गी है, सिमरन दी मासी ने दस्या। तूं किहो जिहे लड़के नाल विआह करवाउणा पसंद करेंगी, शहरी ने उहनूं पुछया। जिहड़ा बुद्धू होवे, उहने दस्या। क्यों? क्योंकि मैं बुद्धू नहीं। मैं उत्थे वलैत विच कोई बुद्धू लब्भा? उहने पुछया। नहीं। क्यों? वलैत विच लोग गमलियां चुगदे ने, जमीन च नहीं। सिमरन यू आर वंडरफुल। हाँ मैनू पता है, उन्हें जदों आख्या वह किन्ना चिर उहदे वल वेखता रहा। अगले दिन सिमरन ते बेजी पटियाले नू आ गए। आउण वेले किन्नियां ही चीज़ां उहदी मासी जी ने उहनू दित्तियां, सेंट, लिपस्टिकां, स्वैटर ते छोटा जिहा टेप रिकॉर्डर। अपने विआह ते मैनू सद्देंगे ना? उहनां दे जाण वेले शहरी ने उदास जिहा हो के उहनू पुछया। छेती छेती कोई संभावना नहीं, सिमरन ने हंस के कहा। क्यों? क्योंकि मैं विआह उस बंदे नाल करना चाहांगी जिहड़ा खुद बंदा होवे ते मैनूं औरत समझे। तेरे ख्याल च बंदे बंदे ने? बहुते आदमी प्रोफेसर, डॉक्टर, इंजीनियर, अफसर, क्लर्क, मजदूर, दुकानदार, इत्थों तक कि कलाकार तां हुंदे ने, पर बंदे नहीं। इउं तां कोई बंदा आख सकदा औरत औरत नहीं हुंदी, शहरी ने उसे दी दलील नूं उहदे अगे रखिया। हाँ औरत कुछ नहीं हुंदी, सिर्फ गिली मिट्टी की मूर्ति हुंदी है। जिहड़ी औरत गिली मिट्टी की मूर्ति बनन तो इनकारी हो जाए, उहनू उहदा मर्द भुंजे पटका मारदा है। मैनू ना गिली मिट्टी की मूर्ति बनना मंजूर है ते ना भुंजे पटकिया जाना। यह सब तैनू किवें पता है, शहरी ने पुछया। पिछले जन्मां तो, सिमरन ने हस के आख्या। इहदा मतलब है सारी उम्र इकली कट देवेंगी? घट तो घट अपने आप का साथ तो होएगा। यह सुन के शहरी सोचां जिहियां च पै गया। इस तो मगरों एक महीना उहदी मासी ते शहरी इंडिया रहे, कई कुड़ियां देखियां, पर शहरी दी कोई कुड़ी पसंद नहीं आई सी। वह बिना विआह कीते परत गया। सिमरन नूं पता सी उहनूं कोई भी कुड़ी पसंद नहीं आएगी। दिल्ली तो जदों सिमरन दे बेजी परत के आए तां माली ने उहदे नाम दी एक चिट्ठी लिया के दित्ती। उल्टा के देखी पिछले पासे लिखिया होया सी डैडी। पल दे पल लई पता नहीं किन्ना कुछ सिमरन दे मन अंदर जागिया ते किन्ना कुछ उहदे अंदर बुझिया।
ਉਹਨੂੰ ਲੱਗਿਆ ਪਤਾ ਨਹੀਂ ਕਿਸ ਦੇਸ਼ ਚੋਂ, ਕਿਸ ਸਦੀ ਚੋਂ, ਕਿਸ ਭਟਕਣ ਚੋਂ ਪਾਪਾ ਨੇ ਉਹਨੂੰ ਜਿਵੇਂ ਆਵਾਜ਼ ਦਿੱਤੀ ਸੀ, ਇਸ ਚਿੱਠੀ ਨੂੰ ਜਿਵੇਂ ਉਹਨੇ ਹਮੇਸ਼ਾ ਹਮੇਸ਼ਾ ਉਡੀਕਿਆ ਸੀ, ਉਹਦੀਆਂ ਅੱਖਾਂ ਦੇ ਕੋਇਆਂ ਵਿੱਚੋਂ ਬੇਮਲੂਮ ਜਿਹਾ ਪਾਣੀ ਸਿੰਮ ਆਇਆ। ਚਿੱਠੀ ਲੈ ਕੇ ਉਹ ਆਪਣੇ ਕਮਰੇ 'ਚ ਆ ਗਈ। ਆਪਣੇ ਪਾਪਾ ਨਾਲ ਉਹ ਜਿਵੇਂ ਇਕੱਲੀ ਬੈਠ ਕੇ ਦੁੱਖ ਸੁੱਖ ਕਰਨਾ ਚਾਹੁੰਦੀ ਸੀ। ਚਿੱਠੀ ਖੋਲ੍ਹੀ, ਲਿਖਿਆ ਸੀ, ਪਿਆਰੀ ਸਿਮਰਨ, ਉਹਦੀਆਂ ਅੱਖਾਂ ਭਰ ਆਈਆਂ। ਇੱਕ ਉਦਾਸ ਅਧਖੜ ਬਾਪ ਦਾ ਕੰਬਦਾ ਹੱਥ ਜਿਵੇਂ ਉਹਦਾ ਸਿਰ ਪਲੋਸਣ ਲਈ ਉੱਠਿਆ ਸੀ। ਅੱਗੇ ਪੜ੍ਹਿਆ ਲਿਖਿਆ ਸੀ, ਪਿਆਰੀ ਸਿਮਰਨ ਮਾਫ਼ ਕਰੀ, ਅੱਜ ਮੈਂ ਤੁਹਾਨੂੰ ਦੀ ਥਾਂ ਤੈਨੂੰ ਕਰਕੇ ਸੰਬੋਧਨ ਕਰਨ ਲੱਗਿਆ ਹਾਂ। ਤੂੰ ਕਈ ਦਿਨ ਯੂਨੀਵਰਸਿਟੀ ਨਹੀਂ ਆਈ, ਮੇਰਾ ਉੱਕਾ ਮਨ ਨਹੀਂ ਲੱਗਿਆ। ਜੇ ਜਾਣਾ ਹੀ ਸੀ ਤਾਂ ਮੈਨੂੰ ਦੱਸ ਦਿੰਦੀ, ਮੈਂ ਵੀ ਕਿਧਰੇ ਜਾਣ ਦਾ ਪ੍ਰੋਗਰਾਮ ਬਣਾ ਲੈਂਦਾ। ਤੇਰੇ ਕੋਲੋਂ ਕੁਝ ਦਿਨ ਦੂਰ ਰਹਿ ਕੇ ਮਹਿਸੂਸ ਹੋਇਆ ਕਿ ਤੂੰ ਮੇਰੇ ਲਈ ਕੀ ਕੁਝ ਹੈ, ਜਾਣਦਾ ਹਾਂ। ਅੱਗੋਂ ਚਿੱਠੀ ਪੜ੍ਹਨੀ ਛੱਡ, ਸਿਮਰਨ ਨੇ ਅਖੀਰ 'ਚ ਲਿਖਿਆ ਨਾਮ ਪੜ੍ਹਿਆ, ਬਲਦੇਵ। ਲਿਫਾਫੇ ਨੂੰ ਉਲਟਾ ਪੁਲਟਾ ਕੇ ਦੇਖਿਆ, ਉੱਥੇ ਉਸੇ ਤਰ੍ਹਾਂ ਡੈਡੀ ਲਿਖਿਆ ਹੋਇਆ ਸੀ। ਲਿਫਾਫਾ ਸਿੱਧਾ ਕਰਕੇ ਸਿਰਨਾਵਾਂ ਫਿਰ ਪੜ੍ਹਿਆ, ਉਹਦਾ ਹੀ ਸਿਰਨਾਵਾਂ ਸੀ। ਸਿਮਰਨ ਨੂੰ ਜਿਵੇਂ ਆਪਣੇ ਆਪ ਉੱਪਰ ਚਿੱਕੜ ਜਿਹੇ ਦੇ ਛਿੱਟੇ ਪੈ ਗਏ ਮਹਿਸੂਸ ਹੋਏ। ਸਾਰੀ ਚਿੱਠੀ ਬਿਨਾਂ ਪੜ੍ਹਿਆ ਹੀ ਪਾੜ ਕੇ ਉਹਨੇ ਬਾਹਰ ਵਗਾ ਮਾਰੀ। ਕਿਸ ਦੀ ਚਿੱਠੀ ਹੈ? ਕੁਝ ਚਿਰ ਮਗਰੋਂ ਬੇਜੀ ਨੇ ਆ ਕੇ ਪੁੱਛਿਆ। ਯੂਨੀਵਰਸਿਟੀ ਤੋਂ ਕਿਸੇ ਲੜਕੇ ਦੀ ਸੀ, ਉਹਨੇ ਸੱਚੋ ਸੱਚ ਦੱਸ ਦਿੱਤਾ। ਤੂੰ ਜਵਾਬ ਨਾ ਦੇਈਂ ਕਿਸੇ ਦੀ ਵੀ ਚਿੱਠੀ ਦਾ, ਜ਼ਮਾਨਾ ਬਹੁਤ ਮਾੜਾ ਹੈ, ਸਾਰੀ ਉਮਰ ਲਈ ਅਗਲੇ ਸਬੂਤ ਰੱਖ ਲੈਂਦੇ ਨੇ। ਕੀ ਲਿਖਦਾ? ਬਾਹਰ ਲਿਫਾਫੇ 'ਤੇ ਲਿਖਿਆ ਸੀ ਡੈਡੀ, ਅਤੇ ਅੰਦਰ ਲਿਖਦਾ ਤੂੰ ਇੰਨੇ ਦਿਨ ਤੋਂ ਆਈ ਨਹੀਂ, ਮੈਂ ਉਦਾਸ ਹੋ ਗਿਆ। ਕਿਸੇ ਦੀਆਂ ਗੱਲਾਂ 'ਚ ਨਾ ਆ ਜਾਈ, ਅੱਜ ਕੱਲ੍ਹ ਦੇ ਲੋਕ ਕਹਿੰਦੇ ਕੁਛ ਨਹੀਂ, ਕਮਾਉਂਦੇ ਕੁਛ ਨਹੀਂ, ਕਈ ਗੱਲਾਂ 'ਚ ਤੂੰ ਵੀ ਆਪਣੀ ਮਾਂ ਵਾਂਗੂ ਜਮ੍ਹਾਂ ਹੀ ਭੋਲੀ ਹੈ। ਬੇਜੀ ਨੇ ਬਸ ਇੰਨਾ ਹੀ ਆਖਿਆ ਅਤੇ ਚਲੇ ਗਏ। ਬਲਦੇਵ ਨੇ ਆਪਣੀ ਖੋਜ ਲਈ ਵਿਸ਼ਾ ਚੁਣਿਆ ਹੋਇਆ ਸੀ ਗਾਂਧੀ ਜੀ ਦੀ ਸਵੈ ਜੀਵਨੀ, ਮਾਈ ਐਕਸਪੈਰੀਮੈਂਟ ਵਿਦ ਟਰੁੱਥ। ਅਗਲੇ ਦਿਨ ਯੂਨੀਵਰਸਿਟੀ ਜਾ ਕੇ ਸਿਮਰਨ ਲਾਇਬ੍ਰੇਰੀ 'ਚ ਹਮੇਸ਼ਾ ਵਾਲੀ ਥਾਂ 'ਤੇ ਪੜ੍ਹਨ ਨਾ ਬੈਠੀ, ਸਗੋਂ ਟੈਕਸਟ ਬੁੱਕ ਸੈਕਸ਼ਨ ਵਿੱਚੋਂ ਕਿੰਨਾ ਹੀ ਚਿਰ ਕੁਝ ਜ਼ਰੂਰੀ ਕਿਤਾਬਾਂ ਲੱਭਦੀ ਰਹੀ। ਜੋ ਲੱਭੀਆਂ ਉਹਨਾਂ ਵਿੱਚੋਂ ਕਾਫੀ ਸਫ਼ੇ ਪਾਟੇ ਹੋਏ ਸਨ ਅਤੇ ਬਾਕੀ ਲੱਭ ਹੀ ਨਹੀਂ ਰਹੀਆਂ ਸਨ। ਪਰੇਸ਼ਾਨ ਜਿਹੀ ਦੇਖ ਉਹਦੇ ਡਿਪਾਰਟਮੈਂਟ ਦੇ ਡਾਕਟਰ ਸਿੱਧੂ ਨੇ ਕੋਈ ਕਿਤਾਬ ਲੈਣ ਆਏ ਨੇ ਪੁੱਛਿਆ, ਬੇਟੀ ਕੀ ਲੱਭ ਰਹੀ ਹੈ? ਪਹਿਲਾਂ ਤਾਂ ਉਹਦੇ ਬੇਟੀ ਆਖਣ ਉੱਪਰ ਸਿਮਰਨ ਹੈਰਾਨ ਹੋਈ, ਕਿਉਂਕਿ ਇੱਥੇ ਲੋਕ ਰਿਸ਼ਤਿਆਂ 'ਚ ਨਹੀਂ ਜਿਉਂਦੇ। ਫਿਰ ਲਿਸਟ ਉਹਦੇ ਅੱਗੇ ਕਰਕੇ ਆਖਿਆ, ਸਰ ਕੁਝ ਕਿਤਾਬਾਂ ਚਾਹੀਦੀਆਂ ਸੀ। ਲਿਸਟ ਲੈ ਕੇ ਉਹਨੇ ਦੇਖੀ, ਦੋ ਕਿਤਾਬਾਂ ਅੱਗੇ ਕਾਟੇ ਲਾ ਦਿੱਤੇ ਅਤੇ ਦੱਸਿਆ ਕਿ ਇਹ ਕੈਟਾਲੋਗ ਵਿੱਚ ਤਾਂ ਹਨ ਪਰ ਲਾਇਬ੍ਰੇਰੀ ਵਿੱਚ ਨਹੀਂ, ਸ਼ਾਇਦ ਕੋਈ ਚੁਰਾ ਕੇ ਲੈ ਗਿਆ। ਤਿੰਨ ਕਿਤਾਬਾਂ ਉਹਨੇ ਥਾਂ ਕੁ ਥਾਂ ਪਈਆਂ ਲੱਭ ਦਿੱਤੀਆਂ ਅਤੇ ਦੋ ਸੈਂਟਰਲ ਲਾਇਬ੍ਰੇਰੀ ਵਿੱਚ ਦੱਸੀਆਂ ਅਤੇ ਕੁਝ ਹੋਰ ਕਿਤਾਬਾਂ ਦੇ ਨਾਂ ਵੀ ਲਿਖਵਾ ਦਿੱਤੇ ਜਿਹੜੇ ਸਿਮਰਨ ਦੇ ਕੰਮ ਦੀਆਂ ਸਨ ਪਰ ਉਹਨੂੰ ਨਹੀਂ ਸੀ ਪਤਾ। ਇੰਨੇ ਨੂੰ ਬਲਦੇਵ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ ਕਿ ਉਹ ਟੈਕਸਟ ਬੁੱਕ ਸੈਕਸ਼ਨ 'ਚ ਹੀ ਆ ਪਹੁੰਚਿਆ। ਹੈੱਡ ਸਾਹਿਬ ਬੁਲਾਉਂਦੇ ਨੇ ਤੁਹਾਨੂੰ, ਉਹਨੇ ਆਖਿਆ। ਕੀ ਗੱਲ? ਸਿਮਰਨ ਨੇ ਜ਼ਰਾ ਰੁਖਾਈ ਨਾਲ ਪੁੱਛਿਆ। ਇਹ ਤਾਂ ਪਤਾ ਨਹੀਂ। ਉਹ ਡਾਕਟਰ ਸਿੱਧੂ ਦਾ ਧੰਨਵਾਦ ਕਰਕੇ ਕਾਊਂਟਰ ਤੋਂ ਕਿਤਾਬਾਂ ਇਸ਼ੂ ਕਰਵਾ ਕੇ ਉੱਥੇ ਆ ਗਈ। ਲਾਇਬ੍ਰੇਰੀ ਦੇ ਬਾਹਰ ਆ ਕੇ ਬਲਦੇਵ ਉੱਚੀ ਉੱਚੀ ਹੱਸ ਪਿਆ ਅਤੇ ਬੋਲਿਆ, ਤੁਸੀਂ ਵੀ ਅਜੀਬ ਹੋ, ਡਾਕਟਰ ਸਿੱਧੂ ਦੇ ਸਾਹਮਣੇ ਪੁੱਛਣ ਲੱਗ ਪਏ ਕੀ ਕੰਮ ਹੈ। ਮੈਂ ਤਾਂ ਬੁਲਾ ਕੇ ਲਿਆਉਣ ਦਾ ਬਹਾਨਾ ਬਣਾਇਆ ਸੀ। ਸਿਮਰਨ ਹਰਖ ਕੇ ਉਸ ਵੱਲ ਝਾਕੇ, ਪਲੀਜ਼ ਸਿਮਰਨ ਨਾਰਾਜ਼ ਨਾ ਹੋਵੋ, ਇੰਨੇ ਦਿਨ ਅੱਗੇ ਨਹੀਂ ਆਏ, ਬਲਦੇਵ ਨੇ ਤਰਲੇ ਵਾਂਗ ਆਖਿਆ। ਸਿਮਰਨ ਨੇ ਕੋਈ ਉੱਤਰ ਨਾ ਦਿੱਤਾ। ਸਿਮਰਨ ਲਾਇਬ੍ਰੇਰੀ ਵੱਲ ਮੁੜਨ ਹੀ ਵਾਲੀ ਸੀ ਕਿ ਬਲਦੇਵ ਮੂਹਰੇ ਹੋ ਗਿਆ ਅਤੇ ਬੋਲਿਆ, ਪਲੀਜ਼ ਸਿਮਰਨ ਮੇਰੀ ਗੱਲ ਤਾਂ ਸੁਣੋ, ਆਪਾਂ ਬਸ 2 ਮਿੰਟ ਕੌਫੀ ਪੀਣ ਚੱਲਦੇ ਹਾਂ, ਮੇਰਾ ਕੌਫੀ ਪੀਣ 'ਤੇ ਮਨ ਨਹੀਂ। ਚਲੋ ਚਾਹ ਪੀ ਲਵਾਂਗੇ। ਚਾਹ ਵੀ ਨਹੀਂ ਪੀਣੀ, ਸਿਮਰਨ ਨੇ ਉਸੇ ਤਰ੍ਹਾਂ ਸੰਜੀਦਗੀ ਨਾਲ ਆਖਿਆ। ਨਾਰਾਜ਼ ਹੋ? ਸੋ ਹੱਥ ਜੋੜ ਕੇ ਮਾਫ਼ੀ ਮੰਗ ਲੈਣਾ, ਖੱਤ ਮਿਲ ਗਿਆ ਸੀ ਜਿਸ ਉੱਪਰ ਡੈਡੀ ਲਿਖਿਆ ਹੋਇਆ ਸੀ? ਡੈਡੀ ਤਾਂ ਇਸ ਲਈ ਲਿਖਿਆ ਸੀ ਵੀ ਫਿਰ ਖੱਤ ਨੂੰ ਕੋਈ ਖੋਲ੍ਹਦਾ ਨਹੀਂ, ਮੈਂ ਬਿਨਾਂ ਪੜ੍ਹਿਆਂ ਫਾੜ ਕੇ ਸੁੱਟ ਦਿੱਤਾ ਸੀ, ਤਦ ਹੀ ਨਾਰਾਜ਼ ਹੋ। ਪਰ ਮੈਂ ਤਾਂ ਉਸ ਵਿੱਚ ਕੁਝ ਨਹੀਂ ਸੀ ਲਿਖਿਆ ਸਿਵਾਏ ਇਸ 'ਤੇ ਕਿ ਅਸੀਂ ਤੁਹਾਨੂੰ ਬਹੁਤ ਮਿਸ ਕਰਦੇ ਰਹੇ। ਮਿਸਟਰ ਬਲਦੇਵ, ਡੋਂਟ ਟਾਕ ਰਬਿਸ਼, ਆਖਦੀ ਸਿਮਰਨ ਲਾਇਬ੍ਰੇਰੀ ਦੇ ਅੰਦਰ ਚਲੀ ਗਈ। ਬਲਦੇਵ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਕੀ ਕਰੇ, ਸਾਹਮਣੇ ਡਾਕਟਰ ਖੇੜਾ ਆ ਰਹੇ ਸੀ। ਬਲਦੇਵ ਨੇ ਹੱਥ ਜੋੜ ਕੇ ਵਿਸ਼ ਕੀਤਾ, ਸੁਣਾ ਬਈ, ਤੇਰੀ ਮਾਈ ਐਕਸਪੈਰੀਮੈਂਟਸ ਵਿਦ ਟਰੁੱਥ ਦਾ ਕੀ ਬਣ ਰਿਹਾ? ਉਹਨੇ ਬਲਦੇਵ ਤੋਂ ਪੁੱਛਿਆ। ਗਾਂਧੀ ਨੇ ਆਪਣੇ ਐਕਸਪੈਰੀਮੈਂਟਸ ਕੀਤੇ ਸੀ ਸਰ, ਅਸੀਂ ਆਪਣੇ ਕਰ ਰਹੇ ਹਾਂ, ਬਾਕੀ ਟਰੁੱਥ ਵੀ ਤਾਂ ਹਰ ਬੰਦੇ ਦਾ ਆਪਣਾ ਆਪਣਾ ਹੁੰਦਾ, ਬਲਦੇਵ ਨੇ ਹੱਸ ਕੇ ਆਖਿਆ। ਐਕਸਪੈਰੀਮੈਂਟਸ ਹੀ ਕਰਦੇ ਰਹੋਗੇ ਕਿ ਕੰਮ ਵੀ ਕਰੋਗੇ? ਡਾਕਟਰ ਖੇੜਾ ਬੋਲਿਆ,
ਕੰਮ ਦਾ ਕੀ ਹੈ ਸਰ? ਕੋਈ ਯੂਨੀਵਰਸਿਟੀ ਵਿੱਚ ਥੀਸਿਸ ਲਿਖਿਆ ਲਿਖਾਇਆ 5,000 ਨੂੰ ਮਿਲ ਜਾਂਦਾ ਹੈ। ਬਲਦੇਵ ਨੇ ਆਖਿਆ, ਥੀਸਿਸ ਤਾਂ ਮਿਲ ਜਾਂਦਾ ਹੈ ਪਰ ਬੱਚੂ ਅਕਲ ਨਹੀਂ, 5,000 ਨੂੰ ਮਿਲ ਜਾਂਦੀ। ਡਿਗਰੀਆਂ ਨੌਕਰੀਆਂ ਅਤੇ ਤਰੱਕੀਆਂ ਲਈ ਸਰ ਅਕਲ ਦੀ ਲੋੜ ਨਹੀਂ ਹੁੰਦੀ, ਬਲਦੇਵ ਨੇ ਹੱਸ ਕੇ ਆਖਿਆ। ਨਸਕੇ ਪਹਿਲਾਂ ਹੀ ਜਾਣ ਲਏ ਨੁਸਖੇ ਪਹਿਲਾਂ ਹੀ ਜਾਣ ਲਏ ਡਾਕਟਰ ਖੇੜਾ ਅਗਾਂਹ ਤੁਰਦੇ ਹੋਏ ਬੋਲੇ। ਬਲਦੇਵ ਅਜੇ ਵੀ ਸ਼ਸ਼ੋਪੰਚ ਖੜਾ ਸੋਚ ਰਿਹਾ ਸੀ ਕਿ ਹੁਣ ਕੀ ਕਰੇ। ਅੰਗ 6 ਜਦੋਂ ਦੀ ਸਿਮਰਨ ਪਟਿਆਲੇ ਆਈ ਸੀ ਰਾਤ ਨੂੰ ਉਹਨੂੰ ਭੂਤ ਅਤੇ ਭਵਿੱਖ ਅਜੀਬ ਤਰ੍ਹਾਂ ਦੇ ਰਲ ਗੱਢ ਹੋ ਕੇ ਟੁੱਟੇ ਭੱਜੇ ਜਿਹੇ ਸੁਪਨੇ ਆਉਂਦੇ ਰਹਿੰਦੇ, ਜਿਵੇਂ ਤਲਾਅ ਦੇ ਟਿੱਕੇ ਪਾਣੀਆਂ 'ਚ ਕਿਸੇ ਨੇ ਕੰਕਰ ਮਾਰ ਦਿੱਤਾ ਹੋਵੇ। ਸਵੇਰੇ ਉਹ ਇਉਂ ਥੱਕੀ ਟੁੱਟੀ ਜਾਗਦੀ ਜਿਵੇਂ ਸਾਰੀ ਰਾਤ ਔਜੜ ਰਾਹਾਂ 'ਤੇ ਤੁਰਦੀ ਰਹੀ ਹੋਵੇ। ਸੁਪਨੇ ਵਿੱਚ ਹੀ ਕਈ ਵਾਰ ਉਹ ਉੱਪਰੀਆਂ ਥਾਵਾਂ ਦੇਖਦੀ ਅਤੇ ਸੁਪਨੇ ਵਿੱਚ ਹੀ ਆਖਦੀ, ਇੱਥੇ ਤਾਂ ਮੈਂ ਪਹਿਲੇ ਵੀ ਆਈ ਹੋਈ ਹਾਂ। ਕਦੇ ਕਦੇ ਸੁਪਨਿਆਂ 'ਚੋਂ ਇੰਨੀ ਉਲਝ ਜਾਂਦੀ ਕੁਝ ਚਿਰ ਪਤਾ ਹੀ ਨਾ ਲੱਗਦਾ ਸੱਚ ਕਿਸ ਪਾਸੇ ਹੈ, ਜਾਗਣ ਤੋਂ ਪਹਿਲਾਂ ਜਾਂ ਜਾਗਣ ਤੋਂ ਪਿੱਛੋਂ। ਨਿਗਾਹ ਕਮਜ਼ੋਰ ਹੋਣ ਦੇ ਬਾਵਜੂਦ ਕਦੇ ਕਦੇ ਉਹਦੇ ਮੂੰਹ ਤੋਂ ਬੇਜੀ ਉੱਪਰੀਆਂ ਧਰਤੀਆਂ ਦੇ ਨਕਸ਼ ਪਹਿਚਾਣ ਲੈਂਦੇ ਅਤੇ ਪੁੱਛਦੇ, ਤੇਰਾ ਚੇਤਾ ਰਾਜੀ ਹੈ? ਕਦੇ ਕਦੇ ਇਉਂ ਵੀ ਹੁੰਦਾ ਕਿ ਜਦੋਂ ਉਹ ਜਾਗਦੀ ਸੂਰਜ ਬੱਦਲ ਹਵਾਵਾਂ ਫੁੱਲ ਅਤੇ ਪੰਛੀ ਸਭ ਉਹਦੀ ਦੇਹ 'ਚ ਚਹਿਚਹਾ ਰਹੇ ਹੁੰਦੇ, ਲੱਗਦਾ ਉਹ ਸੂਰਜ ਦਾ ਫੁੱਲ ਤੋੜ ਕੇ ਆਪਣੇ ਵਾਲਾਂ 'ਚ ਲਗਾ ਸਕਦੀ ਹੈ, ਬੱਦਲਾਂ 'ਤੇ ਤੁਰ ਸਕਦੀ ਹੈ, ਹਵਾਵਾਂ 'ਚ ਉੱਡ ਸਕਦੀ ਹੈ। ਉਹਨੂੰ ਲੱਗਦਾ ਬੰਦਾ ਫੁੱਲਾਂ ਦੀ ਪੰਛੀਆਂ ਦੀ ਕੋਈ ਵੀ ਜੂਨ ਜਿਉਂ ਸਕਦਾ ਹੈ। ਉਹ ਸੋਚਦੀ ਸਾਡੇ ਵਿਹੜੇ 'ਚ ਫਿਰ ਤੁਰ ਰਹੇ ਕਾਂ ਚਿੜੀਆਂ ਅਤੇ ਕਬੂਤਰ ਪਤਾ ਨਹੀਂ ਕਿਹਦੀ ਕਿਹਦੀ ਰੂਹ ਨੇ। ਉਹ ਇਹਨਾਂ ਨਾਲ ਗੱਲਾਂ ਕਰ ਸਕਦੀ ਸੀ। ਗੱਲਾਂ ਕਰਨ ਦਾ ਸਾਧਨ ਸਿਰਫ ਬੋਲੀ ਤਾਂ ਨਹੀਂ ਹੁੰਦੀ। ਕਦੇ ਕਦੇ ਉਹ ਬੇਜੀ ਨੂੰ ਦੇਖ ਕੇ ਸੋਚਦੀ ਕੌਣ ਹੈ ਇਹ ਔਰਤ? ਕਿਸੇ ਨੂੰ ਉਹਦੇ ਦਿਮਾਗ 'ਤੇ ਸ਼ੱਕ ਹੋ ਸਕਦਾ ਪਰ ਉਹਨੂੰ ਆਪਣੇ ਦਿਮਾਗ 'ਤੇ ਸ਼ੱਕ ਨਹੀਂ ਸੀ, ਸਗੋਂ ਦਿਸਦਾ ਸਭ ਸੱਚ ਮੰਨਣ ਵਾਲੇ ਲੋਕਾਂ 'ਤੇ ਉਹਨੂੰ ਸ਼ੱਕ ਹੁੰਦਾ ਸੀ। ਸਿਰਫ ਇੱਕ ਗੱਲ ਉਹਨੂੰ ਸਮਝ ਨਹੀਂ ਸੀ ਆਉਂਦੀ ਕਿ ਉਹਦੀ ਮੰਮੀ ਨੇ ਕਿਉਂ ਇਉਂ ਕਿਉਂ ਕੀਤਾ। ਉਹਨੂੰ ਲੱਗਦਾ ਜਿਵੇਂ ਉਹਦੀ ਮੰਮੀ ਇੱਕ ਨਦੀ ਸੀ ਜੋ ਮਾਰੂਥਲ ਵੱਲੋਂ ਤੁਰ ਗਈ। ਤੇਰੇ ਪਾਪਾ ਕੌਣ ਸਨ? ਮੇਰੀ ਮੰਮੀ ਨੇ ਉਹਨੂੰ ਸਮੁੰਦਰ ਕਿਵੇਂ ਸਮਝ ਲਿਆ? ਉਹ ਸੋਚਦੀ। ਕਦੇ ਕਦੇ ਮਾਰੂਥਲ ਦੀ ਰੇਤ ਵਿੱਚ ਉਹਦੇ ਪੈਰ ਸੜਨ ਲੱਗ ਜਾਂਦੇ। ਮਾਮਾ ਜੀ ਬੱਦਲ ਬਣ ਕੇ ਜੇ ਉਹਦੇ ਸਿਰ 'ਤੇ ਛਾਂ ਨਾ ਕਰੀ ਰੱਖਦੇ, ਸੜਦੇ ਪੈਰ ਪਤਾ ਨਹੀਂ ਉਹਨੂੰ ਕਿੱਧਰ ਨੂੰ ਲੈ ਜਾਂਦੇ। ਉਹਨੂੰ ਪਤਾ ਨਹੀਂ ਸੀ ਲੱਗਦਾ ਕਿ ਉਹਦੇ ਮਾਂ ਬਾਪ ਨੇ ਉਹਨੂੰ ਚੁਣਿਆ ਸੀ ਜਾਂ ਉਹਨੇ ਮਾਂ ਬਾਪ ਚੁਣੇ ਸਨ। ਸ਼ਾਇਦ ਉਹਨੇ ਉਹ ਮਾਂ ਬਾਪ ਚੁਣੇ ਸਨ, ਨਹੀਂ ਤਾਂ ਉਹਦੀ ਮੰਮੀ ਉਹਨੂੰ ਛੱਡ ਕੇ ਆਪ ਰੂਹਾਂ ਦੇ ਦੇਸ਼ ਨਾਲ ਚਲੀ ਗਈ ਹੁੰਦੀ ਅਤੇ ਪਾਪਾ ਆਪਣੇ ਮਨ ਦੇ ਦੇਸ਼ ਹੋਣ ਦੀ ਥਾਂ ਅੱਜ ਇੱਥੇ ਉਹਦੇ ਕੋਲ ਹੁੰਦਾ। ਵਿਹੜੇ 'ਚ ਲੱਗੇ ਸਭ ਸੁੱਕੇ ਹੋਏ ਵੇਲਾਂ ਬੂਟੇ ਹਰੇ ਹੋ ਗਏ ਨੇ। ਕੀ ਸਿਰਫ ਪਾਣੀ ਪਾਉਣ ਨਾਲ ਹੋ ਗਿਆ? ਨਹੀਂ, ਇਸ ਕੋਠੀ ਨੇ ਜਿਵੇਂ ਹਾਕ ਮਾਰ ਕੇ ਉਹਨੂੰ ਦਿੱਲੀਓਂ ਸੱਦ ਲਿਆ ਸੀ। ਭੂਤਾਂ ਦਾ ਵਾਸਾ ਸ਼ਾਇਦ ਉਹਨੂੰ ਬੇਚੈਨ ਕਰਦਾ ਸੀ। ਦੂਰ ਘਰਾਂ 'ਚ ਜਗਦੇ ਦੀਵੇ ਜਿਵੇਂ ਇਹਨੂੰ ਉਲਾਂਭੇ ਦਿੰਦੇ ਹੁੰਦੇ ਸਨ। ਮੈਂ ਸਿਮਰਨ ਹਾਂ ਨਾ, ਸੀਮਾ ਤਾਂ ਨਹੀਂ? ਉਹ ਸੋਚਦੀ। ਹੋ ਸਕਦਾ ਪਾਪਾ ਤੋਂ ਬਦਲਾ ਲੈਣ ਲਈ ਮੰਮੀ ਨੂੰ ਇਹੋ ਤਰੀਕਾ ਲੱਭਿਆ ਹੋਵੇ ਕਿ ਉਹ ਸੀਮਾ ਤੋਂ ਸਿਮਰਨ ਬਣ ਜਾਏ। ਜਿਸ ਨੂੰ ਪਿਆਰ ਕਰਦੀ ਹੋਵੇ ਉਸ ਲਈ ਔਰਤ ਕਿੱਡੀ ਜ਼ਾਲਮ ਵੀ ਹੋ ਸਕਦੀ ਹੈ। ਸੀਮਾ ਤਾਂ ਸਿਮਰਨ ਹੈ ਅਤੇ ਸਿਮਰਨ ਕੌਣ ਬਣ ਕੇ ਜੀਣਾ ਚਾਹੇਗੀ? ਮਾਮਾ ਜੀ ਆਖਦੇ ਸਨ ਪਹਿਲਾ ਜਵਾਬ ਡਾਕਟਰ ਅਮਰ ਦੀ ਧੀ ਦਾ ਸੀ, ਦੂਜਾ ਜਵਾਬ ਸੀਮਾ ਦੀ ਧੀ ਦਾ। ਤੂੰ ਆਪਣਾ ਜਵਾਬ ਤਲਾਸ਼ ਕਰ। ਪਹਿਲੇ ਉਹਨੇ ਆਪਣੇ ਆਪ ਨੂੰ ਤਲਾਸ਼ ਕਰਨਾ ਹੈ, ਫਿਰ ਹੀ ਆਪਣੇ ਜਵਾਬ ਤੱਕ ਪਹੁੰਚੇਗੀ ਨਾ। ਪਾਪਾ ਦੀ ਧੀ ਸਿਮਰਨ, ਮੰਮੀ ਦੀ ਧੀ ਅਤੇ ਹੁਣ ਮਾਮਾ ਜੀ ਦੀ ਧੀ ਬੇਜੀ ਦੀ ਵੀ ਧੀ, ਕਿੰਨੀਆਂ ਹੀ ਸਿਮਰਨਾਂ ਉਹਦੇ ਸਾਹਮਣੇ ਖੜੀਆਂ ਸਨ। ਲੇਖਕ ਔਰਤਾਂ ਦੀਆਂ ਲਿਖਤਾਂ ਦਾ ਦਾਰਸ਼ਨਿਕ ਆਧਾਰ ਵੀ ਦੀ ਰਿਸਰਚ ਜਿਹੜੀ ਸਿਮਰਨ ਕਰੇਗੀ, ਉਹਨੇ ਵੀ ਇਹਨਾਂ ਸਿਮਰਨਾਂ ਦੇ ਨਾਲ ਖੜੋ ਜਾਣਾ ਹੈ। ਸਿਮਰਨਾਂ ਦਾ ਇਹ ਲੰਬਾ ਸਿਲਸਿਲਾ। ਕੌਣ ਬੂਆ ਖੜਕਾ ਰਿਹਾ ਹੈ? ਉਹਨੇ ਜਾ ਕੇ ਖੋਲ੍ਹਿਆ, ਸਾਹਮਣੇ ਇੱਕ ਅਣਜਾਣ ਲੜਕੀ ਖੜੀ ਸੀ। ਸਿਮਰਨ ਤੁਹਾਡਾ ਨਾਂ ਹੈ? ਉਹਨੇ ਪੁੱਛਿਆ। ਹਾਂ, ਮੈਂ ਤੁਹਾਨੂੰ ਹੀ ਮਿਲਣ ਆਈ ਹਾਂ। ਉਹਨੇ ਧਿਆਨ ਨਾਲ ਉਸ ਵੱਲ ਦੇਖਦਿਆਂ ਆਖਿਆ, ਆ ਜਾਓ ਅੰਦਰ। ਆਖ ਕੇ ਉਹਨੂੰ ਡਰਾਇੰਗ ਰੂਮ 'ਚ ਬੈਠਾ ਕੇ ਬੇਜੀ ਨੂੰ ਚਾਹ ਭੇਜਣ ਲਈ ਆਖਣ ਅੰਦਰ ਗਈ। ਚਾਹ ਲਈ ਆਖ ਕੇ ਜਦੋਂ ਵਾਪਸ ਆਈ ਤਾਂ ਦੇਖਿਆ ਉਹ ਕਮਰੇ ਦੀਆਂ ਸਭ ਚੀਜ਼ਾਂ ਬੜੇ ਧਿਆਨ ਨਾਲ ਦੇਖ ਰਹੀ ਸੀ। ਮੇਰਾ ਨਾਂ ਲਵਲੀਨ ਹੈ, ਮੈਂ ਚੰਡੀਗੜ੍ਹ ਤੋਂ ਆਈ ਹਾਂ, ਉਹਨੇ ਆਪ ਹੀ ਗੱਲ ਤੋਰੀ। ਸਿਮਰਨ ਨੇ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਕੀਤੀ ਕਿ ਸੁਨੱਖੀ, ਸਾਂਵਲੀ, ਫੈਸ਼ਨੇਬਲ ਅਤੇ ਕੁਝ ਕੁ ਉਦਾਸ 20-22 ਵਰ੍ਹਿਆਂ ਦੀ ਲੜਕੀ ਉਹਨੂੰ ਕਿਉਂ ਮਿਲਣ ਆਈ ਹੈ। ਪਰ ਉਹਦੇ ਨਾਂ ਨੇ ਜਾਂ ਉਹਦੇ ਸ਼ਹਿਰ ਦੇ ਨਾਂ ਨੇ ਸਿਮਰਨ ਦੇ ਅੰਦਰ ਕੋਈ ਭਾਵ ਨਹੀਂ ਸੀ ਜਗਾਏ।
ਸੋ ਕੋਈ ਅੰਦਾਜ਼ਾ ਨਾ ਲਗਾ ਸਕੀ, ਬਸ ਚੁੱਪਚਾਪ ਉਸ ਵੱਲ ਵੇਖਦੀ ਰਹੀ। ਬਲਦੇਵ ਜਿਹੜਾ ਹੁਣ ਤੁਹਾਡਾ ਕਲਾਸ ਫੈਲੋ ਹੈ, ਚੰਡੀਗੜ੍ਹ MA ਵਿੱਚ ਮੇਰਾ ਕਲਾਸ ਫੈਲੋ ਸੀ, ਆਖ ਕੇ ਉਹ ਫਿਰ ਸਿਮਰਨ ਦੇ ਮੂੰਹ ਵੱਲ ਵੇਖਣ ਲੱਗੀ। ਸਿਮਰਨ ਚੁੱਪ ਸੀ। 2 ਸਾਲ ਹੋਏ ਉਹਦਾ ਮੇਰੇ ਨਾਲ ਅਫੇਅਰ ਚੱਲਦਾ ਰਿਹਾ। ਇਹ ਖਤ ਜ਼ਰਾ ਪੜ੍ਹ ਕੇ ਦੇਖੋ। ਉਹਨੇ ਖਤਾਂ ਦੀ ਇੱਕ ਥਈ ਪਰਸ ਵਿੱਚੋਂ ਕੱਢ ਕੇ ਸਿਮਰਨ ਦੇ ਅੱਗੇ ਮੇਜ਼ ਉੱਪਰ ਰੱਖਦਿਆਂ ਕਿਹਾ, ਨਹੀਂ ਮੈਂ ਕਾਹਦੇ ਲਈ ਪੜ੍ਹਨੇ ਨੇ ਤੁਹਾਡੇ ਖਤ, ਮੈਨੂੰ ਤਾਂ ਤੁਸੀਂ ਗੱਲ ਦੱਸੋ ਕੀ ਆਖਣਾ ਚਾਹੁੰਦੇ ਹੋ, ਸਿਮਰਨ ਨੇ ਪੁੱਛਿਆ। ਜਿਸ ਦਿਨ ਦਾ ਉਹ ਇੱਥੇ ਰਿਸਰਚ ਸਕਾਲਰ ਲੱਗਿਆ ਹੈ, ਉਹਦਾ ਮੇਰੇ ਨਾਲ ਰਵੱਈਆ ਹੀ ਬਦਲ ਗਿਆ। ਪਹਿਲੇ ਆਖਦਾ ਸੀ ਮੈਂ ਤੇਰੇ ਬਿਨਾਂ ਜੀ ਨਹੀਂ ਸਕਦਾ, ਛੇਤੀ ਤੋਂ ਛੇਤੀ ਕੋਈ ਨੌਕਰੀ ਲੈ ਕੇ ਵਿਆਹ ਕਰ ਲਾਂਗਾ, ਅਤੇ ਹੁਣ ਆਖਦਾ ਵਿਆਹ ਕਰਨਾ ਮੈਂ ਅਜੇ ਅਫੋਰਡ ਨਹੀਂ ਕਰ ਸਕਦਾ, ਲਵਲੀਨ ਨੇ ਦੱਸਿਆ। ਫਿਰ ਪਰ ਮੈਂ ਐਡੀ ਦੂਰ ਤੀਕ ਜਾ ਚੁੱਕੀ ਹਾਂ ਕਿ ਵਾਪਸ ਨਹੀਂ ਪਰਤਿਆ ਜਾ ਸਕਦਾ, ਉਹਨੇ ਉਦਾਸ ਹੋ ਕੇ ਦੱਸਿਆ। ਤੁਸੀਂ ਸਿਮਰਨ ਕੁਝ ਆਖਣ ਲੱਗੀ ਸੀ ਪਰ ਆਖਿਆ ਨਹੀਂ, ਮੈਨੂੰ ਕਈਆਂ ਨੇ ਆਖਿਆ ਵੀ ਸੀ ਇਹ ਲੜਕਾ ਬਹੁਤ ਚੰਗਾ ਨਹੀਂ, ਪਰ ਮੈਨੂੰ ਲੱਗਦਾ ਸੀ ਇਹ ਮੇਰੇ ਲਈ ਮਾੜਾ ਨਹੀਂ ਹੋ ਸਕਦਾ। ਮੁਸੀਬਤ ਇਹ ਹੈ ਕਿ ਅਜੇ ਵੀ ਮੈਨੂੰ ਮਾੜਾ ਨਹੀਂ ਲੱਗਦਾ, ਸਭ ਕਾਸੇ ਦੇ ਬਾਵਜੂਦ, ਲਵਲੀਨ ਨੇ ਦੱਸਿਆ। ਤੁਸੀਂ ਮੈਨੂੰ ਕੀ ਆਖਣਾ ਚਾਹੁੰਦੇ ਹੋ, ਸਿਮਰਨ ਨੇ ਕਾਹਲੀ ਪੈ ਕੇ ਪੁੱਛਿਆ। ਮੈਂ ਇਹੀ ਦੱਸਣਾ ਚਾਹੁੰਦੀ ਹਾਂ ਕਿ ਉਹਨੇ ਹੋਟਲ ਦੇ ਕਮਰੇ ਵਿੱਚ ਆਪ ਹੀ ਮੇਰੇ ਗਲ ਫੁੱਲਾਂ ਦਾ ਹਾਰ ਪਾ ਕੇ ਆਖਿਆ ਸੀ ਅੱਜ ਤੋਂ ਤੂੰ ਮੇਰੀ ਬੀਵੀ ਹੋਈ, ਅਤੇ ਤੁਸੀਂ ਪ੍ਰਵਾਨ ਕਰ ਲਿਆ? ਹਾਂ, ਕਿਉਂਕਿ ਉਸ ਇਉਂ ਸਭ ਕਾਸੇ ਲਈ ਮੈਂ ਆਪਣੀਆਂ ਅਤੇ ਰੱਬ ਦੀਆਂ ਨਜ਼ਰਾਂ 'ਚ ਸੁਰਖਰੂ ਹੋ ਜਾਂਦੀ। ਤੁਸੀਂ ਸਭ ਗੱਲਾਂ ਮੇਰੇ ਨਾਲ ਕਿਉਂ ਕਰ ਰਹੇ ਹੋ, ਸਿਮਰਨ ਨੇ ਚਾਹ ਦਾ ਕੱਪ ਉਹਨੂੰ ਫੜਾਉਂਦਿਆਂ ਪੁੱਛਿਆ। ਇਸ ਲਈ ਕਿ ਸ਼ਾਇਦ ਤੁਹਾਨੂੰ ਪਤਾ ਨਹੀਂ ਕਿ ਮੇਰਾ ਅਤੇ ਉਹਦਾ, ਪਰ ਮੇਰੇ ਨਾਲ ਇਸ ਗੱਲ ਦਾ ਕੀ ਸੰਬੰਧ, ਸਿਮਰਨ ਨੇ ਵਿੱਚੋਂ ਹੀ ਗੱਲ ਟੋਕ ਕੇ ਪੁੱਛਿਆ। ਲੋਕਾਂ ਕੋਲ ਹੁਣ ਉਹ ਤੁਹਾਨੂੰ ਆਪਣੀ ਦੋਸਤ ਆਖਦਾ, ਉਹਦੇ ਆਖਣ ਦਾ ਕੀ ਹੈ, ਸਿਮਰਨ ਨੇ ਜ਼ਰਾ ਤਲਖ ਹੋ ਕੇ ਆਖਿਆ। ਇਹਦਾ ਮਤਲਬ ਹੈ ਤੁਸੀਂ ਉਸ 'ਚ ਇੰਟਰਸਟਿਡ ਨਹੀਂ? ਨਹੀਂ, ਮੈਂ ਤੁਹਾਡੀ ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਇੱਕ ਬਹੁਤ ਵੱਡਾ ਬੋਝ ਮੇਰੇ ਮਨ ਤੋਂ ਲਾਹ ਦਿੱਤਾ, ਲਵਲੀਨ ਬੋਲੀ। ਪਰ ਜੇ ਉਹ ਤੁਹਾਨੂੰ ਉਸ ਹੱਦ ਤੀਕ ਨਹੀਂ ਚਾਹੁੰਦਾ ਫਿਰ ਕਾਹਦੇ ਲਈ, ਅਜੇ ਹੀ ਕਰ ਲਵੇ ਜਿੰਨਾ ਤੰਗ ਕਰਨਾ, ਇੱਕ ਵਾਰੀ ਵਿਆਹ ਹੋ ਜਾਏ ਕਿਸੇ ਤਰ੍ਹਾਂ, ਫਿਰ ਆਪੇ ਸਿੱਧਾ ਕਰ ਲਾਂਗੇ, ਲਵਲੀਨ ਬੋਲੀ। ਵਿਆਹ ਨੂੰ ਤੁਸੀਂ ਵਰਤੋਗੇ? ਸ਼ਾਇਦ ਇਸੇ ਲਈ ਉਹ ਤੁਹਾਡੇ ਨਾਲ ਵਿਆਹ ਨਾ ਕਰਨਾ ਚਾਹੁੰਦਾ ਹੋਵੇ। ਨਹੀਂ, ਅਸਲ 'ਚ ਗਲਤੀ ਮੇਰੇ ਕੋਲੋਂ ਹੀ ਹੋ ਗਈ। ਜੇ ਆਦਮੀ ਨੂੰ ਤੁਸੀਂ ਉਹ ਸਾਰੀਆਂ ਖੁੱਲ੍ਹਾਂ ਲੈ ਲੈਣ ਦਿਓ ਜੋ ਉਹਨੂੰ ਵਿਆਹ ਤੋਂ ਪਿੱਛੋਂ ਪ੍ਰਾਪਤ ਹੋਣੀਆਂ ਨੇ, ਫਿਰ ਉਹ ਵਿਆਹ ਕਾਹਦੇ ਲਈ ਕਰੇਗਾ, ਲਵਲੀਨ ਬੋਲੀ। ਇਹ ਪਹਿਲੇ ਸੋਚਣਾ ਸੀ ਨਾ, ਸਿਮਰਨ ਨੇ ਮਜ਼ਾਕ ਵਾਂਗ ਆਖਿਆ। ਉਦੋਂ ਨਹੀਂ ਸੋਚਿਆ ਜਾਂਦਾ ਹੁੰਦਾ ਜਦੋਂ ਪੈਰਾਂ ਹੇਠ ਅੱਗ ਮੱਚਦੀ ਹੋਵੇ। ਇੱਕ ਗੱਲ ਆਖਾਂ, ਬੁਰਾ ਤਾਂ ਨਹੀਂ ਮਨਾਓਗੇ, ਸਿਮਰਨ ਨੇ ਪੁੱਛਿਆ। ਨਹੀਂ ਆਖੋ, ਲਵਲੀਨ ਨੇ ਵਿਚਾਰਾ ਜੋ ਮੂੰਹ ਬਣਾ ਕੇ ਕਿਹਾ। ਤੁਹਾਨੂੰ ਪਤਾ ਤੁਹਾਡੇ ਜਿਸਮ ਤੱਕ ਪਹੁੰਚਣ ਲਈ ਬਲਦੇਵ ਨੇ ਤੁਹਾਡੇ ਨਾਲ ਕਈ ਝੂਠ ਬੋਲੇ, ਜਿਹੜਾ ਬੰਦਾ ਇਉਂ ਝੂਠ ਜਿਉਂਦਾ ਹੈ ਉਹਨੂੰ ਤੁਸੀਂ ਪਿਆਰ ਕਿਵੇਂ ਕਰ ਸਕਦੇ ਹੋ? ਪਿਆਰ ਵਿੱਚੋਂ ਜੇ ਸਤਿਕਾਰ ਮਨਫੀ ਹੋ ਗਿਆ ਫਿਰ ਤਾਂ ਪਿਆਰ ਦੀ ਥਾਂ ਵਪਾਰ ਨਹੀਂ ਬਣ ਜਾਏਗਾ। ਤੁਸੀਂ ਉਸ ਬੰਦੇ ਲਈ ਕਿਉਂ ਪਰੇਸ਼ਾਨ ਹੁੰਦੇ ਹੋ ਜਿਹੜਾ ਤੁਹਾਨੂੰ ਪਰੇਸ਼ਾਨ ਕਰਦਾ? ਸਿਮਰਨ ਨੇ ਸਿਆਣਿਆਂ ਵਾਂਗ ਆਖਿਆ। ਹੋਰ ਕਰਾਂ ਵੀ ਕੀ, ਕਈ ਵਾਰੀ ਤਾਂ ਜੀ ਕਰਦਾ ਸੁਇਸਾਈਡ ਕਰ ਲਵਾਂ, ਕੀ ਫਾਇਦਾ ਇਹੋ ਜਿਹੀ ਜ਼ਿੰਦਗੀ ਜਿਉਂ ਕੇ, ਲਵਲੀਨ ਨੇ ਭਰ ਭਰ ਡੁੱਲਦੀਆਂ ਅੱਖਾਂ ਨੂੰ ਰੁਮਾਲ ਨਾਲ ਪੂੰਝਦਿਆਂ ਆਖਿਆ। ਦੁਨੀਆਂ 'ਚ ਹੋਰ ਚੰਗੇ ਬੰਦੇ ਵੀ ਹੋਣਗੇ, ਸਿਮਰਨ ਬੋਲੀ। ਮੇਰਾ ਤਾਂ ਹੁਣ ਲੋਕਾਂ ਵਿੱਚੋਂ ਵਿਸ਼ਵਾਸ ਹੀ ਖਤਮ ਹੋ ਗਿਆ, ਲੱਗਦਾ ਸਭ ਇਹੋ ਜਿਹੇ ਕੁੱਤੇ ਕਮੀਨੇ ਹੀ ਨੇ, ਲਵਲੀਨ ਨੇ ਆਖਿਆ। ਫਿਰ ਕਿਸੇ ਕੁੱਤੇ ਕਮੀਨੇ ਲਈ ਜਿਉਣ ਦੀ ਥਾਂ ਸਿਰਫ ਆਪਣੇ ਲਈ ਜੀਓ, ਬੁੱਧ ਆਖਦੇ ਹੈ ਆਪਣੇ ਲਈ ਆਪਣਾ ਦੀਵਾ ਆਪ ਬਣੋ, ਸਿਮਰਨ ਨੇ ਕਿਹਾ। ਇਹ ਗੱਲਾਂ ਕਰਨੀਆਂ ਆਸਾਨ ਹੁੰਦੀਆਂ ਨੇ, ਪਤਾ ਉਹਨੂੰ ਹੁੰਦਾ ਹੈ ਜਿਹਦੇ 'ਤੇ ਬੀਤਦੀ ਹੈ, ਲਵਲੀਨ ਨੇ ਜਿਵੇਂ ਰੋਸ ਨਾਲ ਜਵਾਬ ਦਿੱਤਾ। ਫਿਰ ਕੀ ਕਰਨਾ ਚਾਹੁੰਦੇ ਹੋ? ਇਹੀ ਤਾਂ ਪਤਾ ਨਹੀਂ ਲੱਗਦਾ, ਬਸ ਮਨ ਕਰਦਾ ਕੋਈ ਇਹੋ ਜਿਹਾ ਬੰਦਾ ਹੋਵੇ ਜਿਹਨੂੰ ਮੈਂ ਸਭ ਕੁਝ ਸੱਚੋ ਸੱਚ ਦੱਸਦਿਆਂ ਅਤੇ ਉਹ ਮੈਨੂੰ ਜੋ ਵੀ ਮੈਂ ਹਾਂ ਪ੍ਰਵਾਨ ਕਰ ਲਵੇ, ਜਾਂ ਫਿਰ ਉਸੇ ਤਰ੍ਹਾਂ ਦਾ ਬਲਦੇਵ ਮੈਨੂੰ ਮਿਲ ਜਾਏ ਜਿਸ ਤਰ੍ਹਾਂ ਦਾ ਬਲਦੇਵ ਨੂੰ ਮੈਂ ਚਾਹਿਆ ਸੀ, ਉਹ ਬੋਲੀ। ਜੇ ਕੋਈ ਬੰਦਾ ਸਭ ਕੁਝ ਜਾਣ ਕੇ ਤੁਹਾਨੂੰ ਪ੍ਰਵਾਨ ਕਰੇਗਾ, ਆਪਣੇ ਜਾਣੇ ਤੁਹਾਡੇ 'ਤੇ ਤਰਸ ਕਰ ਰਿਹਾ ਹੋਊ। ਮੈਂ ਕਿਧਰੇ ਪੜ੍ਹਿਆ ਸੀ ਇਸ ਤਰਸ ਦਾ ਤੁਹਾਨੂੰ ਤੁਹਾਡੇ ਗੁਨਾਹ ਨਾਲੋਂ ਵੀ ਵੱਡਾ ਮੁੱਲ ਤਾਰਨਾ ਹੁੰਦਾ ਹੈ। ਜੇ ਤੁਹਾਡੀ ਕਲਪਨਾ ਦਾ ਬਲਦੇਵ ਅਸਲੀ ਬਲਦੇਵ ਵਰਗਾ ਨਹੀਂ ਤਾਂ ਕਸੂਰ ਤੁਹਾਡਾ ਹੈ, ਸਿਮਰਨ ਨੇ ਕਿਹਾ। ਤੁਸੀਂ ਕਦੇ ਕਿਸੇ ਨੂੰ ਪਿਆਰ ਕੀਤਾ, ਲਵਲੀਨ ਨੇ ਅਚਾਨਕ ਸਿਮਰਨ ਨੂੰ ਪੁੱਛਿਆ। ਉਹ ਹੱਸ ਪਈ। ਹੋਰ ਕਿਸੇ ਦੀ ਗੱਲ ਛੱਡੋ, ਬਲਦੇਵ ਮੇਰੇ ਪਿਆਰ ਦਾ ਜ਼ਰੂਰ ਪਾਤਰ ਨੇ, ਉਹਨੇ ਦੱਸਿਆ। ਅੱਛਾ ਮੈਂ ਚੱਲਦੀ ਹਾਂ, ਤੁਹਾਨੂੰ ਮਿਲ ਕੇ ਵਧੀਆ ਲੱਗਿਆ, ਪਰ ਬਲਦੇਵ ਨੂੰ ਨਾ ਆਖਣਾ ਮੈਂ ਤੁਹਾਡੇ ਕੋਲ ਆਈ ਸੀ। ਹੁਣ ਇਹ ਖੜੀ ਹੁੰਦੀ ਨੇ ਵਿਚਾਰਿਆਂ ਵਾਂਗ ਆਖਿਆ। ਠੀਕ ਗੱਲ ਪੁੱਛਾਂ,
ਸਿਮਰਨ ਨੇ ਵੀ ਖੜੀ ਹੁੰਦੀ ਨੇ ਪੁੱਛਿਆ, ਆਖੋ ਤੁਸੀਂ ਰੱਬ ਨੂੰ ਮੰਨਦੇ ਹੋ ਨਾ? ਸਿਮਰਨ ਨੇ ਪੁੱਛਿਆ। ਹਾਂ, ਇਹ ਵੀ ਮੰਨਦੇ ਹੋ ਕਿ ਉਹ ਸਭ ਕੁਝ ਤੁਹਾਡੇ ਨਾਲੋਂ ਬਿਹਤਰ ਜਾਣਦਾ, ਸਮਝਦਾ? ਹੋਰ ਕੀ। ਫਿਰ ਉਹਨੂੰ ਆਖੋ ਜੋ ਤੁਹਾਡੇ ਲਈ ਠੀਕ ਹੈ ਉਹ ਕਰ ਦੇਵੇ, ਅਤੇ ਆਪ ਸਭ ਫਿਕਰ ਕਰਨੇ ਛੱਡ ਦਿਓ। ਸਿਮਰਨ ਦੀ ਇਹ ਗੱਲ ਉਹਨੂੰ ਜੱਚ ਗਈ। ਮੈਂ ਬਲਦੇਵ ਕੋਲੋਂ ਨਹੀਂ ਲੁਕਾਵਾਂਗੀ ਕਿ ਤੁਸੀਂ ਮੈਨੂੰ ਮਿਲੇ ਸੀ, ਸਿਮਰਨ ਨੇ ਲਵਲੀਨ ਦੇ ਨਾਲ ਗੇਟ ਵੱਲ ਨੂੰ ਆਉਂਦਿਆਂ ਆਖਿਆ। ਪਰ ਕਿਉਂ? ਇਸ ਲਈ ਕਿ ਜਦ ਸਭ ਕੁਝ ਰੱਬ ਉੱਪਰ ਹੀ ਛੱਡ ਦੇਣਾ, ਫਿਰ ਕਿਸੇ ਦੀ ਗੱਲ ਦਾ ਆਪ ਫਿਕਰ ਕਰਨ ਦੀ ਕੀ ਲੋੜ ਹੈ? ਸਿਮਰਨ ਨੇ ਹੱਸ ਕੇ ਕਿਹਾ, ਚਲੋ ਦੱਸਣਾ ਹੋਇਆ ਦੱਸ ਦੇਣਾ, ਹੋਰ ਮੇਰਾ ਉਹ ਕੀ ਵਿਗਾੜ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ ਏਡੀਆਂ ਵਧੀਆ ਗੱਲਾਂ ਲਈ। ਕਦੇ ਆਓ ਚੰਡੀਗੜ੍ਹ, ਲਵਲੀਨ ਨੇ ਆਪਣਾ ਪਤਾ ਦੱਸ ਕੇ ਆਉਣ ਲਈ ਆਖਿਆ। ਉਹਦੇ ਜਾਣ ਮਗਰੋਂ ਬੇਜੀ ਨੇ ਸਿਮਰਨ ਨੂੰ ਪੁੱਛਿਆ, ਕੌਣ ਸੀ ਇਹ ਕੁੜੀ? ਅਤੇ ਫਿਰ ਆਪ ਹੀ ਬੋਲੇ, ਮੈਨੂੰ ਇਹ ਬਹੁਤੀ ਸਿਆਣੀ ਲੜਕੀ ਨਹੀਂ ਲੱਗਦੀ। ਪਤਾ ਨਹੀਂ ਉਹਨਾਂ ਨੂੰ ਕਿਸ ਗੱਲ ਤੋਂ ਕੀ ਅੰਦਾਜ਼ਾ ਲੱਗ ਗਿਆ ਸੀ। ਸਿਮਰਨ ਨੇ ਕੋਈ ਉੱਤਰ ਨਾ ਦਿੱਤਾ। ਅੱਜ ਕੱਲ੍ਹ ਦੀਆਂ ਬਹੁਤੀਆਂ ਕੁੜੀਆਂ ਬੇਵਕੂਫ ਹੀ ਨੇ, ਬੇਜੀ ਨੇ ਜਿਵੇਂ ਆਪਣੇ ਆਪ ਨੂੰ ਦੱਸਿਆ। ਅਤੇ ਸਿਮਰਨ ਹੈਰਾਨ ਹੋ ਕੇ ਬੇਜੀ ਵੱਲ ਝੱਕੀ। ਅੰਗ ਸੱਤਵਾਂ। ਅਗਲੇ ਦਿਨ ਸਿਮਰਨ ਯੂਨੀਵਰਸਿਟੀ ਗਈ ਤਾਂ ਸਵੇਰੇ ਮੈਡਮ ਸੌਂਦੀ ਮਿਲ ਗਈ। ਕਿਤਾਬਾਂ ਲਾਇਬ੍ਰੇਰੀ ਵਿੱਚ ਰੱਖਾਂ, ਚੱਲ ਅੱਜ ਬੋਟੈਨੀਕਲ ਗਾਰਡਨ 'ਚ ਘੁੰਮ ਕੇ ਆਈਏ। ਉਹਨੇ ਜਦੋਂ ਆਖਿਆ, ਸਿਮਰਨ ਉਸ ਵੱਲ ਝਾਕੀ। ਪਿਛਲੇ ਜਨਮਾਂ 'ਚ ਜਿਹੜੇ ਫੁੱਲ ਹੁੰਦੇ ਹੋਣਗੇ, ਇਸ ਜਨਮ 'ਚੋਂ ਸਿਮਰਨ ਨੇ। ਮੈਡਮ ਸੌਂਦੀ ਨੇ ਜਦੋਂ ਆਖਿਆ, ਸਿਮਰਨ ਦਾ ਆਖਣ ਨੂੰ ਮਨ ਕੀਤਾ, ਬਨਵਾਸਣ ਸਖੀ, ਮੇਰੀਆਂ ਸੋਚਾਂ ਦੀਆਂ ਡੰਡੀਆਂ ਅਤੇ ਤੂੰ ਜਿਹੜੇ ਫੁੱਲ ਉਗਾਈ ਜਾ ਰਹੀ ਹੈ, ਇਹਨਾਂ ਨੂੰ ਮੀਂਹ ਹਨੇਰੀ ਝੱਖੜ ਅਤੇ ਤੱਤੀਆਂ ਲੂਆਂ ਤੋਂ ਬਚਾਉਣ ਦਾ ਤੂੰ ਮੇਰੇ ਉੱਤੇ ਵਾਧੂ ਭਾਰ ਵੀ ਪਾਈ ਜਾ ਰਹੀ ਹੈ। ਕਿਤਾਬਾਂ ਲਾਇਬ੍ਰੇਰੀ ਰੱਖ ਚੁੱਪ ਚਾਪ ਤੁਰਦੀਆਂ ਉਹ ਬੋਟੈਨੀਕਲ ਗਾਰਡਨ 'ਚ ਆ ਗਈਆਂ। ਗਾਰਡਨ 'ਚ ਬਣੀਆਂ ਪਗਡੰਡੀਆਂ ਉੱਪਰ ਇੱਕੋ ਵੇਲੇ ਇੱਕੋ ਬੰਦਾ ਤੁਰ ਸਕਦਾ ਸੀ। ਲੱਗਿਆ ਫੁੱਲਾਂ ਬੂਟਿਆਂ ਦੀ ਭਾਸ਼ਾ ਸਮਝਣ ਵਾਲੇ ਮਾਲੀ ਨੇ ਆਪ ਹੀ ਜਾਣ ਲਿਆ ਕਿ ਇਸ ਸੰਸਾਰ 'ਚ ਸਭ ਇਕੱਲੇ ਇਕੱਲੇ ਹੀ ਤੁਰਦੇ ਨੇ। ਮੈਡਮ ਸੌਂਦੀ ਕਿਸੇ ਹੋਰ ਡੰਡੀ 'ਤੇ ਚਲੀ ਗਈ, ਸਿਮਰਨ ਕਿਸੇ ਹੋਰ ਦੇ। ਫੁੱਲਾਂ ਬੂਟਿਆਂ ਪੌਦਿਆਂ ਵੇਲਾਂ ਰੁੱਖਾਂ ਕਲਮਾਂ ਪਨੀਰੀਆਂ ਦੀਆਂ ਬਨਸਪਤੀ ਸੰਸਾਰ ਦੇ ਸਾਰੇ ਪੜਾਅ ਆਪਣੀਆਂ ਆਪਣੀਆਂ ਸੀਮਾਵਾਂ ਅਤੇ ਸੰਭਾਵਨਾਵਾਂ ਸਮੇਤ ਉਹਨਾਂ ਤੋਂ ਬੇਵਾਸਤਾ ਉਹਨਾਂ ਦੇ ਸਾਹਮਣੇ ਸਨ। ਸਿਮਰਨ ਨੂੰ ਲੱਗਿਆ ਇੱਥੇ ਘੁੰਮਦਿਆਂ ਉਹਨਾਂ ਨੇ ਮੇਰੇ ਨਾਲ ਅਤੇ ਮੈਂ ਉਹਨਾਂ ਨਾਲ ਕਿੰਨੀਆਂ ਹੀ ਗੱਲਾਂ ਕੀਤੀਆਂ ਨੇ। ਚੰਗੀ ਧਰਤੀ ਦੀਆਂ, ਪੈਰ ਪੈਰ ਰੰਗ ਬਦਲਦੇ ਅਸਮਾਨ ਦੀਆਂ, ਅੱਥਰੀਆਂ ਹਵਾਵਾਂ ਦੀਆਂ, ਘੁੰਮ ਘੁੰਮ ਕੇ ਬਰਸਦੇ ਮੇਘਾਂ ਦੀਆਂ, ਬੀਜ ਤੋਂ ਬ੍ਰਿਕਸ਼ ਬਣ ਜਾਣ ਤੱਕ ਦੇ ਕਰਮ ਦੀਆਂ, ਮਿੱਟੀ ਦੀ ਫੁੱਲ ਬਣ ਕੇ ਹੱਸ ਸਕਣ ਦੀ ਸਮਰੱਥਾ ਦੀਆਂ, ਅਤੇ ਮਨ ਵਿੱਚ ਨਿੱਤ ਮੁਰਝਾ ਮੁਰਝਾ ਕੇ ਡਿੱਗਣ ਵਾਲੇ ਫੁੱਲਾਂ ਤੋਂ ਬੇਖਬਰ ਲੋਕਾਂ ਦੀਆਂ। ਸੁਣਿਆ ਮੇਰੀ ਮੰਮੀ ਨੇ ਮੁਹੱਬਤ ਕੀਤੀ ਸੀ, ਫਿਰ ਆਪਣੀ ਜਿੰਦ ਨਾਲ ਉਹਦਾ ਮੁੱਲ ਤਾਰਿਆ ਸੀ, ਸਿਮਰਨ ਨੇ ਕਿਹਾ। ਪਰ ਸਿਮਰਨ, ਜੇ ਕਿਸੇ ਲੇਖੇ ਨਹੀਂ ਲਾਓਗੇ ਤਾਂ ਇਸ ਜਿੰਦ ਨੂੰ ਸਮੇਂ ਨੇ ਆਪਣੇ ਲੇਖੇ ਲਾ ਲੈਣਾ ਹੈ, ਬਿਨਾਂ ਹੀ ਤੁਹਾਨੂੰ ਪੁੱਛਿਆ ਅਤੇ ਬਿਨਾਂ ਹੀ ਤੁਹਾਡੀ ਮਰਜ਼ੀ। ਕਿਸ ਨੂੰ ਮੁਹੱਬਤ ਕਰਨ ਦੀ ਤੁਸੀਂ ਜਿੰਦ ਨੂੰ ਲੇਖੇ ਲਾਉਣਾ ਸਮਝਦੇ ਹੋ? ਮੇਰਾ ਮਤਲਬ ਹੈ, ਜਿੰਨਾ ਚਿਰ ਤੁਸੀਂ ਉਸ ਸੁਪਨੇ 'ਚ ਜਿਉਂਦੇ ਹੋ, ਉਹ ਵੇਲਾ ਐਡਾ ਸ਼ਕਤੀਸ਼ਾਲੀ ਹੁੰਦਾ, ਤੁਸੀਂ ਕੁਝ ਵੀ ਕਰ ਸਕਦੇ ਹੋ। ਆਪ ਮਰ ਵੀ ਸਕਦੇ ਹੋ, ਕਿਸੇ ਨੂੰ ਮਾਰ ਵੀ ਸਕਦੇ ਹੋ, ਸਭ ਕੁਝ ਤੋੜ ਭੰਨ ਕੇ ਫਨਾ ਵੀ ਕਰ ਸਕਦੇ ਹੋ, ਅਤੇ ਬੜਾ ਕੁਝ ਨਵਾਂ ਅਤੇ ਖੂਬਸੂਰਤ ਵੀ ਸਿਰਜ ਸਕਦੇ ਹੋ। ਮੇਰਾ ਮਤਲਬ ਹੈ, ਉਸ ਘੜੀ ਤੁਸੀਂ ਰੱਬ ਜਿਹੜੀ ਸਮਰੱਥਾ ਦੇ ਮਾਲਕ ਹੁੰਦੇ ਹੋ। ਮਿਸ ਸੌਂਦੀ ਪਤਾ ਨਹੀਂ ਕਿਸ ਰੌਂ 'ਚ ਗੱਲਾਂ ਕਰ ਰਹੀ ਸੀ, ਪਰ ਮੈਡਮ, ਇਸ ਢਾਉਣ ਜਾਂ ਸਿਰਜਣ 'ਤੇ ਪਹਿਲਾਂ ਅਰਥ ਪਤਾ ਹੋਣ ਨਾ, ਅਰਥਾਂ ਦੀ ਸਮਝ ਵੀ ਇਸੇ ਕਰਮ 'ਚੋਂ ਲੰਘਦੀਆਂ ਹੀ ਲੱਗਦੀ ਹੈ। ਗੜਬੜ ਸਿਰਫ ਉਦੋਂ ਹੁੰਦੀ ਹੈ ਜਦੋਂ ਬੰਦੇ ਨੂੰ ਇਹ ਪਤਾ ਨਹੀਂ ਲੱਗਦਾ ਕਿ ਉਹ ਮੁਹੱਬਤ ਆਪ ਨੂੰ ਕਰਦਾ ਜਾਂ ਦੂਜੇ ਨੂੰ। ਪਰ ਮੈਡਮ, ਕਿਸੇ ਨੂੰ ਮੁਹੱਬਤ ਕਰਨ ਲਈ ਇਸ ਯੋਗ ਅਗਲੇ ਵਿੱਚ ਕੁਝ ਹੋਵੇ ਤਾਂ ਸਹੀ, ਸਿਮਰਨ ਨੇ ਦਲੀਲ ਦਿੱਤੀ। ਮੈਂ ਤਾਂ ਇਹ ਆਖਾਂਗੀ, ਸਿਮਰਨ, ਜਿੱਥੇ ਕੁਝ ਵੀ ਨਹੀਂ, ਆਪਣੀ ਕਲਪਨਾ ਨਾਲ ਸਿਰਜ ਲਓ। ਨਹੀਂ ਮੈਡਮ, ਇਸ ਤਰ੍ਹਾਂ ਝੂਠ ਜਿਉਣ ਦਾ ਕੀ ਫਾਇਦਾ? ਜਦੋਂ ਸਿਮਰਨ ਨੇ ਆਖਿਆ, ਮੈਡਮ ਸੌਂਦੀ ਹੱਸ ਪਈ ਅਤੇ ਬੋਲੀ, ਮੇਰਾ ਅੰਦਾਜ਼ਾ ਠੀਕ ਹੀ ਹੈ ਕਿ ਤੂੰ ਲੋੜ ਨਾਲੋਂ ਵੱਧ ਇੰਟੈਲੀਜੈਂਟ ਹੈ। ਤਾਂ ਵੀ ਕੀ ਹਰਜ਼ ਹੈ ਮੈਡਮ, ਸਿਮਰਨ ਬੋਲੀ। ਵੱਢ ਟੁੱਕ ਕੇ, ਛਿੱਲ ਤਰਾਸ਼ ਕੇ ਜਦੋਂ ਦੁਨੀਆ ਨੇ ਆਪਣੀ ਮੇਚ ਦੀ ਕੀਤੀ, ਫਿਰ ਪਤਾ ਲੱਗੂ ਕੀ ਹਰਜ਼ ਹੈ। ਦੁਨੀਆ ਮੇਰੀ ਮਰਜ਼ੀ ਤੋਂ ਪਾਰ ਦੁਨੀਆ ਦੀ ਕੋਈ ਹੱਦ ਨਹੀਂ ਮੇਰੇ ਲਈ। ਇਉਂ ਸੋਚੇਂਗੀ ਤਾਂ ਖੈਰ, ਜੇ ਤੇਰੇ ਵਰਗੀ ਧੀ ਨੂੰ ਜਨਮ ਦੇਣ ਲਈ ਕੋਈ ਮਾਂ ਕੋਈ ਵੀ ਕੀਮਤ ਦਿੰਦੀ ਹੈ, ਉਹ ਗਲਤ ਨਹੀਂ।
मैडम मेरी मम्मी नू एक कदों पता सी, तेरी मम्मी नू ना सी, कुदरत नू तो पता सी। ये दा मतलब है कुदरत ने मेरी माँ नू इस तजर्बे लिए वरत लिया। बीज मिट्टी च जदों नष्ट हुंदा है तो उदों ही उदे चों नवा अंकुर फुट सकदा है। सीमा दी धी ही सिमरन हो सकती सी। तुसी मेरे मम्मी दा नाम जानदे हो? तुसी मेरे मम्मी नू जानदे सी? सिमरन ने तावले मूँह नाल पुछया। हाँ, जदों इत्थे पढ़ाउंदी सी मैं इत्थे पढ़दी हुंदी सी। फिर ते तुसी मेरे पापा नू भी देखिया होना? हाँ, डॉक्टर अमर मैनू बहुत चंगे लगदे हुंदे सी। फिर कोई होर बंदा जचिया ही नहीं। मेरी मम्मी नू पता सी इस गल दा? नहीं। ते पापा नू? उहनां नू पता सी। फिर ते तुसी मेरे मम्मी ते मेरे पापा बारे होर भी बहुत कुछ जानदे होवोगे। नहीं, बहुता कुछ मैं नहीं जानदी, बस इन्ना ही पता है कि वह दोवें बहुत वधिया बंदे सन। ਤੁਹਾਨੂੰ ਇਹ ਕਿਵੇਂ ਪਤਾ ਲੱਗ ਗਿਆ ਕਿ ਮੈਂ ਸੀਮਾ ਦੀ ਧੀ ਹਾਂ? ਤੈਨੂੰ ਦੇਖ ਕੇ ਪਤਾ ਲੱਗ ਗਿਆ ਸੀ ਕਿ ਡਾਕਟਰ ਅਮਰ ਦੀ ਧੀ ਹੈ? ਉਹ ਕਿਵੇਂ? ਮੇਰੀ ਸ਼ਕਲ ਤਾਂ ਪਾਪਾ ਨਾਲ ਨਹੀਂ, ਲੋਕ ਆਖਦੇ ਨੇ ਮੰਮੀ ਨਾਲ ਮਿਲਦੀ ਹੈ। ਜੋ ਕੁਝ ਤੇਰੇ ਵਿੱਚ ਤੇਰੇ ਪਾਪਾ ਦਾ ਹੈ ਉਹ ਹੋਰ ਕੋਈ ਨਾ ਸੀ ਮੈਂ ਤਾਂ ਪਛਾਣ ਸਕਦੀ ਹਾਂ। ਪਾਪਾ ਤੁਹਾਨੂੰ ਅਜੇ ਵੀ ਯਾਦ ਨੇ? ਹਾਂ। ਕੀ ਇਹ ਨਿਰੀ ਜਜ਼ਬਾਤੀ ਗੱਲ ਨਹੀਂ ਕਿ ਜਿਸ ਬੰਦੇ ਲਈ ਤੁਸੀਂ ਕੋਈ ਅਰਥ ਨਾ ਰੱਖਦੇ ਹੋ ਉਹ ਤੁਹਾਡੇ ਲਈ ਜ਼ਿੰਦਗੀ ਦੇ ਅਰਥਾਂ ਦੀ ਸੀਮਾ ਬਣ ਜਾਏ? ਸਿਮਰਨ ਨੇ ਪੁੱਛਿਆ। ਤੁਹਾਡੀ ਤਲਾਸ਼ ਹੀ ਰਿਸ਼ਤੇ ਸਿਰਜਦੀ ਹੈ। ਮੇਰੀ ਹੀ ਕਿਸੇ ਤਲਾਸ਼ ਨੇ ਕੋਈ ਰਿਸ਼ਤਾ ਸਿਰਜ ਲਿਆ ਹੋਣਾ। ਬੇਅਰਥ ਕਿਸਮ ਦੇ ਰਿਸ਼ਤਿਆਂ ਦਾ ਕੀ ਫਾਇਦਾ? ਕੀ ਰੱਬ ਨਾਲ ਰਿਸ਼ਤੇ ਨੂੰ ਵੀ ਤੁਸੀਂ ਬੇਅਰਥ ਕਿਸਮ ਦਾ ਰਿਸ਼ਤਾ ਕਹੋਗੇ? ਅਗਲਾ ਰੱਬ ਬਣਨ ਜੋਗਾ ਤਾਂ ਹੋਵੇ। ਅਗਲਾ ਰੱਬ ਬਣਨ ਜੋਗਾ ਨਾ ਸਹੀ, ਤੁਹਾਡੇ ਵਿੱਚ ਉਹਨੂੰ ਰੱਬ ਸਿਰਜ ਸਕਣ ਦੀ ਸਮਰੱਥਾ ਹੋਣੀ ਚਾਹੀਦੀ ਹੈ। ਰੱਬ ਵੀ ਤਾਂ ਲੋਕਾਂ ਨੇ ਹੀ ਸਿਰਜਿਆ, ਇਸੇ ਲਈ ਹਰ ਇੱਕ ਦਾ ਰੱਬ ਉਹਦੇ ਆਪਣੇ ਜਿੱਡਾ ਹੀ ਹੁੰਦਾ ਹੈ। ਤੁਹਾਨੂੰ ਪਤਾ ਕਿੱਥੇ ਨੇ ਪਾਪਾ ਹੁਣ? ਸਿਮਰਨ ਨੇ ਗੱਲ ਬਦਲੀ। ਨਹੀਂ, ਮਿਸ ਸੌਂਦੀ ਨੇ ਜਦੋਂ ਆਖਿਆ, ਸਿਮਰਨ ਦਾ ਜੀ ਜਿਹਾ ਖੁੱਸਿਆ। ਉਹਦਾ ਮਿਸ ਸੌਂਦੀ ਨੂੰ ਕੁਝ ਆਖ ਕੇ ਦਿਲਾਸਾ ਦੇਣ ਨੂੰ ਮਨ ਕੀਤਾ, ਪਰ ਜੋ ਕੁਝ ਵੀ ਉਹਨੇ ਆਖਣਾ ਸੀ ਮੈਡਮ ਸੌਂਦੀ ਉਹ ਸਭ ਜਾਣਦੀ ਸੀ। ਸੋ ਮੈਡਮ ਸੌਂਦੀ ਨੂੰ ਉੱਥੇ ਖੜੀ ਛੱਡ ਕੇ ਸਿਮਰਨ ਡੰਡੀ ਉੱਤੇ ਅਗਾਂਹ ਤੁਰ ਗਈ। ਅਗਾਂਹ ਜਾ ਕੇ ਮਾਲੀ ਤੋਂ ਚਿੱਟੇ ਗੁਲਾਬ ਦਾ ਇੱਕ ਫੁੱਲ ਮੰਗ ਲਿਆ ਅਤੇ ਲਿਆ ਕੇ ਮੈਡਮ ਸੌਂਦੀ ਨੂੰ ਦਿੱਤਾ। ਉਹ ਹੱਸ ਪਈ। ਫਿਰ ਉਹ ਸਾਰਾ ਕੁਝ ਬੋਟੈਨੀਕਲ ਗਾਰਡਨ ਵਿੱਚ ਹੀ ਛੱਡ ਉਹ ਵਾਪਸ ਪਰਤ ਪਈਆਂ। ਕੌਫੀ ਹਾਊਸ ਕੌਫੀ ਪੀਣ ਗਈਆਂ ਤਾਂ ਅੱਗੇ ਬਲਦੇਵ ਬੈਠਾ ਸੀ। ਮੈਂ ਆ ਸਕਦਾ? ਉਹਨੇ ਉੱਥੇ ਉੱਠ ਕੇ ਉਹਨਾਂ ਵਾਲੇ ਮੇਜ਼ ਦੇ ਕੋਲ ਆ ਕੇ ਪੁੱਛਿਆ। ਜ਼ਰੂਰ ਜ਼ਰੂਰ, ਮੈਡਮ ਸੌਂਦੀ ਨੇ ਆਖਿਆ ਅਤੇ ਉਹ ਬੈਠ ਗਿਆ। ਮੈਡਮ ਜੀ, ਮਿਸ ਸਿਮਰਨ ਨੂੰ ਹੀ ਸਾਰਾ ਕੁਝ ਦੱਸਦੇ ਰਹਿੰਦੇ ਹੋ, ਕਦੇ ਸਾਨੂੰ ਵੀ ਮਾੜੀ ਮੋਟੀ ਗਾਈਡੈਂਸ ਦੇ ਦਿਆ ਕਰੋ, ਬਲਦੇਵ ਬੋਲਿਆ। ਅਰੇ ਭਾਈ, ਜਿਸ ਕੇ ਹੈੱਡ ਸਾਹਿਬ ਗਾਈਡ ਹੋਂ ਉਸਕੋ ਔਰ ਕਿਸੀ ਕੀ ਗਾਈਡੈਂਸ ਕੀ ਕਿਆ ਜ਼ਰੂਰਤ ਹੈ? ਮੈਡਮ ਸੌਂਦੀ ਨੇ ਜਵਾਬ ਦਿੱਤਾ। ਕੱਲ੍ਹ ਮੈਨੂੰ ਤੁਹਾਡੀ ਦੋਸਤ ਲਵਲੀਨ ਮਿਲੀ ਸੀ, ਸਿਮਰਨ ਨੇ ਬਲਦੇਵ ਵੱਲ ਸਿੱਧਾ ਝਾਕ ਕੇ ਆਖਿਆ। ਕਿੱਥੇ? ਉਹਨੇ ਹੈਰਾਨ ਜਿਹਾ ਹੋ ਕੇ ਪੁੱਛਿਆ। ਘਰ ਆਈ ਸੀ, ਉਹਨੇ ਦੱਸਿਆ। ਉਹ ਤਾਂ ਬੇਵਕੂਫ ਲੜਕੀ ਹੈ, ਕੀ ਆਖਦੀ ਸੀ? ਬਲਦੇਵ ਨੇ ਹੱਸ ਕੇ ਗੱਲ ਨੂੰ ਸਰਸਰੀ ਬਣਾਉਂਦਿਆਂ ਪੁੱਛਿਆ। ਮੈਡਮ ਸੌਂਦੀ ਨੇ ਘੜੀ ਦੇਖੀ ਅਤੇ ਕਾਲੀ ਕਾਲੀ ਕੌਫੀ ਮੁਕਾ ਕੇ ਬੋਲੀ, ਯੂ ਲੈ ਐਕਸਕਿਊਜ਼ ਮੀ, ਮੇਰਾ ਹੁਣ ਪੀਰੀਅਡ ਹੈ। ਭਾਵ ਸੀ ਕਿ ਉਹ ਹੀ ਹੁਣ ਛੇਤੀ ਕੱਪ ਖਾਲੀ ਕਰਨ। ਮੈਡਮ ਸੌਂਦੀ ਨੇ ਬਹਿਰੇ ਨੂੰ ਪੈਸੇ ਦੇ ਦਿੱਤੇ। ਕੌਫੀ ਪੀ ਕੇ ਉਹ ਕੌਫੀ ਹਾਊਸ ਤੋਂ ਬਾਹਰ ਆਏ। ਬਲਦੇਵ ਨੇ ਸਿਮਰਨ ਵੱਲ ਝਾਕ ਕੇ ਆਖਿਆ, ਮੈਡਮ ਨੇ ਤਾਂ ਭਲਾ ਪੀਰੀਅਡ ਲੈਣਾ ਹੈ, ਆਪਾਂ ਇੱਕ ਇੱਕ ਕੱਪ ਹੋਰ ਪੀਂਦੇ ਹਾਂ ਲੌਂਜ 'ਚ ਬੈਠ ਕੇ। ਹਾਂ ਹਾਂ, ਆਪ ਪੀਓ, ਸਿਮਰਨ ਦੀ ਥਾਂ ਮੈਡਮ ਸੌਂਦੀ ਨੇ ਜਵਾਬ ਦਿੱਤਾ ਅਤੇ ਆਪ ਕਾਲੇ ਕਦਮ ਪੁੱਟਦੀ ਡਿਪਾਰਟਮੈਂਟ ਵੱਲ ਨੂੰ ਚਲੀ ਗਈ। ਉਹ ਲੌਂਜ 'ਚ ਆ ਬੈਠੇ। ਬਹਿਰਾ ਦੋ ਸਪੈਸ਼ਲ ਕੌਫੀ, ਬਲਦੇਵ ਨੇ ਚੁਟਕੀ ਵਜਾ ਕੇ ਆਖਿਆ ਅਤੇ ਫਿਰ ਸਿਮਰਨ ਵੱਲ ਝਾਕ ਕੇ ਪੁੱਛਣ ਲੱਗਿਆ, ਕੀ ਆਖਦੀ ਸੀ ਲਵਲੀਨ? ਆਖਦੀ ਸੀ 2 ਸਾਲ ਤੋਂ ਤੁਹਾਡੇ ਨਾਲ ਉਹਦਾ ਅਫੇਅਰ ਹੈ, ਸਿਮਰਨ ਨੇ ਦੱਸਿਆ। ਇਹੋ ਜਿਹੇ ਅਫੇਅਰ ਤਾਂ ਉਹਨੇ 20ਾਂ ਨਾਲ ਕੀਤੇ ਹੋਣਗੇ, ਨਾਲੇ ਕੋਈ ਸ਼ਰੀਫ ਕੁੜੀ ਆਖੂ ਵੀ ਮੇਰਾ ਫਲਾਣੇ ਨਾਲ ਅਫੇਅਰ ਹੈ? ਬਲਦੇਵ ਜ਼ਰਾ ਤਾ ਖਾ ਕੇ ਬੋਲਿਆ। ਪਰ ਉਹ ਤਾਂ ਆਖਦੀ ਸੀ ਤੁਸੀਂ ਉਹਦੇ ਗਲ ਹਾਰ ਪਾ ਕੇ ਉਹਨੂੰ ਵਿਆਹ ਦਾ ਵਚਨ ਦਿੱਤਾ ਸੀ, ਸਿਮਰਨ ਬੋਲੀ। ਬਖਦੀ ਹੈ, ਸ਼ਰਾਬ ਪੀ ਕੇ ਕਿਤੇ ਆਖਤਾ ਹੋ। ਜੇ ਕਦੇ ਮੈਂ ਤੁਹਾਨੂੰ ਉਹਦੇ ਖੱਤ ਲਿਆ ਕੇ ਦਿਖਾਵਾਂ, ਜੇ ਕੋਈ ਬੇਵਕੂਫ ਹੁੰਦਾ ਜ਼ਰੂਰ ਉਹਦੀਆਂ ਗੱਲਾਂ 'ਚ ਆ ਜਾਂਦਾ। ਤੁਸੀਂ ਉਹਦੀਆਂ ਗੱਲਾਂ ਦਾ ਸੱਚ ਨਾ ਮੰਨ ਲਿਓ, ਇਹੋ ਜਿਹੇ ਉਹਨੂੰ ਬਥੇਰੇ ਡਰਾਮੇ ਕਰਨੇ ਆਉਂਦੇ ਨੇ। ਪਰ ਉਹਨੂੰ ਡਰਾਮੇ ਕਰਨ ਦੀ ਲੋੜ ਕੀ ਹੈ? ਸਿਮਰਨ ਨੇ ਪੁੱਛਿਆ। ਤੁਹਾਨੂੰ ਕੀ ਪਤਾ, ਅੱਜ ਕੱਲ੍ਹ ਤਾਂ ਘਰ ਦੇ ਆਪ ਆਖ ਦਿੰਦੇ ਨੇ ਕੁੜੀਆਂ ਨੂੰ ਕੋਈ ਫਸਾ ਕੇ ਲਿਆ, ਜੇ ਫਸਾ ਹੁੰਦਾ ਮੁੰਡਾ ਫਿਰ ਵਿਚਰ ਬੈਠਣਗੇ ਵੀ ਅਸੀਂ ਨਹੀਂ ਇੱਥੇ ਰਿਸ਼ਤਾ ਕਰਨਾ। ਮਤਲਬ ਹੁੰਦਾ ਮੁੰਡਾ ਕੁੜੀ ਜਾ ਕੇ ਕੋਰਟ 'ਚ ਵਿਆਹ ਕਰ ਲੈਣ, ਕੁਛ ਦੇਣਾ ਲੈਣਾ ਨਾ ਪਵੇ, ਬਲਦੇਵ ਨੇ ਦੱਸਿਆ।
ਇਹ ਸ਼ਾਇਦ ਲੜਕਿਆਂ ਦੀ ਆਦਤ ਹੀ ਹੁੰਦੀ ਹੈ, ਪਹਿਲਾਂ ਕੁੜੀਆਂ ਨੂੰ ਮਗਰ ਲਾ ਲੈਣਗੇ, ਪਿੱਛੇ ਇਉਂ ਗੱਲਾਂ ਕਰਦੇ ਨੇ। ਸਿਮਰਨ ਨੇ ਜਦੋਂ ਆਖਿਆ, ਬਲਦੇਵ ਜ਼ਰਾ ਖਿਝ ਕੇ ਬੋਲਿਆ, ਪਹਿਲੇ ਆਪ ਕੁੜੀਆਂ ਮੁੰਡਿਆਂ ਨੂੰ ਮਗਰ ਲਾਉਂਦੀਆਂ ਨੇ, ਜਾਲ 'ਚ ਫਸਾ ਕੇ ਫਿਰ ਆਖਣਗੀਆਂ ਹੁਣ ਵਿਆਹ ਕਰ। ਕਈ ਬੇਵਕੂਫ ਕਰ ਵੀ ਲੈਂਦੇ ਨੇ, ਤੁਸੀਂ ਆਪ ਸੋਚੋ, ਇਉਂ ਤੁਰਨ ਫਿਰਨ ਵਾਲੀ ਕੁੜੀ ਦੀ ਇਹ ਕੀ ਗਰੰਟੀ ਹੈ ਵੀ ਤੁਰ ਫਿਰ ਉਹ ਪਹਿਲੀ ਵਾਰ ਸਿਰਫ ਤੁਹਾਡੇ ਨਾਲ ਹੀ ਰਹੀ ਹੈ। ਤੁਰਨ ਫਿਰਨ ਵਾਲੀਆਂ ਸਿਰਫ ਕੁੜੀਆਂ ਹੀ ਖਰਾਬ ਹੁੰਦੀਆਂ ਨੇ ਅਤੇ ਮੁੰਡੇ ਨਹੀਂ ਖਰਾਬ ਹੁੰਦੇ? ਸਿਮਰਨ ਨੇ ਪੁੱਛਿਆ। ਇਹ ਸਵਾਲ ਤੁਸੀਂ ਕਿਸ ਪਹਿਲੂ ਤੋਂ ਪੁੱਛ ਰਹੇ ਹੋ, ਸਮਾਜਿਕ, ਮਨੋਵਿਗਿਆਨਕ, ਸੰਸਕ੍ਰਿਤਿਕ ਜਾਂ ਦਾਰਸ਼ਨਿਕ? ਬਲਦੇਵ ਨੇ ਜਦੋਂ ਪੁੱਛਿਆ, ਸਿਮਰਨ ਅੱਗੋਂ ਚੁੱਪ ਕਰ ਗਈ। ਉਸ ਨਾਲ ਬਹਿਸ ਨਹੀਂ ਸੀ ਕਰਨਾ ਚਾਹੁੰਦੀ। ਮੈਂ ਸੱਚੋ ਸੱਚ ਦੱਸਾਂ, ਪਹਿਲੇ ਮੈਨੂੰ ਲੱਗਦਾ ਹੁੰਦਾ ਸੀ ਕਿ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਹੀ ਹੁੰਦੀਆਂ ਨੇ ਅਤੇ ਕਿਸੇ ਨਾਲ ਵੀ ਵਿਆਹ ਕਰ ਲਓ, ਪਰ ਹੁਣ ਮੈਨੂੰ ਲੱਗਦਾ ਮੈਂ ਗਲਤ ਸੀ। ਲੜਕੀਆਂ ਤੁਹਾਡੇ ਵਰਗੀਆਂ ਵੀ ਹੁੰਦੀਆਂ ਨੇ। ਤੁਹਾਨੂੰ ਮਿਲਣ ਤੋਂ ਪਿੱਛੋਂ ਬੰਦੇ ਨੂੰ ਹੋਰ ਕਿਸੇ ਕਿਸਮ ਦੀ ਲੜਕੀ ਜੱਚ ਹੀ ਨਹੀਂ ਸਕਦੀ, ਬਲਦੇਵ ਨੇ ਸੰਜੀਦਗੀ ਨਾਲ ਜਦੋਂ ਆਖਿਆ, ਸਿਮਰਨ ਨੂੰ ਹਾਸਾ ਆ ਗਿਆ। ਇਹ ਫਿਲਮੀ ਡਾਇਲਾਗ ਛੱਡੋ ਅਤੇ ਉਸ ਵਿਚਾਰੀ ਲਵਲੀਨ ਬਾਰੇ ਕੁਝ ਸੋਚੋ, ਸਿਮਰਨ ਨੇ ਜਦੋਂ ਆਖਿਆ। ਬਲਦੇਵ ਨੂੰ ਬਹੁਤ ਗੁੱਸਾ ਲੱਗਿਆ ਅਤੇ ਬੋਲਿਆ, ਮੈਂ ਆਪਣੇ ਮਾਂ ਬਾਪ ਦੀ ਕਸਮ ਖਾ ਕੇ ਆਖਦਾ, ਲਵਲੀਨ ਨਾਲ ਮੇਰਾ ਕੋਈ ਅਫੇਅਰ ਨਹੀਂ ਅਤੇ ਮੈਂ ਕਦੇ ਉਸ ਨਾਲ ਵਿਆਹ ਨਹੀਂ ਕਰਾਂਗਾ। ਅਫੇਅਰ ਹੈ ਨਹੀਂ ਸੀ, ਸਿਮਰਨ ਨੇ ਮਜ਼ਾਕ ਕੀਤਾ, ਇਹੋ ਜਿਹੇ ਅਫੇਅਰ ਤਾਂ ਫਿਰ ਮੇਰੇ ਵੀਆਂ ਨਾਲ ਸਨ, ਕਿ ਸਾਰਿਆਂ ਨਾਲ ਹੀ ਮੈਂ ਵਿਆਹ ਕਰਾਂਗਾ? ਬਲਦੇਵ ਤੋਂ ਤੈਸ਼ 'ਚ ਆਖਿਆ ਗਿਆ। ਉੱਧਰੋਂ ਲੰਘੇ ਜਾਂਦੇ ਡਾਕਟਰ ਖੇੜਾ ਉਹਨਾਂ ਵੱਲ ਆਏ ਅਤੇ ਕੋਲ ਪਈ ਕੁਰਸੀ ਖਿੱਚ ਕੇ ਨੇੜੇ ਬੈਠਦੇ ਬੋਲੇ, ਤੁਸੀਂ ਵੀ ਕੰਮ ਕੁੰਮ ਕਰਿਆ ਕਰੋ ਜਾਂ ਸਾਰਾ ਦਿਨ ਗੱਪਾਂ ਹੀ ਮਾਰਦੇ ਰਿਹਾ ਕਰੋਗੇ? ਬਲਦੇਵ ਨੇ ਬੈਰੇ ਨੂੰ ਆ ਕੇ ਹੋਰ ਕੌਫੀ ਮੰਗਵਾਈ। ਕੌਫੀ ਪੀਂਦੇ ਡਾਕਟਰ ਖੇੜਾ ਉਹਨਾਂ ਵੱਲ ਇਉਂ ਝਾਕਦੇ ਰਹੇ ਜਿਵੇਂ ਕੋਈ ਖਾਸ ਰਾਜ਼ ਲੱਭਣ ਦੀ ਕੋਸ਼ਿਸ਼ ਕਰਦੇ ਹੋਣ। ਹੁਣ ਤਾਂ ਜ਼ਮਾਨਾ ਹੀ ਬਦਲ ਗਿਆ, ਡਾਕਟਰ ਖੇੜੇ ਨੇ ਪਤਾ ਨਹੀਂ ਕੀ ਸੋਚ ਕੇ ਆਖਿਆ। ਸਿਮਰਨ ਨੂੰ ਵੀ ਲੱਗਿਆ ਹੁਣ ਤਾਂ ਜ਼ਮਾਨਾ ਹੀ ਬਦਲ ਗਏ ਅਤੇ ਉਹ ਸੋਚਦੀ ਦੂਰ ਪਿੱਛਾਂ ਪਾਪਾ ਦੇ, ਮੰਮੀ ਦੇ ਅਤੇ ਮੈਡਮ ਸੋਂਦੀ ਦੇ ਜ਼ਮਾਨੇ ਵੱਲ ਨੂੰ, ਜਿਵੇਂ ਪਰਤੀ। ਅਤੇ ਅੱਠਵਾਂ ਭਾਗ। ਖੂਹ ਦੀਆਂ ਟਿੰਡਾਂ ਵਾਂਗ ਸਮਾਂ ਗਿਰਦਾ ਜਾ ਰਿਹਾ ਸੀ, ਦਿਨ ਮਹੀਨੇ ਲੰਘੀ ਜਾ ਰਹੇ ਸਨ। ਇਹ ਸਭ ਕੀ ਹੈ, ਕੈਬਿਨ 'ਚ ਬੈਠੀ ਸਿਮਰਨ ਨੇ ਝੁੰਝਲਾ ਕੇ ਜਿਵੇਂ ਆਪਣੇ ਆਪ ਤੋਂ ਪੁੱਛਿਆ। ਉਹਦੀ ਕੈਬਿਨ ਦਾ ਆਸਤੇ ਜੇ ਬੂਹਾ ਖੋਲ੍ਹ ਕੇ ਮਿਸ ਸੌਂਦੀ ਅੰਦਰ ਆ ਗਈ। ਓਹੋ ਮੈਡਮ ਬੈਠੋ ਪਲੀਜ਼, ਸਿਮਰਨ ਨੇ ਆਪਣੀ ਕੁਰਸੀ ਤੋਂ ਉੱਠਦਿਆਂ ਮਿਸ ਸੌਂਦੀ ਨੂੰ ਦੂਜੀ ਕੁਰਸੀ ਵੱਲ ਇਸ਼ਾਰਾ ਕਰਕੇ ਆਖਿਆ, ਤੂੰ ਬਾਹਰ ਹਾਲ 'ਚ ਬੈਠ ਕੇ ਪੜ੍ਹਿਆ ਕਰ, ਕੈਬਿਨ 'ਚ ਬੈਠੀ ਤਾਂ ਤੂੰ ਕਿਧਰੇ ਬਹੁਤ ਦੂਰ ਚਲੀ ਜਾਂਦੀ ਹੈ, ਮਿਸ ਸੌਂਦੀ ਨੇ ਕੁਰਸੀ ਉੱਪਰ ਬੈਠਦਿਆਂ ਆਖਿਆ। ਮੈਡਮ ਤੁਸੀਂ ਇਹ ਸਭ ਕਾਸੇ ਵਿੱਚੋਂ ਕਿਵੇਂ ਲੰਘ ਗਏ, ਸਿਮਰਨ ਨੇ ਸਿੱਧਾ ਹੀ ਪੁੱਛ ਲਿਆ। ਜੋ ਕੁਝ ਸਿਮਰਨ ਨੇ ਪੁੱਛਿਆ ਸੀ ਮਿਸ ਸੌਂਦੀ ਸਮਝ ਗਈ, ਬੋਲੀ, ਆਪਣੇ ਮਨ ਅੰਦਰ ਵੇਲੇ ਕੁ ਵੇਲੇ ਜਿਹੜੇ ਲੋਕ ਪਨਾਹ ਨਹੀਂ ਲੈ ਸਕਦੇ, ਬਹੁਤਾ ਮੁਸ਼ਕਿਲ ਉਹਨਾਂ ਨੂੰ ਹੁੰਦਾ। ਬੰਦੇ ਦੇ ਅੰਦਰਲੇ ਅਤੇ ਬਾਹਰਲੇ ਜੇ ਵੱਖਰੇ ਵੱਖਰੇ ਸੰਸਾਰ ਹੋਣ, ਉਹ ਦੂਰੀ ਜ਼ਿੰਦਗੀ 'ਚ ਕਿਧਰੇ ਉਲਝ ਜਿਹਾ ਨਹੀਂ ਜਾਂਦਾ, ਸਿਮਰਨ ਨੇ ਪੁੱਛਿਆ। ਤੇਰਾ ਖਿਆਲ ਹੈ ਜੇ ਕਿਸੇ ਕੋਲ ਵਿਹੜਾ ਫੁੱਲ ਬੀਜਣ ਜੋਗਾ ਨਹੀਂ, ਉਹ ਆਪਣੇ ਮਨ ਵਿੱਚ ਵੀ ਫੁੱਲ ਨਾ ਉਗਾਏ, ਮਿਸ ਸੌਂਦੀ ਨੇ ਹੱਸ ਕੇ ਪੁੱਛਿਆ। ਨਹੀਂ ਮੈਡਮ ਜੀ, ਮੇਰਾ ਮਤਲਬ ਸੀ ਆਪਣੇ ਮਨ ਦੇ ਫੁੱਲਾਂ ਪਿੱਛੇ ਭਟਕਣਾ, ਜੇ ਕੋਈ ਆਪਣੇ ਵਿਹੜੇ ਨੂੰ ਹੀ ਭੁੱਲ ਜਾਵੇ ਤਾਂ। ਸਿਮਰਨ, ਕਈ ਵਾਰੀ ਮੈਨੂੰ ਤੇਰਾ ਫਿਕਰ ਲੱਗ ਜਾਂਦਾ ਹੈ, ਸੋਚਾਂ 'ਚ ਜਿਹੜਾ ਬੰਦਾ ਐਡੀ ਦੂਰ ਲੰਘ ਜਾਂਦਾ ਹੈ ਉਹ ਬਹੁਤ ਹੀ ਇਕੱਲਾ ਹੋ ਜਾਂਦਾ ਹੈ। ਮੈਡਮ ਇਹ ਖਬਰ ਤੁਸੀਂ ਪੜ੍ਹੀ ਹੈ? ਸਿਮਰਨ ਨੇ ਆਪਣੇ ਪਰਸ ਵਿੱਚੋਂ ਤਹਿ ਕਰਕੇ ਪਾਇਆ ਅਖਬਾਰ ਦਾ ਇੱਕ ਸਫ਼ਾ ਸਿੱਧਾ ਕਰਕੇ ਮੈਡਮ ਸੌਂਦੀ ਨੂੰ ਫੜਾਉਂਦਿਆਂ ਇੱਕ ਤਸਵੀਰ ਵੱਲ ਇਸ਼ਾਰਾ ਕਰਕੇ ਪੁੱਛਿਆ। ਬਾਗੀ ਨੂੰ ਫੜਾਉਣ ਜਾਂ ਪੱਕੀ ਸੂਹ ਦੇਣ ਵਾਲੇ ਨੂੰ 10,000 ਇਨਾਮ। ਤਸਵੀਰ ਦੇ ਹੇਠਾਂ ਲਿਖਿਆ ਸੀ, ਤਸਵੀਰ ਦੇ ਉੱਪਰ ਉਸ ਬਾਗੀ ਦਾ ਨਾਮ ਦਿੱਤਾ ਹੋਇਆ ਸੀ, ਦਰਸ਼ਨ। ਸਵੇਰੇ ਅਖਬਾਰ 'ਚ ਜਦੋਂ ਸਿਮਰਨ ਨੇ ਤਸਵੀਰ ਦੇਖੀ ਸੀ, ਦ੍ਰਿੜ ਚਿਹਰੇ, ਇੰਟੈਲੀਜੈਂਟ ਅੱਖਾਂ, ਅੱਧ ਖੜ ਉਮਰ, ਕੱਟੇ ਹੋਏ ਵਾਲ ਅਤੇ ਵਧੀ ਹੋਈ ਦਾੜ੍ਹੀ, ਉਹਨੂੰ ਲੱਗਿਆ ਸੀ ਇਹ ਸ਼ਕਲ ਜਿਵੇਂ ਉਹਨੂੰ ਕੁਝ ਆਖ ਰਹੀ ਹੈ। ਹਾਂ, ਇਹ ਦਰਸ਼ਨ ਹੈ, ਨੈਕਸਲਾਈਟ 'ਚ ਰਲ ਗਿਆ, ਡਾਕਟਰ ਅਮਰ ਦਾ ਦੋਸਤ ਸੀ। ਅੱਜ 5-7 ਸਾਲ ਪਹਿਲੇ ਡਾਕਟਰ ਅਮਰ ਨੂੰ ਕਲਕੱਤੇ ਕਿਧਰੇ ਮਿਲਿਆ ਵੀ ਸੀ, ਪੁਲਿਸ ਦੇ ਹੱਥ ਲੱਗ ਗਿਆ ਤਾਂ ਮਾਰ ਦੇਣਗੇ। ਸਿਮਰਨ ਨੇ ਉਤਾਵਲੇ ਮੂੰਹ ਨਾਲ ਪੁੱਛਿਆ, ਤੂੰ ਏਡੀ ਪਰੇਸ਼ਾਨ ਕਾਹਦੇ ਲਈ ਹੁੰਦੀ ਹੈ? ਇਹ ਲੋਕ ਜਦੋਂ ਇਹ ਰਾਹ ਚੁਣਦੇ ਨੇ ਇਹਨਾਂ ਨੂੰ ਸਭ ਪਤਾ ਹੁੰਦਾ, ਮਰ ਜਾਣ ਦਾ ਅਤੇ ਮਾਰੇ ਜਾਣ ਦਾ ਵੀ। ਹਾਂ, ਬੇਅਰਥ ਜ਼ਿੰਦਗੀ ਜਿਉਣ ਨਾਲੋਂ ਅਰਥ ਭਰਪੂਰ ਮੌਤ ਨੂੰ ਵਧੇਰੇ ਪਸੰਦ ਕਰਦੇ ਨੇ। ਨਾਲੇ ਇਹ ਕੋਈ ਨਵੀਂ ਗੱਲ ਨਹੀਂ, ਦਰਸ਼ਨ ਬਾਰੇ ਐਲਾਨ ਕਈ ਵਾਰੀ ਛਪ ਚੁੱਕਿਆ, ਪਰ 10,000 ਰੁਪਏ ਦੀ ਖਾਤਰ ਕੋਈ ਵੀ ਉਹਨੂੰ ਫੜਾਏਗਾ ਨਹੀਂ। ਮੈਡਮ ਅਸਲ 'ਚ ਇਹ ਲੋਕ ਚਾਹੁੰਦੇ ਕੀ ਨੇ? ਸਿਮਰਨ ਦਰਸ਼ਨ ਬਾਰੇ ਪੁੱਛ ਕੇ ਅਸਲ 'ਚ ਆਪਣੇ ਪਾਪਾ ਬਾਰੇ ਪੁੱਛ ਰਹੀ ਸੀ। ਇਨਰ
ਪੁਆਇਜ਼ ਤੇ ਆਊਟਰ ਹਾਰਮਨੀ ਲਈ ਇਹ ਲੋਕ ਬਿਖੜੇ ਰਾਹਾਂ ਤੇ ਤੁਰ ਪੈਂਦੇ ਨੇ। ਪਰ ਬਿਖੜੇ ਰਾਹਾਂ ਉੱਤੇ ਤੁਰਦੇ ਲੋਕ ਨਾ ਸਿਰਫ ਆਪਣੇ ਪੈਰ ਜ਼ਖਮੀ ਕਰਦੇ ਨੇ, ਸਗੋਂ ਕੁਝ ਨਿਰਦੋਸ਼ ਫੁੱਲਾਂ ਬੂਟਿਆਂ ਨੂੰ ਵੀ ਤਾਂ ਬਿੱਧ ਦੇ ਲੰਘ ਜਾਂਦੇ ਨੇ ਜਿਹੜੇ ਇਹਨਾਂ ਦੇ ਰਾਹ 'ਚ ਉੱਗੇ ਹੁੰਦੇ ਨੇ। ਉਹਨਾਂ ਫੁੱਲਾਂ ਬੂਟਿਆਂ ਦਾ ਵੀ ਤਾਂ ਜਿਉਣ ਦਾ ਅਧਿਕਾਰ ਹੁੰਦਾ। ਮੈਡਮ ਸੌਂਦੀ ਨੇ ਜਿਵੇਂ ਉਹਦੀ ਗੱਲ ਸੁਣੀ ਨਹੀਂ, ਪਰ ਸਿਮਰਨ ਵੱਲ ਵੇਖਦੀ ਰਹੀ, ਅਮਰ ਦੀ ਧੀ ਸੀਮਾ ਦੀ ਧੀ ਸਿਮਰਨ ਵੱਲ। ਮੈਡਮ ਮੈਂ ਇਹਨਾਂ ਨੂੰ ਮਿਲਣਾ ਚਾਹੁੰਦੀ ਹਾਂ ਕਿਸੇ ਤਰ੍ਹਾਂ, ਸਿਮਰਨ ਨੇ ਦਰਸ਼ਨ ਦੀ ਤਸਵੀਰ ਵੱਲ ਹੱਥ ਕਰਕੇ ਆਖਿਆ। ਇਹਦਾ ਕੋਈ ਪਤਾ ਟਿਕਾਣਾ ਨਹੀਂ, ਪੌਣਾ ਵਰਗੇ ਲੋਕ, ਪੰਛੀਆਂ ਵਰਗੇ ਲੋਕ ਜਿੱਥੇ ਰਾਤ ਪਈ ਸੌਂ ਰਹਿੰਦੇ ਨੇ, ਜਦੋਂ ਦਿਨ ਚੜ੍ਹਿਆ ਤੁਰ ਪੈਂਦੇ ਨੇ। ਮੈਡਮ ਮੇਰੇ ਪਾਪਾ ਦਾ ਕਦੇ ਕੋਈ ਖੱਤ ਤੁਹਾਨੂੰ ਆਉਂਦਾ? ਅਚਾਨਕ ਸਿਮਰਨ ਨੇ ਪੁੱਛਿਆ। ਨਹੀਂ ਮੈਡਮ, ਸੌਂਦੀ ਨੇ ਉਦਾਸ ਜਿਹੇ ਮੂੰਹ ਨਾਲ ਦੱਸਿਆ। ਮੈਡਮ ਉਹ ਬੰਦਾ ਸੰਸਾਰ ਨੂੰ, ਸ੍ਰਿਸ਼ਟੀ ਨੂੰ, ਲੋਕਾਂ ਨੂੰ ਕਿਵੇਂ ਪਿਆਰ ਕਰ ਸਕਦਾ ਜਿਹੜਾ? ਸਿਮਰਨ ਤੂੰ ਅਜੇ ਛੋਟੀਆਂ, ਇਹ ਗੱਲਾਂ ਬਹੁਤ ਵੱਡੀਆਂ ਨੇ, ਨਾਲੇ ਏਡੀਆਂ ਸਰਲ ਵੀ ਨਹੀਂ। ਸ੍ਰਿਸ਼ਟੀ ਨੂੰ, ਸੰਸਾਰ ਨੂੰ ਅਤੇ ਲੋਕਾਂ ਨੂੰ ਵੀ ਉਹੀ ਬੰਦਾ ਪਿਆਰ ਕਰ ਸਕਦਾ ਹੁੰਦਾ ਜਿਸ ਲਈ ਕੋਈ ਔਰਤ ਸਾਰੀ ਧਰਤੀ ਬਣ ਜਾਏ ਅਤੇ ਸਾਰਾ ਅਸਮਾਨ ਬਣ ਜਾਏ। ਮੇਰੇ ਮੰਮੀ ਨੇ ਤਾਂ ਮੇਰੇ ਪਾਪਾ ਨੂੰ ਬਹੁਤ ਪਿਆਰ ਕੀਤਾ ਸੀ, ਫਿਰ ਵੀ ਸਿਮਰਨ ਕੁਝ ਕਹਿੰਦੀ ਰੁਕ ਗਈ। ਮੈਡਮ ਸੌਂਦੀ ਉਹਦੀ ਅੱਧੀ ਕਈ ਗੱਲ ਵੀ ਸਮਝ ਗਈ ਅਤੇ ਬੋਲੀ, ਤੇਰੀ ਮੰਮੀ ਨੇ ਤੇਰੇ ਪਾਪਾ ਨੂੰ ਬਹੁਤ ਪਿਆਰ ਕੀਤਾ ਸੀ, ਤਦੀ ਤਾਂ ਉਹ ਏਡੀਆਂ ਵੱਡੀਆਂ ਸੋਚਾਂ ਦੇ ਸਮਰੱਥ ਹੋ ਸਕਿਆ ਸੀ। ਪਰ ਪਾਪਾ ਨੇ ਬਦਲੇ 'ਚ ਮੰਮੀ ਨੂੰ ਕੀ ਦਿੱਤਾ? ਤੇਰੀ ਮੰਮੀ ਇੱਥੇ ਹੀ ਤਾਂ ਖੁੰਝ ਗਈ ਜਦੋਂ ਡਾਕਟਰ ਅਮਰ ਕੋਲੋਂ ਬਦਲੇ ਵਿੱਚ ਕੁਝ ਚਾਹੁਣ ਲੱਗ ਪਈ। ਉਹਨੂੰ ਜਿਉਂਦਿਆਂ ਰਹਿਣ ਲਈ ਕੁਝ ਤਾਂ ਚਾਹੀਦਾ ਸੀ, ਸਿਮਰਨ ਨੇ ਡੂੰਘਾ ਸਾਹ ਭਰ ਕੇ ਆਖਿਆ। ਜਿਉਂਦਿਆਂ ਰਹਿਣ ਲਈ ਕੁਝ ਉਹਨੂੰ ਉਦੋਂ ਹੀ ਚਾਹੀਦਾ ਸੀ ਜਦੋਂ ਆਪਣੇ ਆਪ ਨੂੰ ਅਮਰ ਨਾਲੋਂ ਵੱਖ ਕਰਕੇ ਸੋਚਣ ਲੱਗ ਪਈ। ਨਹੀਂ ਤਾਂ ਅਮਰ ਉਹਦਾ ਸੀ, ਅਮਰ ਦੀ ਧੀ ਉਹਦੀ ਧੀ ਸੀ, ਸਿਰਫ ਉਹ ਅਮਰ ਦੇ ਸੁਪਨੇ ਆਪਣੇ ਸੁਪਨੇ ਨਾ ਬਣਾ ਸਕੇ ਅਤੇ ਅਮਰ ਨੂੰ ਪਿੱਠ ਦੇ ਕੇ ਚਲੀ ਗਈ। ਮੈਡਮ ਆਪਣੀ ਜ਼ਿੰਦਗੀ ਇਉਂ ਹਾਰ ਦੇਣੀ? ਸਿਮਰਨ ਆਪਣੇ ਨਾਲੋਂ ਵੱਧ ਉਹਨੇ ਅਮਰ ਉੱਤੇ ਜ਼ੁਲਮ ਕਮਾਇਆ, ਉਹਦੀ ਸਾਰੀ ਸਮਰੱਥਾ ਹੀ ਆਪਣੇ ਨਾਲ ਲੈ ਗਈ। ਸੀਮਾ ਦੀ ਮੌਤ ਸ਼ਾਇਦ ਉਹਦੇ ਸਭ ਤੋਂ ਵੱਡੇ ਸੁਪਨੇ ਦੀ ਮੌਤ ਸੀ ਅਤੇ ਸੁਪਨਿਆਂ ਵਿੱਚੋਂ ਉਹਦਾ ਯਕੀਨ ਹੀ ਮੁੱਕ ਗਿਆ ਅਤੇ ਹੁਣ ਸੁਪਨਿਆਂ ਵਿਹੂਣੀ ਜ਼ਿੰਦਗੀ ਉਹ ਪਤਾ ਨਹੀਂ ਕਿੱਥੇ ਅਤੇ ਕਿਵੇਂ ਕੱਟ ਰਿਹਾ ਹੋਏਗਾ। ਸਿਮਰਨ ਸੋਚਾਂ ਵਿੱਚ ਕਿਧਰੇ ਉਲਝ ਜਾਈ ਗਈ। ਸਿਮਰਨ, ਹਾਂ ਮੈਡਮ। ਸਿਮਰਨ, ਕਦੇ ਕਦੇ ਤੇਰੇ ਨਾਲ ਬੜੀਆਂ ਗੱਲਾਂ ਕਰਨ ਨੂੰ ਮਨ ਕਰਦਾ ਹੈ, ਕੀ ਤੁਸੀਂ ਸਮਝਦੇ ਹੋ ਕਿ ਇਹਨਾਂ ਗੱਲਾਂ ਨੂੰ ਮੈਂ ਠੀਕ ਤਰ੍ਹਾਂ ਸਮਝ ਸਕਾਂਗੀ? ਸਿਮਰਨ ਨੇ ਮੈਡਮ ਸੌਂਦੀ ਦੀਆਂ ਅੱਖਾਂ 'ਚ ਡੂੰਘੇ ਪਰਛਾਵੇਂ ਤਰਦੇ ਵੇਖ ਜਿਵੇਂ ਟਾਲਣ ਦੀ ਕੋਸ਼ਿਸ਼ ਕੀਤੀ। ਡਾਕਟਰ ਅਮਰ ਦੀ ਧੀ ਸਮਝ ਸਕਦੀ ਹੈ, ਉਹ ਸੀਮਾ ਦੀ ਵੀ ਤਾਂ ਧੀ ਹੈ। ਅਮਰ ਦੀ ਚੋਣ ਕੋਈ ਮਾਮੂਲੀ ਔਰਤ ਨਹੀਂ ਹੋ ਸਕਦੀ, ਉਹ ਪਾਪਾ ਦੀ ਚੋਣ ਨਹੀਂ, ਸ਼ਾਇਦ ਗਲਤੀ ਸੀ। ਨਹੀਂ, ਉਹ ਲੋਕ ਸਿਰਫ ਜ਼ਿੰਦਗੀ ਦੇ ਤਜਰਬਿਆਂ ਦੀ ਲਪੇਟ 'ਚ ਆ ਗਏ। ਮੇਰਾ ਮਤਲਬ ਜ਼ਿੰਦਗੀ ਕੁਝ ਲੋਕਾਂ ਲਈ ਐਕਸਪੈਰੀਮੈਂਟਸ ਕਰਦੀ ਹੈ, ਅਤੇ ਤੁਸੀਂ? ਸਿਮਰਨ ਨੇ ਸਿੱਧਾ ਸਵਾਲ ਕੀਤਾ। ਉਹਨਾਂ ਦੋਵਾਂ ਵੱਲ ਦੇਖਦੀ ਮੈਂ ਜਿੱਥੇ ਖੜ੍ਹੀ ਸੀ ਮੈਂ ਉੱਥੇ ਹੀ ਖੜ੍ਹੀ ਰਹਿ ਗਈ। ਇਸ ਗੱਲ ਦਾ ਅਫਸੋਸ ਤਾਂ ਹੋਏਗਾ, ਸੁਪਨਾ ਟੁੱਟ ਕੇ ਬਿਖਰ ਜਾਣ 'ਤੇ ਅਫਸੋਸ ਨਾਲੋਂ ਕਿਤੇ ਘੱਟ ਅਫਸੋਸ। ਤੁਹਾਨੂੰ ਪਤਾ ਸੀ ਪਾਪਾ ਵਿਆਹੇ ਹੋਏ ਨੇ, ਫਿਰ ਵੀ ਤੁਸੀਂ ਉਹਨਾਂ ਨੂੰ ਆਪਣਾ ਸੁਪਨਾ ਬਣਾ ਲਿਆ। ਵਿਆਹ ਇੱਕ ਹਕੀਕਤ ਸੀ, ਸੁਪਨਿਆਂ ਦਾ ਹਕੀਕਤ ਨਾਲ ਬਹੁਤਾ ਤਲਕ ਨਹੀਂ ਹੁੰਦਾ। ਹੁਣ ਤਾਂ ਮੈਂ ਸਮਝਦੀ ਹਾਂ ਕਿ ਡਾਕਟਰ ਅਮਰ ਇੱਕ ਕਲਾਕਾਰ ਕੁੜੀ ਦਾ ਸੁਪਨਾ ਸੀ, ਸ਼ਾਇਦ ਇਸੇ ਕਰਕੇ ਮੈਨੂੰ ਚੰਗਾ ਲੱਗਣ ਲੱਗ ਪਿਆ ਸੀ। ਤੁਸੀਂ ਪਾਪਾ ਨੂੰ ਦੱਸ ਦੇਣਾ ਸੀ? ਮੈਡਮ ਸੌਂਦੀ ਸਿਮਰਨ ਦੀ ਇਸ ਕਮਲੀ ਗੱਲ 'ਤੇ ਹੱਸ ਪਈ, ਫਿਰ ਆਖਣ ਲੱਗੀ, ਦੇਖਦੀ ਸੀ ਸੀਮਾ ਦੇ ਪਿਆਰ ਨੇ ਉਹਨਾਂ ਨੂੰ ਇੰਨਾ ਤੋੜਿਆ, ਮੈਂ ਉਹਨੂੰ ਹੋਰ ਨਹੀਂ ਸੀ ਤੋੜਨਾ ਚਾਹੁੰਦੀ। ਹੋ ਸਕਦਾ ਮੇਰੀ ਮੰਮੀ ਤੋਂ ਮਗਰੋਂ ਤੁਹਾਡੇ ਕਾਰਨ ਉਹ ਸੰਭਲ ਜਾਂਦੇ। ਨਹੀਂ ਸਿਮਰਨ, ਮੁਹੱਬਤ ਕਰਨ ਵਾਲੀ ਔਰਤ ਆਦਮੀ ਨੂੰ ਇੱਕ ਪੈਡੈਸਟਲ ਉੱਪਰ ਬਿਠਾ ਕੇ ਇੰਨੀ ਵਲਦੀ ਹੈ ਕਿ ਸਾਹ ਲੈਣ ਜੋਗਾ ਵੀ ਨਹੀਂ ਛੱਡਦੀ, ਫਿਰ ਉਹ ਜਾਣ ਟੁੱਟ ਜਾਏਗਾ ਜਾਂ ਨੱਠ ਜਾਏਗਾ। ਤੁਸੀਂ ਤਾਂ ਇਹ ਸਭ ਕੁਝ ਸਮਝਦੇ ਸੀ, ਸ਼ਾਇਦ ਸਿਰਫ ਹੁਣ ਸਮਝਦੀ ਹਾਂ। ਇਸ ਤੋਂ ਇਹੀ ਚੰਗਾ ਹੈ ਕਿ ਬੰਦਾ ਇਸ ਪਾਸੇ ਜਾਵੇ ਹੀ ਨਾ, ਖੁਦ ਕਮਾਏ, ਆਰਾਮ ਨਾਲ ਜੀਏ। ਪਰ ਬੰਦੇ ਦੀ ਲੋੜ ਸਿਰਫ ਰੋਟੀ ਨਹੀਂ ਹੁੰਦੀ ਸਿਮਰਨ, ਕੁਦਰਤ ਤੁਹਾਨੂੰ ਇਸੇ ਲਈ ਨਹੀਂ ਸਿਰਜਦੀ ਕਿ ਰੋਟੀ ਖਾਓ, ਵਕਤ ਲੰਘਾਓ ਅਤੇ ਮਰ ਜਾਓ। ਕੁਦਰਤ ਤੁਹਾਡੇ ਰਾਹੀਂ ਆਪਣੇ ਆਪ ਨੂੰ ਅਗਾਂਹ ਤੋਰਦੀ ਹੈ, ਉਹਦੇ ਸਿਰਜਣਾਤਮਕ ਕਰਮ ਵਿੱਚ ਭਾਈਵਾਲ ਬਣਨ ਦੀ ਜ਼ਿੰਮੇਵਾਰੀ ਤੁਹਾਡੇ ਸਿਰ ਹੁੰਦੀ ਹੈ। ਇਹਦਾ ਮਤਲਬ ਹੈ ਤੁਸੀਂ ਕੁਦਰਤ ਦੀ ਇੱਛਾ ਨੂੰ ਲੰਘ ਕੇ ਜੀਏ, ਇਸੇ ਲਈ ਤਾਂ ਕੁਦਰਤ ਦਾ ਕਹਿਰ ਤੁਹਾਨੂੰ ਝੱਲਣਾ ਪੈਂਦਾ ਹੈ। ਕੁਦਰਤ ਦਾ ਕਹਿਰ? ਸਿਮਰਨ ਨੇ ਪੁੱਛਿਆ। ਵਕਤ, ਲੋਕ, ਪਸ਼ੂ, ਪੰਛੀ, ਬਨਸਪਤੀ ਤੁਹਾਨੂੰ ਇੱਥੇ ਉੱਥੇ ਖਲੋਤਿਆਂ ਛੱਡ ਜਦੋਂ ਅਗਾਂਹ ਲੰਘ ਜਾਂਦੇ ਨੇ ਤਾਂ ਤੁਸੀਂ ਬਹੁਤ ਹੀ ਇਕੱਲੇ ਰਹਿ ਜਾਂਦੇ ਹੋ। ਨਹੀਂ ਮੈਡਮ, ਸ਼ਾਇਦ ਇਹ ਤੋਂ ਵੀ ਵੱਧ,
ਔਰਤ ਨੂੰ ਨਾ ਪਰਵਾਨ ਪੈ ਸਕਣ ਦੇ ਅਹਿਸਾਸ ਦਾ ਸੰਤਾਪ ਔਖਿਆਂ ਕਰਦਾ ਹੋਵੇਗਾ, ਕਿਉਂਕਿ ਆਪਣੇ ਆਪ ਵਿੱਚ ਉਹਦਾ ਕੋਈ ਮੁੱਲ ਨਹੀਂ, ਪਰਵਾਨ ਪੈ ਸਕਣਾ ਹੀ ਉਹਦਾ ਮੁੱਲ ਹੈ। ਉਹਨੇ ਆਪਣੇ ਆਪ ਲਈ ਜੀਣਾ ਅਜੇ ਸਿੱਖਿਆ ਨਹੀਂ। ਸਿਮਰਨ, ਇਹੀ ਗੱਲ ਕਈ ਵਾਰੀ ਮੈਨੂੰ ਫਿਕਰ ਲਾ ਦਿੰਦੀ ਹੈ ਕਿ ਤੂੰ ਲੋੜ ਨਾਲੋਂ ਵੱਧ ਇੰਟੈਲੀਜੈਂਟ ਹੈ। ਇੰਟੈਲੀਜੈਂਟ ਹੋਣਾ ਫਿਕਰ ਵਾਲੀ ਗੱਲ ਹੁੰਦੀ ਹੈ ਮੈਡਮ? ਸਿਮਰਨ ਨੇ ਹੱਸ ਕੇ ਪੁੱਛਿਆ। ਜਿੱਥੇ ਮੈਜੋਰਿਟੀ ਲੋਕ ਇੰਟੈਲੀਜੈਂਟ ਨਾ ਹੋਣ, ਉੱਥੇ ਫਿਕਰ ਵਾਲੀ ਹੀ ਹੁੰਦੀ ਹੈ। ਮੈਡਮ, ਤੁਸੀਂ ਜੋ ਫੈਸਲਾ ਕਰ ਲਿਆ ਉਹਨੂੰ ਤੁਸੀਂ ਤਕੜੀ ਔਰਤ ਦਾ ਫੈਸਲਾ ਸਮਝਦੇ ਹੋ? ਸਿਮਰਨ, ਸਾਡਾ ਇਤਿਹਾਸ ਅਤੇ ਮਿਥਿਹਾਸ ਔਰਤ ਦਾ ਤਕੜੀ ਜਾਂ ਮਾੜੀ ਹੋਣਾ ਇਸ ਗੱਲ ਨੂੰ ਨਹੀਂ ਬਣਾਉਂਦਾ ਕਿ ਉਹ ਕੀ ਕੁਝ ਕਰਦੀ ਹੈ। ਪਰ ਮੈਡਮ, ਕੁਝ ਤਕੜੀਆਂ ਔਰਤਾਂ ਨੇ ਵਿਦਰੋਹ ਵੀ ਕੀਤਾ, ਜਿਵੇਂ ਗਾਰਗੀ, ਹੀਰ, ਸੱਸੀ। ਪਰ ਸਿਮਰਨ, ਗਾਰਗੀ ਦਾ ਤਾਂ ਮੈਨੂੰ ਪਤਾ ਨਹੀਂ, ਕਿਉਂਕਿ ਆਖਦੇ ਨੇ ਉਹ ਰਿਸ਼ੀਆਂ ਨੂੰ ਬਹਿਸ 'ਚ ਹਰਾ ਦਿੰਦੇ ਸੀ, ਜਿਸ ਕਰਕੇ ਉਹਦਾ ਕੋਈ ਸੰਵਾਦ ਸ਼ਾਸਤਰਾਂ ਦੀ ਸਿਰਜਣਾ ਵੇਲੇ ਵਿੱਚ ਨਹੀਂ ਪਾਇਆ ਗਿਆ। ਹੀਰ ਨੂੰ ਮੈਂ ਤਕੜੀ ਔਰਤ ਨਹੀਂ ਮੰਨਦੀ। ਉਹ ਇੱਕ ਮਰਦ ਲਈ ਇੱਕ ਮਰਦ ਦੇ ਸਹਾਰੇ ਦੀ ਹੀ ਅੱਕੀ ਹੁੰਦੀ ਹੈ। ਫਰਜ਼ ਕਰੋ ਉਹੀ ਰਾਂਝਾ ਕੱਲ੍ਹ ਨੂੰ ਉਹਨੂੰ ਮਾਲ ਟ੍ਰੀਟ ਕਰਦਾ, ਫਿਰ ਉਹ ਕੀ ਕਰਦੀ? ਸੱਸੀ, ਸੋਹਣੀ, ਇਹਨਾਂ ਵਿਦਰੋਹੀ ਕੁੜੀਆਂ ਕੋਲ ਇੱਕ ਬੰਦੇ ਲਈ ਮਰ ਮਿਟਣ ਤੋਂ ਬਿਨਾਂ ਜਿਉਣ ਦਾ ਕੋਈ ਮਾਡਲ ਨਹੀਂ। ਮੈਡਮ ਸੌਂਦੀ ਬੋਲਦੀ। ਸਿਮਰਨ ਕੁਝ ਨਹੀਂ ਬੋਲੀ। ਮੈਡਮ ਸੌਂਦੀ ਫਿਰ ਬੋਲੀ, ਸਿਮਰਨ ਮੈਨੂੰ ਬੜੀ ਵਾਰੀ ਤੇਰਾ ਖਿਆਲ ਆ ਜਾਂਦਾ। ਤਾਂ ਮੈਡਮ ਇਹੀ ਤੁਹਾਡਾ ਵੀਕ ਪੁਆਇੰਟ ਹੈ, ਤੁਸੀਂ ਆਪਣੀ ਥਾਂ ਦੂਜਿਆਂ ਦਾ ਹੀ ਖਿਆਲ ਰੱਖਦੇ ਹੋ। ਤੁਸੀਂ ਕਿਉਂ ਮੇਰੇ ਬਾਰੇ ਸੋਚਦੇ ਹੋ? ਮੈਂ ਕੌਣ ਹਾਂ ਤੁਹਾਡੀ? ਤੁਸੀਂ ਆਪਣੇ ਬਾਰੇ ਕਿਉਂ ਨਹੀਂ ਸੋਚਦੇ ਕਿ ਜਦੋਂ ਬੁੱਢੇ ਹੋ ਜਾਓਗੇ, ਜਦੋਂ ਨੌਕਰੀ ਨਹੀਂ ਕਰ ਰਹੇ ਹੋਗੇ, ਫਿਰ ਦਿਨ ਕਿਵੇਂ ਲੰਘਣਗੇ, ਰਾਤਾਂ ਕਿਵੇਂ ਲੰਘਣਗੀਆਂ, ਘਰ ਦਾ ਖਰਚ ਕਿਵੇਂ ਚੱਲੇਗਾ, ਕੋਲ ਕੌਣ ਰਹੇਗਾ? ਮੈਡਮ ਤੁਸੀਂ ਵਿਆਹ ਕਿਉਂ ਨਹੀਂ ਕੀਤਾ? ਸ਼ਾਇਦ ਸਿਮਰਨ ਮੈਂ ਇਸ ਰਿਸ਼ਤੇ ਤੋਂ ਬਹੁਤ ਡਰ ਗਈ ਸੀ ਕਿ ਜੇ ਡਾਕਟਰ ਅਮਰ ਅਤੇ ਮੈਡਮ ਸੀਮਾ ਇਸ ਰਿਸ਼ਤੇ ਨੂੰ ਸਾਬਤ ਨਹੀਂ ਰੱਖ ਸਕੇ, ਮੈਂ ਉਹ ਟਾਈਮ ਹੋ ਗਿਆ ਪੀਰੀਅਡ ਦਾ, ਮੈਂ ਚੱਲਦੀ ਹਾਂ, ਆਖਦੀ ਮੈਡਮ ਸੌਂਦੀ ਉੱਠ ਖੜੀ ਹੋਈ। ਸਤਿਕਾਰ ਵਜੋਂ ਸਿਮਰਨ ਵੀ ਉੱਠ ਕੇ ਖੜੀ ਹੋ ਗਈ ਅਤੇ ਉਹਦੇ ਜਾਣ ਮਗਰੋਂ ਕੈਬਿਨ ਦਾ ਬੂਹਾ ਤੋਂ ਭੇੜ ਕੇ ਮੂਹਰੇ ਪਈ ਮੋਟੀ ਸਾਰੀ ਕਿਤਾਬ ਦੇ ਵਰਕੇ ਫਰੋਲਣ ਲੱਗ ਪਈ। ਕਿੰਨਾ ਚਿਰ ਬੈਠੀ ਪੜ੍ਹਦੀ ਰਹੀ, ਪਰ ਉਹਨੂੰ ਲੱਗਿਆ ਕਿ ਅੱਜ ਜੋ ਕੁਝ ਵੀ ਉਹ ਪੜ੍ਹਦੀ ਸੀ, ਜਿਵੇਂ ਉਹਨੂੰ ਸਮਝ ਜਿਹਾ ਨਹੀਂ ਸੀ ਲੱਗ ਰਿਹਾ। ਅੰਗ 9 ਦੀਵਾਲੀ ਵਿੱਚ ਥੋੜ੍ਹੇ ਦਿਨ ਰਹਿ ਗਏ ਸਨ। ਇਸ ਵਰੇ ਸਿਮਰਨ ਦੇ ਮਾਮਾ ਜੀ ਹੋਰਾਂ ਨੇ ਵੀ ਦੀਵਾਲੀ ਪਟਿਆਲੇ ਹੀ ਆ ਕੇ ਮਨਾਉਣੀ ਸੀ। ਸਾਰੀ ਕੋਠੀ ਨੂੰ ਕਲੀ ਕੀਤੀ ਜਾ ਰਹੀ ਸੀ, ਬੰਦ ਕਮਰਿਆਂ ਨੂੰ ਵੀ ਖੋਲ੍ਹ ਕੇ ਕਲੀ ਕਰਵਾਇਆ ਗਿਆ। ਇੱਕ ਕਮਰਾ ਜਿਹਦੀ ਇੱਕ ਖਿੜਕੀ ਬਾਹਰ ਬਾਗ ਵੱਲ ਖੁੱਲ੍ਹਦੀ ਸੀ, ਕਦੇ ਸਿਮਰਨ ਦੀ ਮੰਮੀ ਸੀਮਾ ਦਾ ਸੀ। ਉਸ ਵਿੱਚ ਵੱਡੀ ਸਾਰੀ ਤਾਜ ਮਹਿਲ ਦੀ ਇੱਕ ਪੇਂਟਿੰਗ ਲੱਗੀ ਹੋਈ ਸੀ। ਡਨਲਪ ਦੇ ਗੱਦੇ ਵਾਲਾ ਇੱਕ ਬੈੱਡ ਸੀ, ਜਿਸ ਉੱਪਰ ਰੇਸ਼ਮੀ ਬੈੱਡ ਕਵਰ ਵਿਛਿਆ ਸੀ। ਦੀਵਾਰ ਦੇ ਨਾਲ ਨਾਲ ਗੋਡਰੇਜ ਦੀਆਂ 3 ਅਲਮਾਰੀਆਂ ਦੀ ਲਾਈਨ ਲੱਗੀ ਹੋਈ ਸੀ, 2 ਬੰਦ ਸਨ। ਇੱਕ ਪਾਸੇ ਡਰੈਸਿੰਗ ਟੇਬਲ, ਖਿੜਕੀ ਵੱਲ ਇੱਕ ਮੇਜ਼ ਜਿੱਥੇ ਸ਼ਾਇਦ ਉਹ ਪੇਂਟਿੰਗ ਕਰਦੀ ਸੀ। ਮੇਰੀ ਅਲਮਾਰੀ 'ਚ ਕੀ ਹੈ? ਸਿਮਰਨ ਨੇ ਪੁੱਛਿਆ। ਕਿਤਾਬਾਂ ਨੇ ਸੀਮਾ ਦੀਆਂ, ਖਰਾਬ ਹੋ ਗਈਆਂ ਹੋਣਗੀਆਂ, ਪਈਆਂ ਪਈਆਂ। ਨਹੀਂ, ਗਰਮੀਆਂ 'ਚ ਮੈਂ ਹਰੇਕ ਸਾਲ ਧੁੱਪ ਲਵਾ ਜਾਂਦੀ ਰਹੀ ਹਾਂ। ਮੈਂ ਦੇਖ ਲਵਾਂ? ਸਿਮਰਨ ਨੇ ਪੁੱਛਿਆ। ਬੇਜੀ ਅੰਦਰ ਗਏ, ਚਾਬੀਆਂ ਲੈ ਆਏ, ਸਿਮਰਨ ਨੂੰ ਫੜਾਉਂਦੇ ਬੋਲੇ, ਉਵੇਂ ਹੀ ਬੰਦ ਕਰ ਗਈ ਦੇਖ ਕੇ। ਸਿਮਰਨ ਨੇ ਪਹਿਲੀ ਅਲਮਾਰੀ ਖੋਲ੍ਹੀ, ਸਭ ਤੋਂ ਉੱਪਰਲੇ ਖਾਨੇ 'ਚ ਵੱਡੇ ਸਾਈਜ਼ ਦੀਆਂ 4 ਕਿਤਾਬਾਂ ਸਨ, 4 ਵੇਦ ਪੁਰਾਣ। ਉਸ ਤੋਂ ਹੇਠਲੇ 2 ਖਾਨਿਆਂ 'ਚ ਵਰਲਡ ਕਲਾਸੀਕਲ ਦਾ 40 ਕਿਤਾਬਾਂ ਦਾ ਸੈੱਟ ਚਿਣਿਆ ਹੋਇਆ ਸੀ। ਪਲ ਭਰ ਸਿਮਰਨ ਉਹਨਾਂ ਵੱਲ ਤੱਕਦੀ ਰਹੀ ਅਤੇ ਉਹਨਾਂ ਨੂੰ ਪੜ੍ਹਨ ਵਾਲੀ ਆਪਣੀ ਮੰਮੀ ਬਾਰੇ ਸੋਚਦੀ ਰਹੀ। ਉਸ ਘੜੀ ਆਪਣੇ ਮਨ ਵਿੱਚ ਉਹਨੂੰ ਧਰਤੀ 'ਤੇ ਤੋਂ ਅਸਮਾਨ ਵੱਲ ਜਾਂਦੀ ਇੱਕ ਪੌੜੀ ਦਿਸੀ, ਜਿਸ ਉੱਪਰ ਉਹਦੀ ਮੰਮੀ ਬਹੁਤ ਉੱਚੀ ਚੜ੍ਹੀ ਜਾ ਰਹੀ ਸੀ। ਮੰਮੀ, ਉਹਦਾ ਜਿਵੇਂ ਹਾਕ ਮਾਰਨ ਨੂੰ ਮਨ ਕੀਤਾ। ਆਪਣੀ ਚੁੰਨੀ ਦੇ ਲੜ ਨਾਲ ਕਿਤਾਬਾਂ ਪੂੰਝ ਕੇ ਸਿਮਰਨ ਨੇ ਅਲਮਾਰੀ ਬੰਦ ਕਰ ਦਿੱਤੀ ਅਤੇ ਫਿਰ ਦੂਜੀ ਖੋਲ੍ਹੀ। ਇੱਕ ਇੱਕ ਕਿਤਾਬ ਖੋਲ੍ਹ ਕੇ ਸਿਮਰਨ ਦੇਖਦੀ ਰਹੀ, ਅੰਗਰੇਜ਼ੀ ਵਿੱਚ, ਜਰਮਨ, ਫਰੈਂਚ, ਅਮਰੀਕਨ, ਰੂਸੀ, ਜਪਾਨੀ, ਬਰਤਾਨਵੀ ਨਾਵਲ ਕਹਾਣੀਆਂ ਸਨ, ਪਰ ਸਭ ਔਰਤਾਂ ਦੇ ਲਿਖੇ ਹੋਏ। ਪੰਜਾਬੀ ਲੇਖਕ ਔਰਤਾਂ ਦੀ ਰਚਨਾ ਦਾ ਦਾਰਸ਼ਨਿਕ ਆਧਾਰ ਸਿਮਰਨ ਨੂੰ ਆਪਣੀ ਖੋਜ ਦਾ ਵਿਸ਼ਾ ਯਾਦ ਆਇਆ ਅਤੇ ਨਾਲ ਹੀ ਖਿਆਲ ਆਇਆ ਕਿ ਮੇਰੇ ਵੱਲੋਂ ਇਸ ਵਿਸ਼ੇ ਦੀ ਚੋਣ ਮਹਿਜ਼ ਇੱਕ ਇਤਫਾਕ ਨਹੀਂ ਸੀ। ਫਿਰ ਉਹਨੇ ਤੀਸਰੀ ਅਲਮਾਰੀ ਖੋਲ੍ਹੀ। ਉੱਪਰਲੇ ਖਾਨੇ ਵਿੱਚ ਸੰਸਾਰ ਦੀਆਂ ਪ੍ਰਸਿੱਧ ਔਰਤਾਂ ਦੀਆਂ ਜੀਵਨੀਆਂ, ਸਵੈ ਜੀਵਨੀਆਂ ਸਨ। ਇਹਨਾਂ ਵਿੱਚੋਂ ਕਈ ਔਰਤ ਕਲਾਕਾਰ ਸੀ, ਕੋਈ ਲੇਖਕਾ, ਕੋਈ ਡਾਂਸਰ, ਕੋਈ ਐਕਟਰੈਸ, ਕੋਈ ਡਾਕਟਰ।
ਸਿਮਰਨ ਨੂੰ ਬਹੁਤ ਚੰਗਾ ਲੱਗਿਆ ਕਿ ਇੰਨੀਆਂ ਸਾਰੀਆਂ ਕਿਤਾਬਾਂ ਪੜ੍ਹਨ ਲਈ ਮਿਲ ਗਈਆਂ। ਇਹ ਕਿਤਾਬਾਂ ਜਿਵੇਂ ਛੋਟੀਆਂ ਛੋਟੀਆਂ ਪਗਡੰਡੀਆਂ ਸਨ ਜਿਹੜੀਆਂ ਨਾ ਸਿਰਫ ਕਲਾਕਾਰ ਔਰਤਾਂ ਅਤੇ ਉਹਦੀ ਮੰਮੀ ਸੀਮਾ ਵੱਲ ਜਾਂਦੀਆਂ ਸਨ, ਸਗੋਂ ਜਿਹੜੀਆਂ ਉਹਦੇ ਆਪਣੇ ਵੱਲ ਵੀ ਆਉਂਦੀਆਂ ਸਨ ਅਤੇ ਉਸ ਸਿਮਰਨ ਵੱਲ ਵੀ ਜਾਂਦੀਆਂ ਸਨ, ਜਿਹਨੇ ਪੰਜਾਬੀ ਲੇਖਕ ਔਰਤਾਂ ਦੀਆਂ ਲਿਖਤਾਂ ਦਾ ਦਾਰਸ਼ਨਿਕ ਆਧਾਰ ਖੋਜ ਲਈ ਵਿਸ਼ਾ ਚੁਣਿਆ ਸੀ। ਇੱਕ ਇੱਕ ਕਿਤਾਬ ਉਹ ਖੋਲ੍ਹ ਖੋਲ੍ਹ ਕੇ ਦੇਖ ਰਹੀ ਸੀ। ਇਹ ਕਿਤਾਬ ਪੌਰਾਣਿਕ ਔਰਤਾਂ ਡਾਕਟਰ ਅਮਰ ਵੱਲੋਂ ਸੀਮਾ ਨੂੰ ਉਹਦੇ ਜਨਮ ਦਿਨ 'ਤੇ ਦਿੱਤੀ ਗਈ ਸੀ। ਲਿਖਿਆ ਸੀ, ਟੂ ਸੀਮਾ ਵਿਦ ਲਵ। ਸਿਮਰਨ ਨੇ ਕਿਤਾਬ ਪੜ੍ਹਨ ਲਈ ਬਾਹਰ ਰੱਖ ਲਈ। ਬੈੱਡ ਉੱਪਰ ਬੈਠ ਕੇ ਜਦੋਂ ਖੋਲ੍ਹ ਕੇ ਦੇਖਣ ਲੱਗੀ ਵਿੱਚ ਇੱਕ ਤਸਵੀਰ ਪਈ ਸੀ ਡਾਕਟਰ ਅਮਰ ਅਤੇ ਸੀਮਾ ਦੀ ਇਕੱਠਿਆਂ ਦੀ। ਸ਼ਾਇਦ ਸੀਮਾ ਦੇ ਜਨਮ ਦਿਨ ਉੱਪਰ ਹੀ ਕਿਸੇ ਨੇ ਖਿੱਚੀ ਹੋਵੇ। ਸੀਮਾ ਚਾਹ ਦਾ ਦੂਜਾ ਕੱਪ ਬਣਾ ਰਹੀ ਸੀ ਅਤੇ ਡਾਕਟਰ ਅਮਰ ਚਾਹ ਪੀ ਰਿਹਾ ਸੀ। ਸਿਮਰਨ ਵੀ ਜਿਵੇਂ ਉੱਥੇ ਜਾ ਪਹੁੰਚੀ ਆਪਣੇ ਮਾਂ ਪਿਓ ਨੂੰ ਗੱਲਾਂ ਕਰਦੇ ਹੱਸਦੇ ਦੇਖ ਰਹੀ ਸੀ, ਪਰ ਤਸਵੀਰ ਵਿੱਚ ਤਾਂ ਸੀਮਾ ਚੁੱਪ ਚਾਪ ਨੀਵੀਂ ਪਾਈ ਕੇਤਲੀ ਵਿੱਚੋਂ ਕੱਪ ਵਿੱਚ ਚਾਹ ਪਾ ਰਹੀ ਸੀ ਅਤੇ ਅਮਰ ਚਾਹ ਪੀ ਰਿਹਾ ਸੀ। ਸਿਮਰਨ ਨੇ ਉੱਠ ਕੇ ਅਲਮਾਰੀ ਬੰਦ ਕਰ ਦਿੱਤੀ। ਬਾਹਰ ਆ ਕੇ ਬੇਜੀ ਨੂੰ ਚਾਬੀਆਂ ਮੋੜਦੀ ਬੋਲੀ, ਬੇਜੀ ਮੈਂ ਇੱਕ ਕਿਤਾਬ ਲਈ ਹੈ। ਇਸ ਉੱਪਰ ਕਾਗਜ਼ ਚੜ੍ਹਾ ਲਈ। ਸੀਮਾ ਮੈਲੀਆਂ ਨਹੀਂ ਸੀ ਕਰਦੀ ਆਪਣੀਆਂ ਕਿਤਾਬਾਂ, ਬੇਜੀ ਨੇ ਦੱਸਿਆ। ਬਸ ਇਹੀ ਕਿਤਾਬਾਂ ਸੀ ਮੰਮੀ ਦੀਆਂ, ਨਾ ਜਾਣੇ ਕਿਉਂ, ਸਿਮਰਨ ਨੇ ਪੁੱਛਿਆ। ਇਹ ਤਾਂ ਉਹ ਨੇ ਜਿਹੜੀਆਂ ਉਹ ਕਿਸੇ ਨੂੰ ਨਹੀਂ ਸੀ ਦਿੰਦੀ ਹੁੰਦੀ। ਬਾਕੀ ਕਿਤਾਬਾਂ ਨਾਲ ਤਾਂ ਕਮਰਾ ਭਰਿਆ ਪਿਆ ਸੀ। ਕੰਧਾਂ ਵਿਚਲੀਆਂ ਅਲਮਾਰੀਆਂ ਵਿੱਚ ਵੀ ਕਿਤਾਬਾਂ ਹੀ ਸਨ। ਉਹ ਕੁਲਦੀਪ ਨੇ ਲਾਇਬ੍ਰੇਰੀ ਨੂੰ ਦਾਨ ਕਰ ਦਿੱਤੀਆਂ ਸੀ, ਬਈ ਲੋਕ ਪੜ੍ਹਨਗੇ। ਉਹਦੀ ਰੂਹ ਖੁਸ਼ ਹੋਈ। ਫਿਰ ਪਲ ਕੁ ਰੁਕ ਕੇ ਬੇਜੀ ਆਪ ਹੀ ਬੋਲੇ, ਸੁਣ ਤੂੰ ਵੀ ਬਹੁਤੀਆਂ ਕਿਤਾਬਾਂ ਨਾ ਪੜ੍ਹਿਆ ਕਰ, ਚੰਗੀਆਂ ਨਹੀਂ ਹੁੰਦੀਆਂ ਬਹੁਤੀਆਂ ਕਿਤਾਬਾਂ ਪੜ੍ਹਨੀਆਂ। ਸਿਮਰਨ ਹੱਸ ਕੇ ਆਪਣੇ ਕਮਰੇ ਵੱਲ ਨੂੰ ਚਲੀ ਗਈ। ਉਹਨੂੰ ਪਤਾ ਸੀ ਬੇਜੀ ਕਿਉਂ ਆਖ ਰਹੇ ਹਨ ਕਿ ਬਹੁਤੀਆਂ ਕਿਤਾਬਾਂ ਪੜ੍ਹਨੀਆਂ ਚੰਗੀਆਂ ਨਹੀਂ ਹੁੰਦੀਆਂ। ਕਮਰੇ 'ਚ ਪਹੁੰਚ ਕੇ ਫਿਰ ਉਹਨੇ ਆਪਣੀ ਮੰਮੀ ਅਤੇ ਪਾਪਾ ਦੀ ਤਸਵੀਰ ਕਿਤਾਬ ਵਿੱਚੋਂ ਕੱਢ ਕੇ ਦੇਖੀ। ਪੌਰਾਣਿਕ ਔਰਤਾਂ ਕਿਤਾਬ ਦਾ ਨਾਂ ਉਹਨੇ ਉੱਚੀ ਦੇ ਕੇ ਲਿਆ। ਪਾਪਾ ਨੇ ਮੰਮੀ ਨੂੰ ਜਨਮ ਦਿਨ ਉੱਤੇ ਇਹ ਕਿਤਾਬ ਕਿਉਂ ਦਿੱਤੀ, ਉਹ ਸੋਚ ਰਹੀ ਸੀ। ਹੇਠਾਂ ਡਾਕੀਏ ਨੇ ਲੈਟਰ ਬਾਕਸ ਚਿੱਠੀ ਪਾਈ, ਜਿਸ ਕਰਕੇ ਉਹ ਘੰਟੀ ਖੜਕਾ ਕੇ ਗਿਆ ਸੀ। ਸਿਮਰਨ ਹੇਠਾਂ ਆ ਗਈ, ਲੈਟਰ ਬਾਕਸ ਵਿੱਚੋਂ ਚਿੱਠੀ ਕੱਢ ਲਿਆਈ। ਚਿੱਠੀ ਵਲੈਤੋਂ ਆਈ ਸੀ, ਲਿਫਾਫੇ ਤੋਂ ਹੀ ਪਤਾ ਲੱਗ ਗਿਆ ਸੀ ਕੁੱਕੂ ਦੀ ਹੈ। ਬੇਜੀ ਨੇ ਪੁੱਛਿਆ, ਨਹੀਂ ਸ਼ੈਰੀ ਦੀ ਹੈ, ਸਿਮਰਨ ਨੇ ਲਿਫਾਫਾ ਫਾੜ ਕੇ ਚਿੱਠੀ ਉੱਪਰੋਂ ਅਤੇ ਫਿਰ ਹੇਠਾਂ ਤੋਂ ਦੇਖਦਿਆਂ ਆਖਿਆ, ਕੀ ਲਿਖਦਾ ਹੈ? ਬੇਜੀ ਪੁੱਛ ਰਹੇ ਸਨ। ਲਿਖਦਾ, ਮੈਂ ਅਤੇ ਮੰਮੀ ਦਸੰਬਰ 'ਚ ਫੇਰ ਆਵਾਂਗੇ। ਬਾਕੀ ਲਿਖਦਾ ਕਿ ਮੰਮੀ ਤੁਹਾਡਾ ਹਾਲ ਪੁੱਛਦੇ ਨੇ। ਸਿਮਰਨ ਨੇ ਮੋਟੀਆਂ ਮੋਟੀਆਂ ਗੱਲਾਂ ਦੱਸ ਦਿੱਤੀਆਂ। ਹੋਰ ਕੀ ਲਿਖਦਾ? ਬੇਜੀ ਨੇ ਚਿੱਠੀ ਵੱਲ ਝਾਕਦਿਆਂ ਪੁੱਛਿਆ, ਜਿਹਦੇ ਦੋਵੇਂ ਪਾਸੇ ਲਿਖ ਕੇ ਭਰੇ ਹੀ ਪਏ ਸਨ। ਹੋਰ ਲਿਖਦਾ ਕਿ ਆਪਣੇ ਵਰਗੀ ਕੋਈ ਕੁੜੀ ਲੱਭ ਕੇ ਰੱਖੀ ਮੇਰੇ ਲਈ? ਸਿਮਰਨ ਨੇ ਦੱਸਿਆ। ਲੈ, ਇੱਥੇ ਆਉਂਦੀਆਂ ਨੇ ਇਹੋ ਜਿਹੀਆਂ ਕੁੜੀਆਂ ਅੱਜ ਕੱਲ੍ਹ? ਬੇਜੀ ਨੇ ਪਤਾ ਨਹੀਂ ਕੀ ਸੋਚ ਕੇ ਆ ਕੇ ਚਿੱਠੀ ਲੈ ਕੇ ਸਿਮਰਨ ਉੱਪਰ ਆ ਗਈ। ਲਿਖਿਆ ਸੀ, ਮੇਰਾ ਇੱਕ ਦੋਸਤ ਇੰਡੀਆ ਆ ਰਿਹਾ, ਉਸ ਕੋਲ ਤੇਰੇ ਲਈ ਮੈਂ ਇੱਕ ਘੜੀ ਭੇਜ ਰਿਹਾ ਅਤੇ ਮਾਂ ਤੇਰੇ ਲਈ ਇੱਕ ਕਾਰਡੀਗਨ ਅਤੇ ਇੱਕ ਸਾੜੀ ਭੇਜ ਰਹੀ ਹੈ। ਮੈਂ ਮਾਂ ਨੂੰ ਆਖਿਆ ਸੀ ਸਿਮਰਨ ਸਾੜੀ ਤਾਂ ਪਾਉਂਦੀ ਨਹੀਂ, ਆਖਣ ਲੱਗੀ ਵਿਆਹ ਵੇਲੇ ਕੰਮ ਆ ਜਾਏਗੀ, ਤੂੰ ਆਪਣੇ ਵਿਆਹ ਉੱਪਰ ਮੈਨੂੰ ਸੱਦੇਂਗੀ ਨਾ? ਮਾਂ ਤੈਨੂੰ ਬਹੁਤ ਸਾਰਾ ਪਿਆਰ ਭੇਜਦੀ ਹੈ ਅਤੇ ਮੈਂ ਵੀ। ਮੈਂ ਹੁਣੇ ਤੋਂ ਦਸੰਬਰ ਨੂੰ ਉਡੀਕਣ ਲੱਗ ਪਿਆ। ਮਾਮਾ ਗ੍ਰੈਂਡ ਮਦਰ ਦੇ ਗੋਡਿਆਂ ਲਈ ਦਵਾਈ ਵੀ ਭੇਜ ਰਹੀ ਹੈ, ਤੂੰ ਕਦੇ ਇੱਥੇ ਆਉਣ ਦਾ ਪਲਾਨ ਕਿਉਂ ਨਹੀਂ ਬਣਾ ਲੈਂਦੀ? ਕਿਉਂਕਿ ਦਸੰਬਰ ਤਾਂ ਅਜੇ ਦੂਰ ਹੈ। ਚਿੱਠੀ ਪੜ੍ਹ ਕੇ ਸਿਮਰਨ ਸ਼ੈਰੀ ਬਾਰੇ ਸੋਚਦੀ ਰਹੀ ਅਤੇ ਸ਼ੈਰੀ ਲਈ ਕੁੜੀ ਲੱਭਣ ਬਾਰੇ ਵੀ। ਉਹਨੂੰ ਇਹ ਸੋਚ ਕੇ ਹਾਸਾ ਆ ਗਿਆ ਕਿ ਸ਼ੈਰੀ ਆਖਦਾ ਆਪਣੇ ਵਰਗੀ ਕੁੜੀ ਲੱਭਦੇ, ਜੇ ਮੇਰੇ ਕੋਈ ਭਰਾ ਹੁੰਦਾ ਉਹ ਕੁਝ ਕੁਝ ਤਾਂ ਸ਼ੈਰੀ ਵਰਗਾ ਹੀ ਹੁੰਦਾ, ਹੈ ਨਾ? ਹੈ ਨਾ ਮੰਮੀ? ਸਿਮਰਨ ਨੇ ਦਰਸ਼ਨੀ ਜਵਾਨ ਸ਼ੈਰੀ ਨੂੰ ਚਿਤਵ ਕੇ ਜਿਵੇਂ ਆਪਣੇ ਮਾਂ ਨੂੰ ਉਲਾਂਭਾ ਦਿੱਤਾ। ਇੱਕ ਵੀਰ ਦਈ ਵੇ ਰੱਬਾ, ਮੇਰੀ ਸਾਰੀ ਉਮਰ ਦੇ ਮਾਪੇ। ਲੋਕ ਗੀਤਾਂ ਦੀ ਨਾਇਕਾ ਦਾ ਅਣਦੇਖਿਆ ਮੂੰਹ ਸਿਮਰਨ ਨੂੰ ਕੁਝ ਕੁਝ ਆਪਣੇ ਵਰਗਾ ਲੱਗਿਆ। ਮੰਮੀ, ਤੁਸੀਂ ਇਹ ਕਿਉਂ ਨਹੀਂ ਸੀ ਸੋਚਿਆ ਕਿ ਹਰ ਕੁੜੀ ਨੂੰ ਇੱਕ ਭਰਾ ਜ਼ਰੂਰ ਚਾਹੀਦਾ ਹੁੰਦਾ? ਸਿਮਰਨ ਨੇ ਜਿਵੇਂ ਆਪਣੇ ਭੁੱਲ ਗਏ ਜੇ ਚੇਤੇ ਵਾਲੀ ਮੰਮੀ ਨੂੰ ਮਨ ਹੀ ਮਨ ਯਾਦ ਕਰਵਾਇਆ। ਪਤਾ ਨਹੀਂ ਕੀ ਕੀ ਸੋਚਦੀ, ਪਲਕੋ ਮਗਰੋਂ ਚਿੱਠੀ ਹੱਥ 'ਚ ਫੜੀ ਉਹ ਫਿਰ ਹੇਠਾਂ ਆ ਗਈ। ਬੇਜੀ, ਮਾਸੀ ਜੀ ਨੇ ਤੁਹਾਡੇ ਗੋਡਿਆਂ ਲਈ ਦਵਾਈ ਵੀ ਭੇਜੀ ਹੈ ਕਿਸੇ ਕੋਲ, ਮੇਰੇ ਲਈ ਇੱਕ ਸਵੈਟਰ ਅਤੇ ਸਾੜੀ, ਨਾਲੇ ਸ਼ੈਰੀ ਨੇ ਇੱਕ ਘੜੀ ਵੀ ਭੇਜੀ ਹੈ। ਜੇ ਅਗਲਾ ਯੂਨੀਵਰਸਿਟੀ ਦੇਣ ਆ ਗਿਆ ਤਾਂ ਪੁੱਛ ਲਈ ਵੀ ਜਾਂਦਾ ਹੋਇਆ ਕੁਛ ਲੈ ਕੇ ਵੀ ਜਾਊਗਾ, ਜੇ ਲੈ ਗਿਆ ਤਾਂ ਆਪਾਂ ਕੁੱਕੂ ਲਈ ਇੱਕ ਅੱਧ ਸਿਲਕ ਦਾ ਸੂਟ ਭੇਜ ਦਿਆਂਗੇ। ਦਸੰਬਰ 'ਚ ਮਾਸੀ ਜੀ ਅਤੇ ਸ਼ੈਰੀ ਆ ਰਹੇ ਨੇ, ਤੁਸੀਂ ਸ਼ੈਰੀ ਲਈ ਲੜਕੀ ਲੱਭੋ, ਆਪੇ ਆ ਕੇ ਲੱਭ ਲੈਣਗੇ। ਇਹਨਾਂ ਵਿਲਾਇਤੀ ਲੋਕਾਂ ਦੀ ਹਾਮੀ ਨਹੀਂ
ਉੱਟੀ ਜਾਂਦੀ ਹੁੰਦੀ। ਸ਼ਹਿਰੀ ਵਲੈਤੀ ਕਿੱਥੇ ਹੈ? ਦੇਸੀ ਮਾਂ ਪਿਓ ਦਾ ਦੇਸੀ ਪੁੱਤਰ ਕੁੜੀ ਲੱਭਣ ਹਿੰਦੁਸਤਾਨ ਆ ਰਿਹਾ। ਨਿਰਾ ਵਲੈਤ ਵਿੱਚ ਜੰਮ ਪੈਣ ਨਾਲ ਤਾਂ ਕੋਈ ਵਲੈਤੀ ਨਹੀਂ ਬਣ ਜਾਂਦਾ। ਤੈਨੂੰ ਨਹੀਂ ਪਤਾ ਸਿਮਰਨ, ਪੌਣ ਪਾਣੀ ਦਾ ਬਹੁਤ ਫਰਕ ਹੁੰਦਾ। ਨਾਲੇ ਜਿਸ ਦੇਸ਼ 'ਚ ਲੋਕ ਗਊ ਖਾ ਲੈਂਦੇ ਨੇ, ਸੂਰ ਖਾ ਲੈਂਦੇ ਨੇ, ਕੀ ਦੀਨ ਇਮਾਨ ਹੋਊ ਇਹਨਾਂ ਦਾ? ਕੱਲ੍ਹ ਨੂੰ ਕਿਸੇ ਦੀ ਧੀ ਨੂੰ ਕੋਈ ਔਖ ਸੌਖ ਹੋਵੇ, ਕੌਣ ਬਾਹਰ ਬਾਹਰੂ ਹੈ ਉੱਥੇ ਸੱਤਾਂ ਪੱਤਣਾਂ ਦੇ ਪਾਰ? ਨਹੀਂ ਬਣੂ, ਅੱਡ ਹੋ ਜਾਣਗੇ। ਉੱਥੇ ਨਹੀਂ ਇਹਨਾਂ ਗੱਲਾਂ ਨੂੰ ਕੋਈ ਬੁਰਾ ਮਨਾਉਂਦਾ। ਕਹਿਣਾ ਹੀ ਹੈ, ਕਹਿਣਾ ਹੀ ਸੌਖਾ ਹੈ ਸਿਮਰਨ, ਘਰ ਬਣਾ ਕੇ ਢਾਹ ਦੇਣਾ ਕੋਈ ਜਵਾਕਾਂ ਦੀ ਗੱਲ ਨਹੀਂ। ਅੱਜ ਰਾਤ ਸਿਮਰਨ ਕਿੰਨਾ ਹੀ ਚਿਰ ਘਰ ਬਣਾ ਕੇ ਢਾਹ ਸਕਣ ਵਾਲੇ ਵਾਲੇ ਘਰ ਬਣਾ ਹੀ ਨਾ ਸਕਣ ਵਾਲੇ ਘਰ ਬਣਾ ਕੇ ਢਾਹ ਨਾ ਸਕਣ ਵਾਲੇ ਲੋਕਾਂ ਬਾਰੇ ਸੋਚਦੀ ਰਹੀ। ਸੋਚਦੀ ਨੂੰ ਹੀ ਨਿੰਦਰ ਆ ਗਈ। ਅੰਗ ਦਸਵਾਂ। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਮਾਮਾ ਜੀ, ਮਾਮੀ ਜੀ ਅਤੇ ਉਹਨਾਂ ਦੀਆਂ ਬੇਟੀਆਂ ਪਟਿਆਲੇ ਆ ਗਈਆਂ। ਮਾਮਾ ਜੀ ਅਤੇ ਮਾਮੀ ਜੀ ਆਪ ਹੀ ਬਾਜ਼ਾਰ ਜਾ ਕੇ ਕਾਫੀ ਸਾਰੀ ਮਠਿਆਈ, ਮੇਵੇ, ਕੁਝ ਭਾਂਡੇ, ਬੇਜੀ ਲਈ ਸੂਟ, ਤਿੰਨਾਂ ਕੁੜੀਆਂ ਲਈ ਇੱਕ ਇੱਕ ਸ਼ਾਲ ਖਰੀਦ ਲਿਆਏ ਸਨ। 22 ਨੰਬਰ ਫਾਟਕ ਤੋਂ ਦੀਵੇ ਮੰਗਵਾ ਕੇ ਬੇਜੀ ਨੇ ਪਾਣੀ 'ਚ ਭਿਉਂ ਰੱਖੇ ਸਨ ਅਤੇ ਆਪ ਬੱਤੀਆਂ ਵੱਟਣ ਲੱਗ ਪਏ ਸਨ। ਬੇਜੀ, ਸ਼ਾਮ ਲਈ ਮੈਡਮ ਸੌਂਦੀ ਨੂੰ ਮੈਂ ਅਤੇ ਰਿਸ਼ਮ ਬੁਲਾ ਲਿਆਈਏ, ਇਕੱਲੇ ਕਿੱਥੇ ਮਨਾਉਣਗੇ ਉਹ ਦੀਵਾਲੀ? ਸਿਮਰਨ ਨੇ ਪੁੱਛਿਆ ਸੀ। ਆਪਣੇ ਪਾਪਾ ਨਾਲ ਮਿਸ ਸੌਂਦੀ ਦੇ ਰਿਸ਼ਤੇ ਨੂੰ ਜਾਣਨ ਮਗਰੋਂ ਸਿਮਰਨ ਨੂੰ ਉਸ ਨਾਲ ਇੱਕ ਅਪਣੱਤ ਜਿਹੀ ਹੋ ਗਈ ਸੀ, ਜਿਵੇਂ ਉਹ ਵੀ ਉਸ ਘਰ ਦੀ ਇੱਕ ਮੈਂਬਰ ਹੋਏ ਜਿਹੜਾ ਘਰ ਕਿਸੇ ਤੂਫਾਨ 'ਚ ਘਿਰ ਗਿਆ ਸੀ, ਕਿਸੇ ਹੜ੍ਹ 'ਚ ਹੜ੍ਹ ਗਿਆ ਸੀ, ਕਿਸੇ ਭੂਚਾਲ ਨਾਲ ਢਹਿ ਢੇਰੀ ਹੋ ਗਿਆ ਸੀ। ਸੱਦ ਲਿਆਇਓ, ਬੇਜੀ ਨੇ ਆਖ ਦਿੱਤਾ ਸੀ। ਸਿਮਰਨ ਅਤੇ ਰਿਸ਼ਮ ਜਦੋਂ ਮਿਸ ਸੌਂਦੀ ਨੂੰ ਬੁਲਾਉਣ ਯੂਨੀਵਰਸਿਟੀ ਗਈਆਂ ਤਾਂ ਉਸ ਦੇ ਫਲੈਟ ਵਿੱਚ ਉਸ ਕੋਲ ਧਰਮਿੰਦਰ ਜੀਤ, ਜਿਹਨੂੰ ਸਾਰੇ ਧਰਮ ਕਹਿੰਦੇ ਸਨ, ਬੈਠਾ ਸੀ। ਇਹ ਧਰਮ ਮੇਰੀ ਸਿਸਟਰ ਦਾ ਲੜਕਾ ਸਪੇਸ ਸਾਇੰਸ ਡਿਪਾਰਟਮੈਂਟ ਵਿੱਚ ਲੈਕਚਰਾਰ ਲੱਗਿਆ, ਮਿਸ ਸੌਂਦੀ ਨੇ ਦੱਸਿਆ। ਇਹ ਸਿਮਰਨ, ਸਾਡੀ ਰਿਸਰਚ ਸਕਾਲਰ ਧਰਮ ਨੂੰ ਮਿਸ ਸੌਂਦੀ ਨੇ ਸਿਮਰਨ ਬਾਰੇ ਦੱਸਿਆ। ਇਹ ਰਿਸ਼ਮ ਹੈ, ਮਾਮਾ ਜੀ ਦੀ ਲੜਕੀ, ਸਿਮਰਨ ਨੇ ਜਾਣਕਾਰੀ ਕਰਵਾਈ। ਹਰ ਇੱਕ ਨੇ ਦੂਸਰੇ ਨੂੰ ਹੱਥ ਜੋੜ ਕੇ ਵਿਸ਼ ਕੀਤਾ। ਸਿਮਰਨ ਨੇ ਪਹਿਲੇ ਇੱਕ ਦੋ ਵਾਰੀ ਧਰਮ ਨੂੰ ਮਿਸ ਸੌਂਦੀ ਕੋਲ ਡਿਪਾਰਟਮੈਂਟ ਵਿੱਚ ਦੇਖਿਆ ਸੀ, ਪਰ ਜਦੋਂ ਉਹ ਜਾਂਦੀ ਸੀ ਉਹ ਉੱਠ ਕੇ ਚਲਿਆ ਜਾਂਦਾ ਸੀ, ਜਿਸ ਕਰਕੇ ਉਹਦੀ ਕਦੇ ਇੰਟਰੋਡਕਸ਼ਨ ਨਹੀਂ ਸੀ ਹੋਈ ਅਤੇ ਨਾ ਹੀ ਇਹ ਪਤਾ ਲੱਗਿਆ ਸੀ ਕਿ ਉਹ ਮਿਸ ਸੌਂਦੀ ਦੀ ਭੈਣ ਦਾ ਲੜਕਾ ਹੈ। ਅਸੀਂ ਤਾਂ ਤੁਹਾਨੂੰ ਸ਼ਾਮ ਲਈ ਇਨਵਾਈਟ ਕਰਨ ਆਏ ਹਾਂ, ਸਿਮਰਨ ਨੇ ਆਖਿਆ। ਅੱਗੇ ਹਰ ਰੋਜ਼ ਧਰਮ ਚੰਡੀਗੜ੍ਹ ਵਾਪਸ ਚਲਿਆ ਜਾਂਦਾ ਹੈ, ਅੱਜ ਤਾਂ ਸਗੋਂ ਮੈਂ ਇਹਨੂੰ ਵੀ ਰੱਖ ਲਿਆ ਸੀ ਕਿ ਦੀਵਾਲੀ ਹੈ, ਮਿਸ ਸੌਂਦੀ ਬੋਲੀ। ਇਹਨਾਂ ਨੂੰ ਵੀ ਨਾਲ ਲੈ ਆਉਣਾ, ਰਿਸ਼ਮ ਨੇ ਆਖਿਆ। ਨਹੀਂ ਸਿਮਰਨ, ਅੱਜ ਨਹੀਂ, ਮੈਂ ਕਦੇ ਫੇਰ ਆਵਾਂਗੀ, ਮਠਿਆਈ ਮੇਰੇ ਹਿੱਸੇ ਦੀ ਤੂੰ ਰੱਖ ਛੱਡੀ ਹੈ ਨਾ ਰਿਸ਼ਮ, ਮਿਸ ਸੌਂਦੀ ਨੇ ਹੱਸ ਕੇ ਆਖਿਆ। ਫਿਰ ਮੈਂ ਵੀ ਇੱਥੇ ਰਹਿ ਜਾਂਦੀ ਹਾਂ, ਰਿਸ਼ਮ ਨੇ ਸ਼ਰਾਰਤ ਨਾਲ ਆਖਿਆ। ਵਾਰੀ ਵਾਰੀ ਰਹੋ ਨਾ, ਅੱਜ ਤਾਂ ਮੇਰੇ ਕੋਲ ਧਰਮ ਹੈ, ਕੱਲ੍ਹ ਤੂੰ ਆ ਜਾਈਂ, ਮਿਸ ਸੌਂਦੀ ਨੇ ਆਖਿਆ। ਹੋ ਸਕਦਾ ਰਿਸ਼ਮ ਧਰਮ ਹੋਰਾਂ ਕਰਕੇ ਰਹਿ ਰਹੀ ਹੋਵੇ, ਸਿਮਰਨ ਨੇ ਮਜ਼ਾਕ ਕੀਤਾ। ਫਿਰ ਇਹਨੇ ਚਲਿਆ ਜਾਣਾ, ਇਹ ਕੁੜੀਆਂ ਤੋਂ ਬੜਾ ਕਤਰਾਉਂਦਾ ਹੈ, ਮਿਸ ਸੌਂਦੀ ਨੇ ਦੱਸਿਆ। ਫਿਰ ਮਿਸ ਸੌਂਦੀ ਕੋਲੋਂ ਕਾਫੀ ਪੀ ਕੇ ਉਹ ਦੋਵੇਂ ਘਰ ਪਰਤ ਆਈਆਂ। ਮੇਰਾ ਨਹੀਂ ਸੀ ਖਿਆਲ ਤੁਹਾਡੀ ਯੂਨੀਵਰਸਿਟੀ 'ਚ ਐਡੇ ਸਮਾਰਟ ਲੋਕ ਵੀ ਨੇ, ਰਾਹ 'ਚ ਰਿਸ਼ਮ ਨੇ ਸਿਮਰਨ ਨੂੰ ਆਖਿਆ। ਅੱਛਾ, ਧਰਮ ਸਮਾਰਟ ਹੈ, ਮੈਂ ਤਾਂ ਕਦੇ ਖਿਆਲ ਹੀ ਨਹੀਂ ਸੀ ਕੀਤਾ, ਸਿਮਰਨ ਨੇ ਦੱਸਿਆ। ਜੇ ਕਿਤੇ ਪ੍ਰੋਫੈਸਰੀ ਛੱਡ ਕੇ IAS ਕਰ ਲਵੇ, ਉਹੀ ਜਨਤਾ ਮਰ ਮਿਟੇ ਇਸ 'ਤੇ, ਜਿਵੇਂ ਉੱਚਾ ਲੰਮਾ ਸੋਹਣਾ ਜਵਾਨ ਆਏ। ਪ੍ਰੋਫੈਸਰ ਚੰਗੇ ਨਹੀਂ ਹੁੰਦੇ? ਸਿਮਰਨ ਨੇ ਪੁੱਛਿਆ। ਬਹੁਤ ਬੋਲਣ ਦੀ ਅਤੇ ਕੁੜੀਆਂ ਮਗਰ ਫਿਰਨ ਦੀ ਉਹਨਾਂ ਨੂੰ ਬਿਮਾਰੀ ਹੁੰਦੀ ਹੈ। ਪਰ ਰਿਸ਼ਮ, ਸਾਰੇ ਤਾਂ ਇਹੋ ਜਿਹੇ ਨਹੀਂ ਹੁੰਦੇ, ਸਿਮਰਨ ਨੇ ਆਖਿਆ। 90% ਤਾਂ ਹੁੰਦੇ ਹੀ ਨੇ ਨਾ। ਹਾਂ, ਤੁਹਾਡਾ ਇਹ ਧਰਮ ਤਾਂ ਨਹੀਂ ਲੱਗਦਾ ਉਹ ਜਿਹਾ। ਸਾਡਾ ਧਰਮ? ਮੇਰਾ ਮਤਲਬ ਤੁਹਾਡੀ ਯੂਨੀਵਰਸਿਟੀ ਦਾ। ਫਿਰ ਤਾਂ ਠੀਕ ਹੈ, ਸਿਮਰਨ ਨੇ ਸ਼ਰਾਰਤ ਨਾਲ ਆਖਿਆ। ਪਰ ਸਾਡੀ ਤਾਂ ਵਾਰੀ ਹੀ ਤੁਹਾਡੇ ਨਾਲੋਂ ਮਗਰੋਂ ਆਏਗੀ, ਰਿਸ਼ਮ ਨੇ ਹੱਸ ਕੇ ਆਖਿਆ। ਮਾਸੀ ਜੀ ਨੂੰ ਆਖ ਦਿਆਂਗੀ, ਪਹਿਲੀ ਤੇਰੀ ਵਾਰੀ ਲੈ ਆਉਣ, ਤੁਹਾਡੀ ਸਿਫਾਰਿਸ਼ ਨਹੀਂ ਚੱਲਣੀ, ਅਜੇ ਤਾਂ ਉਹ ਤੁਹਾਡੇ ਬਾਰੇ ਹੀ ਸੋਚ ਰਹੇ ਨੇ। ਕੀ ਸੋਚ ਰਹੇ ਨੇ? ਇਹੀ ਕਿ ਲੜਕਾ ਸਰਦਾਰਾਂ ਦਾ ਹੋਵੇ, ਜਾਮ ਘਰ ਦਾ, ਪੜ੍ਹਿਆ ਲਿਖਿਆ ਬਹੁਤ ਹੋਵੇ, ਜਾਂ ਨੌਕਰੀ ਚੰਗੀ ਉੱਪਰ, ਡਾਕਟਰ ਹੋਵੇ ਜਾਂ IAS, ਵੱਡੇ ਪਰਿਵਾਰ ਵਾਲਾ ਹੋਵੇ ਜਾਂ ਇਕੱਲਾ ਗਹਿਰਾ, ਬਹੁਤ ਸੋਹਣਾ ਹੋਵੇ ਜਾਂ ਦਰਮਿਆਨਾ, ਬਹੁਤ ਦੇਣ ਲੈਣ ਵਾਲਾ ਘਰ ਹੋਵੇ ਜਾਂ ਮਾਡਰਨ ਦੇਣ ਲੈਣ ਵਾਲਾ। ਵਿਆਹ ਕਰਨ ਵਾਲੇ ਲੋਕਾਂ ਵਿੱਚ ਵਿਆਹ ਕੀਤਾ ਜਾਵੇ ਜਿਹੜਾ ਘੱਟ ਲਵੇ, ਜਾਂ ਕਾਰ ਦਿੱਤੀ ਜਾਵੇ ਕਿ ਕੈਸ਼ ਪੈਸੇ ਦਿੱਤੇ ਜਾਣ ਆਦਿ, ਰਿਸ਼ਮ ਨੇ ਦੱਸਿਆ। ਕਮਾਲ ਹੈ, ਮੈਨੂੰ ਦੱਸੇ ਬਿਨਾਂ ਹੀ ਇੰਨਾ ਕੁਝ ਮੇਰੇ ਬਾਰੇ ਸੋਚਿਆ ਜਾ ਰਿਹਾ। ਸੱਚ ਦੀਦੀ,
स्पेस साइंस डिपार्टमेंट विच तारियां दे ग्रहां बारे जो साड़ी ज्योतिष विद्या दसदी है उस बारे भी कोई जांच हुंदी है? तू धर्म तो पूछ लेना सी, सिमरन ने हंस के कहा। रिसर्च पूरी करके तुसी नौकरी करोगे? रिशम पूछ रही सी। पता नहीं, सिमरन ने दसिया। जे किसी आम घर विआह करोगे फिर तो दोवां दी नौकरी बिना गुजारा नहीं होना। जे विआह नहीं करांगी फिर भी नौकरी बिना गुजारा नहीं होना, क्योंकि फिर होर करोगे की, नाले विआह क्यों नहीं करोगे? लड़की लिए सिर्फ विआह ही एक कम हुंदा बस, सिमरन ने जदों आख्या रिशम नूं कोई जवाब नहीं सूझा। कुछ पल चुप रहन मगरों रिशम बोली, विआह नहीं करोगे तो कपड़े गहने घर कार बंदा कुछ भी नहीं मिलेगा। सिमरन हंस पई, रिशम अजे बच्ची है उन्हें सोचा। दिवाली तो अगले दिन एतवार सी, मामा जी मामी जी ते उन्हां दियां बेटियां चले गए। सिमरन नूं घर बड़ा उदास लग्या ते दिन जिवें बड़ा वड्डा सारा ते खाली खाली लग्या। एक मन होया फिल्म वेखन चली जावे, फिर ख्याल आया कोई किताब ही पढ़ लवे। बेजी आखदे सन कुकू मासी जी नूं चिट्ठी दा जवाब लिखदे, पर उहदा कुछ भी करन नूं मन नहीं कीता। वो अपने कमरे च जा के मेहंदी हसन दियां गज़लां दी टेप सुनन लग पई। हवा च तैरदियां सुरां पता नहीं उहनूं किधर नूं उड़ाई लई जा रहियां सन। बूहे ते पोली जी दस्तक हुई, उठ के देखिया मैडम सौंदी सी। गुड ईवनिंग मैम, कमाल हो गई, सिमरन ने खुश होके कहा ते मिस सौंदी दे बैठने लई कुर्सी अगे खिंच दित्ती। बेजी सुते हुए सन, मैं सोचा की जगाने ने, सो रामू तेरे कमरे तक छड़ गया, मिस सौंदी बोले। मैं चाह नूं आखती हाँ, आखती सिमरन हेठां चली गई। मिस सौंदी सिमरन दे कमरे वल आले दुआले झाकी, उहनूं लग्या अमीरां दे घर होर तरहां दे ही हुंदे ने। रेडियोग्राम, टेबल लैम्प, बैड, परदे, कारपेट, अलमारी, ड्रेसिंग टेबल, हर चीज़ जिवें कमरे दे साइज़ डिजाइन ते रंग रूप दे अनुसार दी सी। पौराणिक औरतां किताब सिमरन दे बिस्तरे उत्ते पई सी। मैडम सौंदी ने चुक के देखी तां डॉक्टर अमर वल्लों सीमा नूं दित्ती देखो जिवें पिछां बहुत साल पिछां चली गई जदों डॉक्टर अमर यूनिवर्सिटी 'च पढ़ाउंदा हुंदा सी। चाह बेजी ने पहली रखा दित्ती सी, ट्रे मेज़ उपर रखती। सिमरन बोली, लो एक खाली प्लेट ते एक प्लेट विच केक ते दूजी च मठियाई मिस सौंदी दे अगे करदी ने आख्या। मिस सौंदी ने चमचे नाल एक केक दा पीस ते एक गुलाब जामुन अपनी प्लेट च पा ले। तू भी लै, चाह फिर बन जाएगी, मिस सौंदी ने सिमरन नूं आख्या। मैं सोचिया सारे चले गए होणगे, सिमरन कल्ली रह गई होएगी, मिस सौंदी ने चाह च खंड मिलांदिया आख्या। सिमरन कुछ नहीं बोली, धर्म भी सवेरे चला गया सी, उन्हें आप ही दसिया। रिशम नूं धर्म बड़ा चंगा लग्या सी, सिमरन बोली, धर्म है ही बहुत अच्छा लड़का, बड़ी लक्की है इहदी माँ, बाप इहदा जिन्ना नॉन सीरियस एक्सट्रोवर्ट है इह उन्ना ही सीरियस ते इंट्रोवर्ट है, मिस सौंदी ने दसिया। टीचिंग पसंद है उहनूं? उह बहुत पढ़न लिखन वाला लड़का है, बाप ने जबरदस्ती साइंस सबजैक्ट लै दिते सी, वो घूम फिर के यूनिवर्सिटी आ गया। साइंस टीचर होने के बावजूद वो धर्म, फिलोसफी, लिटरेचर, साइकोलॉजी हर तरह दी चीज़ां पढ़ता रहिंदा है। सिर्फ पढ़ता ही नहीं, उन्हां बारे सोचता भी है। सिमरन कुछ नहीं बोली, मैनू तो कई बार इहदा फिकर ही लग जाता है, इन्ने चंगे लोगों का जमाना नहीं अजकल ते ना ही इन्ना पढ़न लिखन वालों का, मिस सौंदी ने आप ही गल तोरी। जमाने लई तां नहीं, पढ़ना लिखना तो बंदे ने अपने लिए हुंदा है मैडम, सिमरन ने आख्या। तुहाडा अपना आप भी किसी समय ते स्थान उत्ते स्थित हुंदा है सिमरन। मैडम जी तुसी आख रहे हो ते हैरानी हुंदी है, बंदे दे समय ते स्थान तो पार लंघ जाण दी समर्था पैदा करनी हुंदी है कि सिमरन पार लंघ जाण लई टकराना पैंदा है ते कमज़ोर बंदे इस टकराओ वेले टुट जांदे ने। चंगा है बंदा सिर निवा के ही जी ले, फिर जीणा ही कादे लई? इह सवाल करन जोगे बहुते लोक नहीं हुंदे। आपां धर्म की गल कर रहे सी, हाँ सुभाअ उहदा नरम है, असूल सख्त है, इसे लिए फिकर है। किहड़े असूल? कि एक क्वेस्ट लैके तुरना है अपने आप नूं, जिंदगी नूं, जिंदगी दे मुल्लां नूं, उहनां दे अंतम आधार तक लभण दे। वधिया है, सफ़र यकीनी है, प्राप्तियां यकीनी नहीं। मैडम सफ़र ते तुरन वाले पैरां लई दुआ करिया करो, सिमरन ने हस के आख्या। सिमरन एक गल तुहाडे अज दे पीढ़ी दे लोकां विच कमाल है कि तुसी एडियां सीरियस गल्लां नूं भी हस के कर सकदे हो। एक पीस होर लो, सिमरन ने केक वाली प्लेट अगे करदिआं आख्या। नहीं बस, आखदिआं मिस सौंदी ने चाह वाला कप ट्रे च रख दित्ता। सारी कोठी विच तूं ते बेजी ही रहिंदे हो?
ਮਿਸ ਸੌਂਦੀ ਨੇ ਆਲੇ ਦੁਆਲੇ ਝਾਕਦਿਆਂ ਪੁੱਛਿਆ। ਹੁਣ ਤਾਂ ਜੇ ਅਸੀਂ ਰਹਿੰਦੇ ਹਾਂ, ਬੜੇ ਸਾਲ ਤਾਂ ਕੋਠੀ ਵਿੱਚ ਕੋਈ ਵੀ ਨਹੀਂ ਸੀ ਰਹਿੰਦਾ। ਮੇਰਾ ਮਤਲਬ ਹੈ, ਵਿੱਚੋਂ ਕੁਝ ਕਿਰਾਏ 'ਤੇ ਦੇ ਦਿੰਦੇ ਤਾਂ ਕੋਲ ਰੌਣਕ ਹੋ ਜਾਂਦੀ, ਅਤੇ ਕਿਤੇ ਵੀ ਇਕੱਲੇ ਨਹੀਂ ਮਹਿਸੂਸ ਕਰਦੇ। ਜਿਸ ਨੂੰ ਤੁਸੀਂ ਰੌਣਕ ਆਖਦੇ ਹੋ, ਉਹਨਾਂ ਨੇ ਖਲਲ ਮਹਿਸੂਸ ਹੁੰਦਾ, ਸਿਮਰਨ ਦੱਸ ਰਹੀ ਸੀ। ਇਹਨਾਂ ਲੋਕਾਂ ਨੂੰ ਨਾਲੇ ਪੈਸੇ ਦੀ ਲੋੜ ਵੀ ਤਾਂ ਨਹੀਂ ਹੁੰਦੀ, ਮਿਸ ਸੌਂਦੀ ਨੇ ਆਖਿਆ। ਪੈਸੇ ਦੀ ਇਹਨਾਂ ਨੂੰ ਲੋੜ ਬੇਸ਼ੱਕ ਹੋਵੇ, ਪਰ ਤੋੜ ਨਹੀਂ ਹੁੰਦੀ। ਨਾਲੇ ਸਵੈ ਦਾ ਜੋ ਇਮੇਜ ਇਹਨਾਂ ਦਾ ਆਪਣੇ ਮਨਾਂ 'ਚ ਹੁੰਦਾ, ਉਹ ਆਪ ਹੀ ਨਹੀਂ ਤੋੜ ਸਕਦੇ ਹੁੰਦੇ ਮੈਡਮ। ਮਿਸ ਸੌਂਦੀ ਜ਼ਰਾ ਕੁ ਹੱਸ ਪਈ ਅਤੇ ਬੋਲੀ, ਤੂੰ ਇਹਨਾਂ ਦੀਆਂ ਗੱਲਾਂ ਇਉਂ ਕਰ ਰਹੀ ਹੈ ਜਿਵੇਂ ਆਪ ਇਹਨਾਂ ਵਿੱਚੋਂ ਨਾ ਹੋਵੇਂ। ਮੇਰੀ ਮੰਮੀ ਸਿਰਫ ਸਰਦਾਰਾਂ ਦੀ ਧੀ ਸੀ, ਪਾਪਾ ਸ਼ਾਇਦ ਨਹੀਂ ਸੀ, ਇਸ ਲਈ ਮੈਂ ਆਪ ਇਹਨਾਂ ਵਿੱਚੋਂ ਹਾਂ ਵੀ ਅਤੇ ਨਹੀਂ ਵੀ। ਮੈਡਮ ਸੌਂਦੀ ਕੁਝ ਨਹੀਂ ਬੋਲੀ। ਧਰਮ ਤਾਂ ਸਰਦਾਰਾਂ ਦਾ ਮੁੰਡਾ ਲੱਗਦਾ, ਸਿਮਰਨ ਬੋਲੀ। ਹਾਂ, ਪਾਪਾ ਉਹਦਾ ਖਾਸਾ ਤਕੜਾ ਸਰਦਾਰ ਹੈ, ਪਰ ਅਸੀਂ ਸਰਦਾਰ ਨਹੀਂ। ਸੋ ਮਾਂ ਵੱਲੋਂ ਉਹ ਵੀ ਸਧਾਰਨ ਫੈਮਿਲੀ ਦਾ ਹੈ, ਪਰ ਮੈਂ ਸਮਝਦੀ ਹਾਂ ਕੁੜੀ ਮੁੰਡਾ ਆਪਣੇ ਜੇ ਘਰ 'ਚ ਹੀ ਵਿਆਹੁਣਾ ਚਾਹੀਦਾ, ਮਿਸ ਸੌਂਦੀ ਨੇ ਆਖਿਆ। ਕਮਾਲ ਹੈ ਮੈਡਮ, ਇੱਕ ਪਾਸੇ ਤਾਂ ਸਾਰਾ ਸੰਸਾਰ ਵਰਗ ਰਹਿਤ ਜਮਾਤਾਂ ਦੀ ਸਥਾਪਨਾ ਵੱਲ ਜਾ ਰਿਹਾ, ਅਤੇ ਦੂਜੇ ਪਾਸੇ ਤੁਸੀਂ ਆਖਦੇ ਹੋ ਆਪਣੇ ਜੇ ਘਰ ਨਾਲ ਘਰ ਵਿੱਚ ਹੀ ਵਿਆਹ ਹੋਣਾ ਚਾਹੀਦਾ। ਪਹਿਲਾਂ ਮੈਂ ਵੀ ਇਹੀ ਸੋਚਦੀ ਹੁੰਦੀ ਸੀ ਸਿਮਰਨ, ਪਰ ਧਰਮ ਦੀ ਮਾਂ ਬਹੁਤੀ ਸੋਹਣੀ ਹੋਣ ਕਰਕੇ ਬਿਨਾਂ ਕੁਝ ਲਏ ਦਏ ਸਰਦਾਰਾਂ ਨੇ ਵਿਆਹ ਤਾਂ ਲਈ, ਪਰ ਉਹ ਹਮੇਸ਼ਾ ਹੀ ਉਸ ਘਰ ਲਈ ਬੇਗਾਨੀ ਰਹੀ। ਸਿਮਰਨ ਨੇ ਕੋਈ ਜਵਾਬ ਨਹੀਂ ਦਿੱਤਾ। ਕੋਈ ਸਰਦਾਰਾਂ ਦੀ ਧੀ ਹੁੰਦੀ, ਧਰਮ ਦੇ ਪਿਓ ਨੂੰ ਬਰਾਬਰ ਦੀ ਹੋ ਕੇ ਰੋਕਦੀ ਆਪ ਉਧਰਾ ਹੋਣ ਤੋਂ। ਹੋ ਸਕਦਾ ਬਿਲਕੁਲ ਹੀ ਨਾ ਰੋਕਦੀ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਸਰਦਾਰਾਂ ਦੇ ਪੋਤੇ ਉਵੇਂ ਹੀ ਜਿਉਂਦੇ ਨੇ, ਸਿਮਰਨ ਨੇ ਦੱਸਿਆ। ਉਹਨੂੰ ਤਾਂ ਧਰਮ ਹੋਰਾਂ ਦਾ ਵੀ ਫਿਕਰ ਸੀ ਵੀ ਜੇ ਪਿਓ 'ਤੇ ਗਏ, ਪਰ ਰੱਬ ਦਾ ਸ਼ੁਕਰ ਹੈ ਕਿ ਧਰਮ ਪਿਓ 'ਤੇ ਨਹੀਂ ਗਿਆ, ਛੋਟਾ ਅਜੇ ਹੈ ਕੁਛ ਪਿਓ ਵਰਗਾ। ਧਰਮ ਦੇ ਮਨ ਦੀ ਦੁਬਿਧਾ ਦਾ ਕਾਰਨ ਹੀ ਸ਼ਾਇਦ ਇਹ ਹੋਵੇ ਕਿ ਉਹ ਆਪਣੇ ਟਰੂ ਸੈਲਫ ਨੂੰ ਟੋਲਣ ਤੁਰ ਪਿਆ, ਸਿਮਰਨ ਦੱਸ ਰਹੀ ਸੀ। ਮਿਸ ਸੌਂਦੀ ਕੁਛ ਨਹੀਂ ਬੋਲੀ। ਤੁਸੀਂ ਮੇਰੀ ਮੰਮੀ ਨੂੰ ਤਾਂ ਮਿਲਦੇ ਹੋਵੋਗੇ, ਅਚਾਨਕ ਸਿਮਰਨ ਨੇ ਪੁੱਛਿਆ। ਮਿਸ ਸੌਂਦੀ ਜਿਵੇਂ ਚੌਂਕੀ ਬੋਲੀ, ਸਿਮਰਨ ਨੂੰ ਸਿਮਰਨ ਬਣ ਕੇ ਜਿਉਣ ਦੀ ਕੋਸ਼ਿਸ਼ ਕਰਿਆ ਕਰ। ਇਹ ਸਿਮਰਨ ਦੇ ਸਵਾਲ ਦਾ ਜਵਾਬ ਨਹੀਂ ਸੀ, ਫਿਰ ਵੀ ਸਿਮਰਨ ਚੁੱਪ ਕਰ ਰਹੀ। ਰਾਮੂ ਚਾਹ ਵਾਲੇ ਬਰਤਨ ਲੈਣ ਆ ਗਿਆ, ਮੈਂ ਫਿਰ ਚੱਲਾਂ, ਮਿਸ ਸੌਂਦੀ ਨੇ ਖੜੀ ਹੁੰਦੇ ਨੇ ਕਿਹਾ। ਚਲੇ ਜਾਣਾ, ਅਜੇ ਤਾਂ ਬਹੁਤੀ ਦੇਰ ਨਹੀਂ ਹੋਈ, ਸਿਮਰਨ ਨੇ ਆਖਿਆ। ਦੋ ਚਾਰ ਮਿੰਟ ਹੇਠਾਂ ਬੀਜੀ ਕੋਲ ਵੀ ਬੈਠਾਂਗੇ, ਆਖਰੀ ਮਿਸ ਸੌਂਦੀ ਕਮਰੇ ਤੋਂ ਬਾਹਰ ਆ ਗਈ। ਫਿਰ ਸਿਮਰਨ ਅਤੇ ਉਹ ਹੇਠਾਂ ਆ ਗਈਆਂ। ਵਰਾਂਡੇ 'ਚ ਬੈਠੇ ਬੇਜੀ ਆਥਣ ਦੀ ਸਬਜ਼ੀ ਲਈ ਮਟਰ ਕੱਢ ਰਹੇ ਸਨ। ਬੇਜੀ, ਇਹ ਮੈਡਮ ਸੌਂਦੀ ਨੇ, ਸਿਮਰਨ ਨੇ ਜਦੋਂ ਦੱਸਿਆ। ਮਿਸ ਸੌਂਦੀ ਨੇ ਹੱਥ ਜੋੜ ਕੇ ਬੇਜੀ ਨੂੰ ਨਮਸਤੇ ਆਖੀ। ਅੱਛਾ ਜੀ ਆਇਆਂ ਨੂੰ, ਬੈਠੋ। ਬੇਜੀ ਨੇ ਕੋਲ ਪਈਆਂ ਕੁਰਸੀਆਂ ਵੱਲ ਹੱਥ ਕਰਕੇ ਆਖਿਆ। ਹੋਰ ਬੇਜੀ ਕੀ ਹਾਲ ਹੈ, ਸੌਂਦੀ ਨੇ ਪੁੱਛਿਆ। ਚੰਗਾ ਜਿਹੜਾ ਦਿਨ ਲੰਘ ਜਾਏ। ਸਿਮਰਨ ਤੁਹਾਡੀ ਬੜੀ ਤਾਰੀਫਾਂ ਕਰਦੀ ਹੁੰਦੀ ਹੈ, ਬਈ ਬੜੇ ਲਾਇਕ ਨੇ ਪੜ੍ਹਾਈ 'ਚ। ਮਿਸ ਸੌਂਦੀ ਜ਼ਰਾ ਕੁ ਹੱਸ ਪਈ ਅਤੇ ਬੋਲੀ, ਹੋਰ ਕੁਛ ਕੀਤਾ ਹੀ ਨਹੀਂ ਪੜ੍ਹਨ ਪੜ੍ਹਾਉਣ ਬਿਨਾਂ। ਜਿਵੇਂ ਜਿਵੇਂ ਕਿਸੇ ਦਾ ਲਿਖਿਆ ਹੁੰਦਾ ਹੋ ਹੀ ਜਾਂਦਾ, ਬੰਦੇ ਦਾ ਕੀ ਹੈ, ਕੀ ਅਖਤਿਆਰ ਹੈ ਬੰਦੇ ਦੇ, ਬੇਜੀ ਦਾ ਉੱਤਰ ਸੀ। ਅਸੀਂ ਤਾਂ ਸੋਚਦੇ ਸੀ ਬੰਦਾ ਆਪਣੀਆਂ ਲਿਖੀਆਂ ਆਪ ਲਿਖਦਾ, ਫਿਰ ਵੀ ਆਪਣੇ ਕੋਲੋਂ ਕੁਝ ਨਹੀਂ ਲਿਖਿਆ ਜਾ ਸਕਦਾ। ਕਾਗਜ਼ ਕੋਰਾ ਹੀ ਰੱਖੀ ਬੈਠਿਆ, ਮਿਸ ਸੌਂਦੀ ਨੇ ਮਜ਼ਾਕ ਵਾਂਗ ਆਖਿਆ। ਇਹ ਗੱਲ ਸਿਮਰਨ ਨੂੰ ਦੱਸਿਆ ਕਰੋ ਵੀ ਸੰਸਾਰ ਦਾ ਜੋ ਰਾਹ ਹੈ ਉਹ ਤੋਂ ਖੁੰਝ ਜਾਣ ਨਾਲ ਬੰਦਾ ਉੱਜੜੀ ਪੈ ਕੇ ਕਿਤੇ ਵੀ ਨਹੀਂ ਅੱਪੜਦਾ। ਬੇਜੀ ਸੱਚਮੁੱਚ ਹੀ ਮਿਸ ਸੌਂਦੀ ਦੀ ਗੱਲ ਸਮਝ ਕੇ ਜਵਾਬ ਦੇ ਰਹੇ ਸਨ। ਮੈਂ ਫਿਰ ਚੱਲਦੀ ਹਾਂ, ਸੌਂਦੀ ਨੇ ਖੜੀ ਹੋਈ ਪੁੱਛਿਆ। ਬੈਠੋ ਰਾਮੂ, ਰਿਕਸ਼ਾ ਲੈ ਆਉਂਦਾ, ਬੇਜੀ ਉੱਠ ਖੜੇ ਹੋਏ। ਰਾਮੂ ਨੂੰ ਸਿਮਰਨ ਨੇ ਰਿਕਸ਼ਾ ਲੈ ਕੇ ਆਉਣ ਲਈ ਭੇਜ ਦਿੱਤਾ। ਮਿਸ ਸੌਂਦੀ ਫਿਰ ਕੁਰਸੀ 'ਤੇ ਬੈਠੀ। ਬੇਜੀ ਅੰਦਰ ਜਾ ਕੇ ਮਿਠਿਆਈ ਦਾ ਇੱਕ ਡੱਬਾ ਲੈ ਆਏ ਅਤੇ ਮਿਸ ਸੌਂਦੀ ਦੇ ਕੋਲ ਮੇਜ਼ ਉੱਪਰ ਰੱਖ ਦਿੱਤਾ। ਇਹਦੀ ਕੀ ਲੋੜ ਸੀ, ਮਿਸ ਸੌਂਦੀ ਨੇ ਕਿਹਾ। ਰਿਕਸ਼ਾ ਆ ਗਿਆ, ਨਮਸਤੇ ਕਰਕੇ ਮਿਸ ਸੌਂਦੀ ਰਿਕਸ਼ੇ 'ਚ ਬੈਠ ਗਈ। ਸਿਮਰਨ ਨੇ ਮਿਠਿਆਈ ਦਾ ਡੱਬਾ ਫੜਾ ਦਿੱਤਾ। ਉਹਦੇ ਜਾਣ ਮਗਰੋਂ ਵਾਪਸ ਵਿਹੜੇ 'ਚ ਆ ਕੇ ਬੇਜੀ ਨੇ ਆਖਿਆ, ਲੜਕੀ ਸਮਝਦਾਰ ਲੱਗਦੀ ਹੈ। ਸਿਮਰਨ ਬਿਨਾਂ ਕੋਈ ਉੱਤਰ ਦਿੱਤੇ ਉੱਪਰ ਆਪਣੇ ਕਮਰੇ ਵੱਲ ਨੂੰ ਚਲੀ ਗਈ। ਬੇਜੀ ਫਿਰ ਮਟਰ ਕੱਢਣ ਲੱਗ ਪਏ। ਦਿਨ ਢਲ ਰਿਹਾ ਸੀ।